सत श्री अकाल जी। हमदर्द टीवी देखने वाले सारे दर्शकों का स्वागत है प्रोग्राम हमदर्द न्यूज़ एंड व्यूज़ में। मैं हाँ तरनजीत कौर घूमन हाजर हाँ जी, लैके थोड़ा अपना प्रोग्राम जिद गलबात करांगे हुण तक दीआं खास खबरों के बारे में। कोई खबर या जानकारी थोड़े को जो तुसी साडे नाल सांझी करना चाहते हो या किसी खबर के उत्ते तुसी कोई विचार देना चाहते हो तो सानू अज के लाइव प्रोग्राम कॉल कर सकते हो। साडा यह प्रोग्राम तुसी हमदर्द मीडिया ग्रुप के फेसबुक ते यूट्यूब पेज ते भी नाल दे नाल देख सकते हो। सो अज जिहड़ियां खबरां उत्ते असीं गलबात करनियां प्रमुख खबरां दी असीं गल करिए तां तुहानूं दस दईए कि इस वक्त भारत ने इंटरनेशनल फ्लाइट्स के उत्ते रोक लगा दित्ती है। भारत नूं आउण ते भारत तों जाण वालियां फ्लाइट्स के उत्ते रोक लग गई है। किन्नी तरीक तक रोक लगी है ते किहड़ियां किहड़ियां फ्लाइट्स के उत्ते रोक लगी है इहदे बारे तुहानूं जानकारी देवांगे। नाल ही असीं गल करांगे कि डिप्लोमैट्स नूं भेजण तों मना करन तों बाद, ऑफिशियल बायकाट करन तों बाद चीन ने इस वक्त सख्त रुख इख्तियार कर लिया आ। सीधे सीधे शब्दों के इन्हों मुल्कों चुनौती दी है। चीन का की कहना है ये बारे असं तुम्हें दसांगे। नाल दी नाल गल करांगे संयुक्त किसान मोर्चे के बारे में। हुण जा रही है घर वापसी, पर वापसी हो रही है पूर्ण तौर पर या नहीं ये बारे भी असं गल करांगे। नाल ही दसांगे कि ब्रैम्पटन के दो पंजाबी ट्रक ड्राइवर अमरीका तो कैनेडा नूं $12 मिलियन की ड्रग लियांदे हुए पुलिस के हत्थे चढ़ गए हैं। ये बारे जानकारी देवांगे कित्थे इन्हां दी गिरफ्तारी हुई है ते कित्थों ड्रग लैके कित्थे लैके जा रहे सी ते पंजाबी नौजवान दोवें कौन ने इहदे बारे भी तुहानूं जानकारी देवांगे। ते नाल दी नाल दस्सांगे इस वक्त पार्टी बदलण दा सिलसिला जारी है, हुण किहड़े सियासतदान ने पार्टी बदली है ये भी सांझी करांगे। प्रोग्राम की शुरुआत जोड़ लैंदे जी मेरे सहयोगी मनगिंदर नाथ जी नूं, स्वागत है सर। धन्नवाद मेरे वल्लों तुहानूं, सारे परिवार नूं सत्कार भरी सति श्री अकाल, आदाब नमस्कार जी, तुहाडा साडा स्वागत है। की हाल चाल है सर? बहुत वधिया तरन, चंगा वधिया, छत्तों पैर आनंद। अज जी तुहाडे सारिआं सदका, अपने सारिआं सदका जी, साडा अज 400वां प्रोग्राम असीं पेश कर रहे हैं जी। तुहानूं सारिआं नूं इस गल दी वधाई जी। बिल्कुल, बहुत बहुत मुबारकबाद। हाँ जी, असीं जो शुरू कीता सी असीं समझा सोचा नहीं सी कि इत्थे तक चले जावांगे। तुहाडा साथ रहा, जिंदगी ने साथ दित्ता जी, होर 400 कई ਤੁਹਾਡੇ ਵਾਸਤੇ ਜੀ ਜ਼ਰੂਰ ਹੋਣਗੇ। ਬਿਲਕੁਲ। ਤਾਂ ਅੱਜ ਦੇ ਦਿਨ 1974 ਦੇ ਵਿੱਚ ਰਾਹਤ ਫਤਿਹ ਅਲੀ ਖਾਨ ਦਾ ਜਨਮ ਹੋਇਆ ਸੀਗਾ। ਇਹ ਪਹਿਲਾਂ ਆਪਦੇ ਚਾਚਾ ਮੇਰੇ ਖਿਆਲ ਉਹਦੇ ਨਾਲ ਬੈਠ ਕੇ ਥੱਲੇ ਗਾਉਂਦਾ ਹੁੰਦਾ, ਛੋਟਾ ਜਿਹਾ ਬੱਚੇ ਦੇ ਤੌਰ 'ਤੇ ਗਾਉਂਦਾ ਹੁੰਦਾ ਸੀਗਾ, ਅਤੇ ਹੁਣ ਤਾਂ ਬਹੁਤ ਵਧੀਆ ਲੱਗਦਾ ਜਿਵੇਂ ਉਹਦੇ ਉਹਦੀ ਆਵਾਜ਼ ਬਦਲ ਲੈ ਲਈ ਹੁੰਦੀ ਹੈ, ਬਹੁਤ ਸੋਹਣਾ ਗਾਉਂਦਾ ਜੀ। ਅਤੇ ਅੱਜ ਦੇ ਦਿਨ ਜੀ ਸਾਡੀ ਪੋਲੀਟਿਕਸ ਦੇ ਵਿੱਚ ਬੜਾ ਵੱਡਾ ਨਾਂ ਹੈ ਇੰਡੀਆ ਦੇ ਵਿੱਚ, ਉਸ ਦਾ ਜਨਮ ਹੋਇਆ ਸੀਗਾ ਜੀ 1946 ਦੇ ਵਿੱਚ, ਸੋਨੀਆ ਗਾਂਧੀ। ਸੋਨੀਆ ਗਾਂਧੀ ਛੋਟੇ ਜਿਹੇ ਪਿੰਡ ਦੀ ਵਸਨੀਕ ਹੈ ਐਕਚੁਲੀ ਇਹ ਇਟਲੀ ਦੇ ਵਿੱਚ, ਅਤੇ ਉਸ ਤੋਂ ਮਗਰੋਂ ਫਿਰ ਇਹ ਕੈਂਬਰਿਜ ਪੜ੍ਹਦੀ ਸੀਗੀ, ਰਾਜੀਵ ਗਾਂਧੀ ਵੀ ਉੱਥੇ ਪੜ੍ਹਦਾ ਸੀਗਾ, ਅਤੇ ਫਿਰ ਉੱਥੇ ਇਹਨਾਂ ਦੇ ਇਹ ਮਿਲਿਆ ਆਪਸ ਵਿੱਚ, ਅਤੇ ਉਸ ਤੋਂ ਬਾਅਦ ਇਹਨਾਂ ਦਾ ਵਿਆਹ ਹੋਇਆ। ਜਦੋਂ ਰਾਜੀਵ ਗਾਂਧੀ ਪ੍ਰਾਈਮ ਮਿਨਿਸਟਰ ਵੀ ਬਣ ਗਿਆ ਸੀਗਾ ਨਾ, ਤਾਂ ਉਦੋਂ ਵੀ ਇਹ ਪਬਲਿਕ ਲਾਈਫ 'ਚ ਆਈ ਨਹੀਂ ਹੈ, ਪਿੱਛੇ ਰਹੀ ਹੈ। ਪਹਿਲਾਂ ਤਾਂ ਪਿੱਛੇ ਰਹਿਣਾ ਚਾਹੁੰਦੀ ਸੀ, ਪਰ ਉਹਦੀ ਡੈਥ ਤੋਂ ਬਾਅਦ ਫਿਰ ਇਹਨੂੰ ਜਦੋਂ ਮਜਬੂਰ ਕੀਤਾ ਗਿਆ, ਸੋ ਹਜੇ ਤੱਕ ਸੇਧ ਦੇ ਰਹੀ ਜੀ, ਦੇਖੋ ਕਿੱਥੋਂ ਇਟਲੀ 'ਚ ਬੋਰਨ ਹੋਈ ਹੈ ਅਤੇ ਇਸ ਵੇਲੇ ਰਾਜ ਕਿੱਥੇ ਵਿੱਚ ਭਾਗ ਇਹਦੀ ਪਾਰਟੀ ਕਰ ਚੁੱਕੀ ਆ, ਔਰ ਬੜਾ ਇੰਪੋਰਟੈਂਟ ਹੈਗਾ ਇਹਦਾ ਰੁਤਬਾ ਜੀ, ਇਸ ਵੇਲੇ ਪ੍ਰੈਜ਼ੀਡੈਂਟ ਹੈ ਕਾਂਗਰਸ ਦੀ। ਬਿਲਕੁਲ ਜੀ, ਅਤੇ ਉੱਧਰੋਂ ਕਹਿੰਦੇ ਸ਼ਹਿਨਾਈਆਂ ਵੀ ਵੱਜੀਆਂ ਹਟੀਆਂ ਨੇ ਇਸ ਵਕਤ। ਦੇਖੋ ਜੀ, ਤਰਨ ਨੇ ਗੱਲ ਕਰਨੀ ਸੀਗੀ ਜੀ, ਅਤੇ ਤੁਸੀਂ ਵੀ ਕਰੋ। ਮੈਂ ਨਹੀਂ ਕਰਦੀ ਸੀ। ਕੈਟਰੀਨਾ ਕੈਫ ਅਤੇ ਵਿੱਕੀ ਕੌਸ਼ਲ ਦੀ ਮੈਰਿਜ ਹੋਈ ਹੈ, ਅਤੇ ਬੜੀ ਕਹਿੰਦੇ ਹਾਈ ਫਾਈ ਮੈਰਿਜ ਸੀਗੀ, ਅਤੇ ਬੜਾ ਸਿਕਿਉਰਟੀ ਦਾ ਪੂਰਾ ਧਿਆਨ ਰੱਖਿਆ ਗਿਆ ਸੀ ਵੀ ਇੱਕ ਵੀ ਤਸਵੀਰ ਬਾਹਰ ਨਾ ਨਿਕਲ ਜੇ। ਸੋ ਵੈਡਿੰਗ 'ਤੇ ਜਿਹੜਾ ਖਰਚਾ ਹੋਇਆ ਸੋ ਹੋਇਆ, ਪਰ ਜਿਹੜੀਆਂ ਮਹਿਮਾਨਾਂ ਨੂੰ ਖਾਸ ਇੰਸਟਰਕਸ਼ਨਸ ਦਿੱਤੀਆਂ ਜਾਂਦੀਆਂ ਸੀ ਨਾ, ਜਦੋਂ ਵੀ ਐਵੇਂ ਦੇ ਵਿਆਹਾਂ 'ਚ ਹੁੰਦਾ ਕੋਈ ਸੈਲਬਸ ਦੇ ਵਿੱਚ ਵਿਆਹ ਹੁੰਦਾ ਹੈ, ਤਾਂ ਐਵੇਂ ਦੀਆਂ ਇੰਸਟਰਕਸ਼ਨਸ ਬੜੀਆਂ ਪਾਸ ਹੁੰਦੀਆਂ ਨੇ, ਫਿਰ ਇਹ ਨਹੀਂ ਸਮਝ ਆਉਂਦੀ ਕਿ ਲੋਕ ਜਾਂਦੇ ਕੀ ਨੇ ਉੱਥੇ ਕਰਨ, ਨਾ ਫਿਰ ਉਹ ਬਾਅਦ 'ਚ ਰਾਈਟਸ ਵੇਚਣੇ ਆ ਨਾ, ਪੈਸਾ ਇੰਨਾ ਖਰਚ ਦੇਣਾ ਅਤੇ ਮਗਰੋਂ ਪੈਸਾ ਬਣਾਉਣਾ, ਹੋਰ ਕਾਰਨ ਕੀ ਹੋ ਸਕਦਾ? ਤੁਸੀਂ ਕਿਉਂ ਨਹੀਂ ਜਿਨ੍ਹਾਂ ਨੂੰ ਦੋਸਤਾਂ ਮਿੱਤਰਾਂ ਰਿਸ਼ਤੇਦਾਰਾਂ ਨੂੰ ਸੱਦਿਆ ਉਹਨਾਂ ਨੂੰ ਇੰਜੋਏ ਕਰਨ ਦਿਓ, ਤੁਹਾਡੀਆਂ ਫੋਟੋਆਂ ਖਿੱਚ ਕੇ ਪਾਉਂਦੇ, ਸੋ ਵੱਟ ਤੁਹਾਡੀ ਫੋਟੋ ਹੀ ਜਾ ਰਹੀ ਆ, ਕੁਛ ਹੋਰ ਤਾਂ ਨਹੀਂ ਜਾ ਰਿਹਾ, ਐਸੀ ਕਿਹੜੀ ਗੱਲ ਹੈਗੀ ਆ ਫਿਰ ਵੀ ਤੁਸੀਂ ਰਿਲੀਜ਼ ਕਰਨੀਆਂ ਹੈਗੀਆਂ? ਮੈਨੂੰ ਇਸ ਗੱਲ ਦੀ ਕਦੇ ਵੀ ਨਹੀਂ ਸਮਝ ਆਈ ਕਿ ਤੁਸੀਂ ਉੱਥੇ ਕੈਮਰਾ ਲੈ ਕੇ ਨਹੀਂ ਜਾ ਸਕਦੇ, ਤੁਸੀਂ ਹੋਰ ਕੁਛ ਨਹੀਂ ਕਰ ਸਕਦੇ, ਨਹੀਂ ਲੈ ਕੇ ਜਾ ਸਕਦੇ। ਜਿੰਨਾ ਡਰਾਈਵਰਸ ਨੂੰ ਗੈਸਟਾਂ ਨੂੰ ਲਿਆਉਣ ਲਈ ਕਿਹਾ ਗਿਆ ਸੀ, ਉਹਨਾਂ ਡਰਾਈਵਰਸ ਨੂੰ ਵੀ ਐਂਡਰਾਇਡ ਫੋਨ ਲੈ ਕੇ ਸਿੰਪਲ ਫੋਨ ਦਿੱਤੇ ਗਏ ਸੀ, ਕੋਈ ਤੁਸੀਂ ਲੋਕੇਸ਼ਨ ਨਹੀਂ ਸ਼ੇਅਰ ਕਰ ਸਕਦੇ ਕਿਸੇ ਨਾਲ, ਵਟਸਐਪ 'ਤੇ ਕੁਛ ਨਹੀਂ ਕਰ ਸਕਦੇ। ਹਰੇਕ ਨੂੰ ਕੋਡ ਦਿੱਤਾ ਹੋਇਆ ਸੀਗਾ ਜਿਹਨੇ ਆਉਣਾ ਸੀਗਾ, ਮਹਿਮਾਨ ਦਾ ਕੋਡ ਨੰਬਰ ਸੀਗਾ, ਨਾਮ ਨਹੀਂ ਸੀਗਾ, ਕੋਡ ਦਿੱਤਾ ਗਿਆ ਸੀ ਕਿ ਆਹ ਕੋਡ ਹੋਏਗਾ ਤੁਹਾਡੇ ਐਂਟਰੀ ਦਾ। ਕਿਹੜੀ ਗੱਲ ਹੈਗੀ ਆ, ਤੁਸੀਂ ਨਾ ਬੁਲਾਓ ਕਿਸੇ ਨੂੰ, ਬੁਲਾਇਆ ਤਾਂ ਸਭ ਦੱਸੋ ਸਹੀ, ਐਡੀ ਕਿਹੜੀ ਗੱਲ ਹੈਗੀ ਆ? ਵਿਆਹ ਕਰਾ ਰਹੇ ਹੋ, ਕੋਈ ਗਲਤ ਕੰਮ ਤਾਂ ਨਹੀਂ ਕਰ ਰਹੇ, ਅਨਲੈਸ ਤੁਸੀਂ ਕੋਈ ਗਲਤ ਕਰ ਰਹੇ ਹੋ, ਤੁਹਾਡਾ ਵਿਆਹ ਹੋ ਰਿਹਾ, ਧੂਮ ਧਮੜ ਧੜਕੇ ਨਾ ਹੋਣਾ ਚਾਹੀਦਾ, ਪਤਾ ਲੱਗਣਾ ਚਾਹੀਦਾ ਵੀ ਕੈਟਰੀਨਾ ਕੈਫ ਦਾ ਵਿਆਹ ਹੋਇਆ ਹੈ।
ਕਿਵੇਂ ਬਿਲਕੁਲ ਜੀ ਖਬਰਾਂ ਤੇ ਆਈਏ ਆਪਾਂ ਬਿਲਕੁਲ ਜੀ ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਆ ਕਰੋਨਾ ਵਾਇਰਸ ਦੀ ਕਰੋਨਾ ਵਾਇਰਸ ਇੱਕ ਵਾਰ ਮੁੜ ਤੋਂ ਆ ਚੁੱਕਿਆ ਫਲਾਈਟਾਂ ਦੇ ਉੱਤੇ ਇਸ ਦਾ ਅਸਰ ਪੈਣਾ ਸ਼ੁਰੂ ਹੋ ਚੁੱਕਿਆ ਯਾਤਰਾ ਪਾਬੰਦੀਆਂ ਲੱਗਣੀਆਂ ਸ਼ੁਰੂ ਹੋ ਚੁੱਕੀਆਂ ਨੇ ਓਨਟਾਰੀਓ ਤੋਂ ਸ਼ੁਰੂਆਤ ਕਰਦੇ ਆ ਇੱਕ ਵਾਰ ਮੁੜ ਤੋਂ 1000 ਤੋਂ ਉੱਤੇ ਮਾਮਲੇ ਰਹੇ ਨੇ 1290 ਅੱਜ ਓਨਟਾਰੀਓ ਵਿੱਚ ਮਾਮਲੇ ਦੇਖਣ ਨੂੰ ਮਿਲੇ ਤੇ 10 ਮੌਤਾਂ ਹੋਈਆਂ ਨੇ ਮੰਡੇ ਨੂੰ 887 ਸੀ ਜੀ ਟਿਊਜ਼ਡੇ ਨੂੰ 928 ਸੀਗੇ ਵੈਂਸਡੇ ਨੂੰ 1009 ਸੀ ਤੇ ਅੱਜ 1290 ਹੈ ਜੀ ਓਨਟਾਰੀਓ ਦੀ ਗੱਲ ਹੈ ਜੀ ਬਿਲਕੁਲ ਜਿਹੜਾ ਮਾਡਲ ਪੇਸ਼ ਕੀਤਾ ਗਿਆ ਸੀ ਮੇਰੇ ਖਿਆਲ ਤੋਂ ਅਸੀਂ 3-4 ਮਹੀਨੇ ਪਹਿਲਾਂ ਵੀ ਇਹ ਗੱਲ ਕੀਤੀ ਸੀਗੀ ਅਤੇ ਉਹ ਮਾਡਲ ਦੇ ਮੁਤਾਬਕ ਸਭ ਕੁਝ ਉਵੇਂ ਹੀ ਚੱਲ ਰਿਹਾ ਜੀ ਜਿਹੜੀ ਸਰਕਾਰ ਨੇ ਪ੍ਰੋਡਿਕਸ਼ਨ ਕੀਤੀ ਹੋਈਆਂ ਸੀਗੀਆਂ ਬਿਲਕੁਲ ਉਹੀ ਗੱਲ ਹੋ ਰਹੀ ਹੈ ਕਿਉਂਕਿ ਜਦੋਂ ਸਾਰਾ ਕੁਝ ਖੋਲ੍ਹਿਆ ਗਿਆ ਉਸ ਤੋਂ ਮਗਰ ਆਸ ਸੀਗੀ ਕਿ ਇਹ ਗੱਲ ਹੋਏਗੀ ਔਰ ਪਰ ਇੱਕ ਫਿਰ ਮਾਡਲ ਪੇਸ਼ ਕੀਤਾ ਗਿਆ ਸੀਗਾ ਔਰ ਸਰਕਾਰ ਚਾਹੁੰਦੀ ਸੀ ਕਿ ਇੱਥੇ ਤੱਕ ਨੰਬਰ ਨਾ ਜਾਵੇ ਪਰ ਨੰਬਰ ਜਾ ਰਿਹਾ ਔਰ ਨੰਬਰ ਮੈਨੂੰ ਲੱਗਦਾ ਇਹ ਤੋਂ ਹਲੇ ਹੋਰ ਵਧੂਗਾ ਜੀ ਹਾਲਾਤ ਬਹੁਤ ਠੀਕ ਨਹੀਂ ਹੈਗੇ ਤੁਹਾਨੂੰ ਸਭ ਨੂੰ ਫਿਰ ਇੱਕ ਵਾਰੀ ਕਹਿੰਦੇ ਜੀ ਅਜੇ ਖਿਆਲ ਰੱਖੋ ਹਜੇ ਤੁਸੀਂ ਇਸ ਗੱਲੋਂ ਅਵੇਸੜੇ ਨਾ ਹੋਵੋ ਇਹਦੇ ਨਾਲ ਨਾਲ ਕਬੈਕ ਦੇ ਵਿੱਚ ਕਬੈਕ ਦਾ ਸਾਡੇ ਨਾਲ ਬੁਰਾ ਹਾਲ ਹੈ ਜੀ 1800 ਤੋਂ ਉੱਪਰ ਕੇਸਿਸ ਨੇ ਇਮੈਜਨ ਕਬੈਕ ਦੀ ਆਬਾਦੀ ਸਾਡੇ ਨਾਲ ਘੱਟ ਹੈ ਜੀ 1800 ਕੇਸਿਸ ਨੇ ਉੱਥੇ ਉੱਥੇ ਸਕੂਲਾਂ ਦੇ ਵਿੱਚ ਜਦੋਂ ਦਾ ਖੁੱਲ੍ਹ ਛੁੱਟੀ ਦਿੱਤੀ ਹੋਈ ਹੈ ਕਬੈਕ ਸਾਡੇ ਨਾਲ ਪਹਿਲਾਂ ਖੁੱਲ੍ਹਿਆ ਸੀਗਾ ਜੀ ਇਸ ਕਰਕੇ ਉਹੀ ਹਾਲਾਤ ਹੁਣ ਬਣਦੇ ਜਾ ਰਹੇ ਨੇ ਸਾਡੀ ਜਿਹੜੀ ਓਨਟਾਰੀਓ ਗਵਰਨਮੈਂਟ ਹੈ ਉਹਨੇ ਜਿਹੜਾ ਕੁਛ ਐਕਸਟੈਂਡ ਕਰਨਾ ਸੀਗਾ ਉਹ ਤਾਂ ਖੋਲ੍ਹਣਾ ਸੀਗਾ ਉਹ ਤਾਂ ਕਰ ਹੀ ਦਿੱਤਾ ਅੱਗੇ ਵਾਸਤੇ ਬੰਦ ਕਰ ਦਿੱਤਾ ਮੈਨੂੰ ਨਹੀਂ ਪਤਾ ਇਹ ਕਦੋਂ ਖੁੱਲ੍ਹਿਆ ਜਾਵੇ ਜੇ ਹਾਲਾਤ ਇਸ ਤਰ੍ਹਾਂ ਰਹੇ ਨੇ ਜੀ ਤਾਂ ਮੈਨੂੰ ਨਹੀਂ ਲੱਗਦਾ ਕਿ ਜਨਵਰੀ ਦੇ ਐਂਡ ਤੱਕ ਕੁਛ ਸਾਹ ਆਵੇਗਾ ਕਿਸੇ ਨੂੰ ਬਿਲਕੁਲ ਸਰ ਹਜੇ ਇਸ ਤਰੀਕੇ ਨਾਲ ਜਿਸ ਤਰੀਕੇ ਨਾਲ ਚੱਲਦਾ ਪਿਆ ਵਾ ਉੱਥੇ ਹੀ ਸੁਣਨ ਦੇ ਵਿੱਚ ਆਇਆ ਕਿ ਇੱਥੇ ਬਹੁਤਿਆਂ ਕੋਲ ਡਾਟਾ ਹੀ ਨਹੀਂ ਸੀ ਓਟਵਾ ਸਰਕਾਰ ਕੋਲ ਡਾਟਾ ਹੀ ਨਹੀਂ ਹੈਗਾ ਕਿ 75% ਜਿਹੜੇ ਪੈਸੰਜਰਸ ਬਾਹਰੋਂ ਆਏ ਨੇ ਕੁਆਰੰਟਾਈਨ ਉਹਨਾਂ ਨੇ ਕੀਤਾ ਜਾਂ ਨਹੀਂ ਕੀਤਾ ਕਰਨ ਨੇ ਆਡੀਟਰ ਜਨਰਲ ਦੀ ਰਿਪੋਰਟ ਹੈ ਜੀ ਸਾਡੇ ਕਰਨ ਹੋਗਨ ਨੇ ਉਹਨਾਂ ਦੀ ਰਿਪੋਰਟ ਹੈ ਜੋ ਰਿਪੋਰਟ ਦੇ ਮੁਤਾਬਕ ਪਿਛਲੇ ਸਾਲ ਦਾ ਲੇਖਾ ਜੋਖਾ ਲਿਆ ਗਿਆ ਹੈਗਾ ਜੀ ਜਿਹਦੇ ਵਿੱਚ ਕਿ ਕੁਛ ਪਤਾ ਹੀ ਨਹੀਂ ਪਹਿਲਾਂ ਪਹਿਲਾਂ ਤਾਂ ਬਹੁਤ ਹੀ ਅਵੇਸੜੇ ਸੀਗੇ ਗੱਲ ਬਣਦੀ ਨਹੀਂ ਸੀਗੀ ਬਟ ਹੌਲੀ ਹੌਲੀ ਇੰਪਰੂਵਮੈਂਟ ਹੁੰਦੀ ਗਈ ਬਟ ਸਟਿਲ ਜਿਹੜੇ ਲੋਕ ਆ ਕੇ ਕੁਆਰੰਟਾਈਨ ਹੁੰਦੇ ਸੀ ਸਰਕਾਰ ਕੋਲ ਅਜੇ ਇਸ ਗੱਲ ਦਾ ਕੋਈ ਡਾਟਾ ਨਹੀਂ ਹੈ ਕਿ ਜਿਹੜਾ ਕੁਆਰੰਟੀਨ ਹੋਣ ਗਿਆ ਸੀਗਾ ਉਹ ਕੀ ਉਨਾ ਚਿਰ ਜਿੰਨਾ ਚਿਰ ਕੁਆਰੰਟੀਨ ਕੀਤਾ ਸੀ ਉਹ ਹੋਸਟਲ ਦੇ ਵਿੱਚ ਰਹੇ ਆ ਜਾਂ ਨਹੀਂ ਰਹੇ ਆ 75% ਤੱਕ ਲੋਕਾਂ ਨੂੰ ਇਹ ਹੈਗਾ ਜੀ ਕਿ ਉੱਥੇ ਤੱਕ ਨਹੀਂ ਰਹੇ ਹੈਗੇ ਇਮੈਜਿਨ ਕਰੋ ਸਾਡੀ ਸਰਕਾਰ ਅਸੀਂ ਹੋਰਾਂ ਗੱਲਾਂ 'ਚ ਬਹੁਤ ਕੁਛ ਕੀਤਾ ਸਰਕਾਰ ਨੇ ਕਾਲ ਲੈ ਲਈ ਪਹਿਲਾਂ ਜੀ ਬਿਲਕੁਲ ਸਤਿ ਸ਼੍ਰੀ ਅਕਾਲ ਜੀ ਕਿੱਥੋਂ ਬੋਲ ਰਹੇ ਹੋ ਕੀ ਕਹਿਣਾ ਚਾਹੁੰਦੇ ਹੋ ਸਤਿ ਸ਼੍ਰੀ ਅਕਾਲ ਜੀ ਸੁਖਮਸ਼ ਤੋਂ ਬੋਲ ਰਹੇ ਜੀ ਆਪਾਂ ਸਵਾਗਤ ਹੈ ਜੀ ਨਾਥ ਸਾਹਿਬ ਜੀ ਇੱਕ ਮਿਹਰਬਾਨੀ ਕਰੋ ਸਾਡੇ ਤੇ ਮਾੜੀ ਜਾਣਕਾਰੀ ਲੈਣੀ ਸੀਗੀ ਦੱਸੋ ਜੀ ਕੀ ਪੁੱਛਣਾ ਚਾਹੁੰਦੇ ਹੋ ਹਾਂਜੀ ਇਦਾਂ ਸੀਗਾ ਕਿ ਉਹ ਮੈਂ ਲਾਈਫ ਸਰਟੀਫਿਕੇਟ ਦਾ ਅਪਲਾਈ ਕੀਤਾ ਸੀ ਵੈਨਕੂਵਰ ਵਿੱਚ ਜੀ ਆ ਤੇ ਉਹਦੇ ਵਿੱਚ ਨਾ ਉਹਨਾਂ ਨੇ ਟਾਈਮ ਬੜਾ ਲਗਾਤਾ ਹੈਗਾ ਮੈਨੂੰ ਤਕਰੀਬਨ 40-45 ਦਿਨ ਹੋ ਗਏ ਅਪਲਾਈ ਕੀਤਿਆਂ ਨੂੰ ਤੇ ਮੈਂ ਚਾਹੁੰਦਾ ਸੀ ਖਰੇ ਮੈਂ ਸੋਚਿਆ ਸੀ ਕਿ ਆਪਣੇ ਮਹੀਨੇ 'ਚ ਆ ਜਾਏਗਾ ਆਪਾਂ ਨੂੰ ਲੱਗਦਾ ਜੇ 2 ਮਹੀਨੇ 'ਚ ਨਾ ਆਇਆ ਤਾਂ ਸਾਡੇ ਵਾਸਤੇ ਪ੍ਰੋਬਲਮ ਹੋ ਜਾਣੀ ਹੈ ਜਿਹੜੇ ਸਾਡੇ ਇੰਟਰਵਿਊ ਦੀ ਗੱਲ ਦੱਸ ਦਿੰਦਾ ਜੀ ਜਿਹੜੇ ਇੱਥੇ ਗੱਲ ਹੋਈ ਹੈ ਉਹ ਇਉਂ ਸੀਗਾ ਕਿ ਸਰਟਨ ਥਾਵਾਂ 'ਤੇ ਜਾ ਕੇ ਲਾਈਫ ਸਰਟੀਫਿਕੇਟਸ ਇਸ਼ੂ ਕੀਤੇ ਗਏ ਸੀਗੇ ਪਰ ਔਨ ਟਾਪ ਆਫ ਦੈਟ ਇੱਕ ਗੱਲ ਇਹ ਸੀਗੀ ਕਹਿੰਦੇ ਜਿਹੜੇ ਨਹੀਂ ਆ ਸਕਦੇ ਕਿਸੇ ਕਾਰਨ ਨਾਲ ਉਹਨਾਂ ਨੂੰ ਉਹ ਵੀਡੀਓ 'ਤੇ ਲਾਈਵ ਕਰਕੇ ਸਰਟੀਫਿਕੇਟ ਦਿੰਦੇ ਨੇ ਜੇ ਤੁਸੀਂ ਈਮੇਲ ਕਰਕੇ ਤੁਸੀਂ ਜਿਹੜਾ ਕੌਂਸਲ ਜਨਰਲ ਹੈਗਾ ਜੀ ਆਫਿਸ ਨੂੰ ਈਮੇਲ ਕਰਕੇ ਇਸ ਚੀਜ਼ ਦੀ ਅਪੁਆਇੰਟਮੈਂਟ ਬਣਾਓਗੇ ਤਾਂ ਸ਼ਾਇਦ ਤੁਹਾਡੀ ਗੱਲ ਬਣ ਜਾਏਗੀ ਕਿ ਤੁਹਾਨੂੰ ਫਿਰ ਉਹ ਜਿਹੜੀਆਂ ਡੇਟਸ ਜੋ ਖੁੰਝ ਗਏ ਹੋ ਤੁਸੀਂ ਤਾਂ ਉਸ ਤੋਂ ਬਾਅਦ ਲਾਈਵ ਸਰਟੀਫਿਕੇਟ ਜਿਹੜਾ ਦਿੰਦੇ ਨੇ ਉਹ ਵੀਡੀਓ ਕਾਨਫਰ ਦੇ ਉੱਤੇ ਤੁਹਾਨੂੰ ਜ਼ੂਮ ਕਰਕੇ ਦੇ ਦਿੰਦੇ ਨੇ ਤੁਹਾਨੂੰ ਕੰਟੈਕਟ ਕਰਨਾ ਪਵੇਗਾ ਜੇ ਉਹਨਾਂ ਦਾ ਆਫਿਸ ਫਿਰ ਤੁਹਾਡੀ ਗੱਲ ਬਣਾਈ ਜੀ ਬੇਨਤੀ ਇਹ ਹੈ ਜੀ ਮੈਂ ਈਮੇਲਾਂ ਕਰ ਚੁੱਕਾ ਜੀ ਜੀ ਹਾਂਜੀ ਮੈਂ ਈਮੇਲਾਂ ਕੀਤੀਆਂ ਫੋਨ ਨਹੀਂ ਕੀਤਾ ਈਮੇਲ ਦਾ ਜਵਾਬ ਦਿੰਦੇ ਰਹੇ ਗੱਲਬਾਤ ਕੀਤੀ ਦੇਖੋ ਜੀ ਅਸੀਂ ਪਰਸਨਲ ਜਾਂਦੇ ਤਾਂ ਉੱਥੇ ਪ੍ਰੋਬਲਮ ਇਹ ਕਿ 8-9 ਘੰਟੇ ਲਾਈਨ 'ਚ ਰਹਿਣਾ ਪੈਂਦਾ ਤੇ ਫਿਰ ਗੱਲ ਬਣੇ ਭੁੱਖੇ ਪਿਆਸੇ ਵਾਸ਼ਰੂਮ ਦਾ ਕੋਈ ਅਰੇਂਜਮੈਂਟ ਨਹੀਂ ਹਾਂਜੀ ਬਿਲਕੁਲ ਐਕਚੁਅਲੀ ਸਾਡੇ ਤੱਕ ਇਹੀ ਨੌਲੇਜ ਹੈ ਕਿ ਫਰਵਰੀ ਤੱਕ ਇਹਨਾਂ ਨੇ ਐਕਸਟੈਂਡ ਕਰ ਦਿੱਤਾ ਸੀ ਫਰਵਰੀ 2022 ਤੱਕ ਕਿ ਜਿਨ੍ਹਾਂ ਦੇ ਬਾਈ ਚਾਂਸ ਰਹਿ ਗਏ ਨੇ ਜਾਂ ਛੁੱਟ ਗਏ ਨੇ ਤਾਂ ਉਹਨਾਂ ਦੇ ਵਧਾਏ ਜਾਣਗੇ ਜ਼ਰੂਰ ਬਟ ਕਰਨਗੇ ਜ਼ਰੂਰ ਕਿਉਂਕਿ ਉਹਨਾਂ ਕੋਲ ਵੀ ਇਸ ਵਕਤ ਕਾਫੀ ਬੈਕਲੌਗ ਹੋਇਆ ਹੋਇਆ ਅਜੇ ਇਹੀ ਸਾਰੇ ਕਹਿ ਰਹੇ ਨੇ ਕਿ ਬੈਕਲੌਗ ਕਰਕੇ ਥੋੜੀ ਜਿਹੀ ਦੇਰੀ ਲੱਗ ਰਹੀ ਹੈ ਪਰ ਅਸੀਂ ਕੋਸ਼ਿਸ਼ ਕਰਾਂਗੇ ਜੇ ਸਾਡੇ ਵੱਲੋਂ ਸਾਡੇ ਬਿਹਾਫ ਤੋਂ ਕੋਈ ਅਸੀਂ ਇਹਦੇ ਵਿੱਚ ਹੈਲਪ ਕਰ ਸਕੀਏ ਕੋਈ ਹਾਂਜੀ ਇਨਫੋਰਮੇਸ਼ਨ ਜੇ ਕੋਈ ਆ ਸਕੇ ਇਨਫੋਰਮੇਸ਼ਨ ਕੋਈ ਦੇ ਦਿੰਦੇ ਨਾ ਤੁਹਾਡੀ ਐਪਲੀਕੇਸ਼ਨ ਪਹੁੰਚ ਗਈ ਹੈ ਤਕਰੀਬਨ 40-45 ਦਿਨ ਹੋ ਗਏ ਕੋਈ ਇਨਫੋਰਮੇਸ਼ਨ ਵੀ ਹੈ ਨਹੀਂ ਸਾਨੂੰ ਓਕੇ ਵੀ ਵਿਲ ਟ੍ਰਾਈ ਅਸੀਂ ਦੇਖਦੇ ਹਾਂ ਜੀ ਕੀ ਕਰ ਸਕਦੇ ਹਾਂ ਅਸੀਂ ਓਕੇ ਅਸੀਂ ਟ੍ਰਾਈ ਕਰਕੇ ਦੇਖ ਸਕਦੇ ਹਾਂ ਤੁਹਾਨੂੰ ਨੈਕਸਟ ਵੀਕ ਤੱਕ ਮੰਡੇ ਜਾਂ ਟਿਊਜ਼ਡੇ ਤੱਕ ਸਾਨੂੰ ਕੋਈ ਜਵਾਬ ਦੱਸ ਦਿਓ ਜੀ ਸਾਨੂੰ ਆਨਸਰ ਦੇ ਦਵਾਂ ਓਕੇ ਜੀ ਥੈਂਕ ਯੂ ਸੋ ਮਚ ਵੈਂਕੂਵਰ ਕੈਂਪ ਵਗੈਰਾ ਨਹੀਂ ਅਰੇਂਜ ਕਰਦੇ ਹੋ ਜਿਹਦਾ ਸਕਮਿਸ਼ ਵਾਸਤੇ
ਵੈਨਕੂਵਰ ਕੀਤੇ ਹੋਣਗੇ ਜੀ, ਜ਼ਰੂਰ ਕੀਤੇ ਹੋਣਗੇ, ਕਿਉਂਕਿ ਸਾਡੇ ਅੰਟਾਰੀਅਰ ਕਈ ਥਾਵਾਂ 'ਤੇ ਕੀਤੇ ਹੈਗੇ, ਔਰ ਇਸ ਕਰਕੇ ਤੁਹਾਨੂੰ ਜਾਂ ਤਾਂ ਤੁਸੀਂ ਮਿਸ ਕਰ ਗਏ ਹੋ, ਵਿਲ ਟਰਾਈ, ਜੇ ਸਾਡੇ ਕੋਲ ਇਨਫੋਰਮੇਸ਼ਨ ਆਈ ਤਾਂ ਤੁਹਾਨੂੰ ਅਸੀਂ ਫਿਰ ਦਾਂਗੇ। ਥੈਂਕ ਯੂ, ਥੈਂਕ ਯੂ। ਲਾਸਟ ਬੇਨਤੀ ਹੋ ਰਹੀ ਜੀ, ਜੀ ਉਹ ਇਹ ਹੋਇਆ ਜੀ ਕਿ ਜੇ ਮੈਂ ਫਰਵਰੀ 'ਚ ਮੈਂ ਇੰਡੀਆ ਜਾਣਾ, ਫਰਵਰੀ 'ਚ ਇੰਡੀਆ ਜਾ ਰਿਹਾ ਹੈਗਾ, ਅਤੇ ਜੇ ਮੈਂ ਜਾ ਕੇ ਉੱਥੇ ਸਬਮਿਟ ਕਰ ਦਵਾਂ ਬੈਂਕ ਵਿੱਚ? ਸਾਨੂੰ ਇਸ ਗੱਲ ਦਾ ਪਤਾ ਨਹੀਂ ਜੀ, ਮੈਂ ਆਈ ਡੋਨਟ ਵਾਂਟ ਟੂ ਗਿਵ ਯੂ ਰੋਂਗ ਇਨਫੋਰਮੇਸ਼ਨ, ਸੌਰੀ। ਥੈਂਕ ਯੂ, ਥੈਂਕ ਯੂ, ਥੈਂਕ ਯੂ, ਸੌਰੀ ਜੀ, ਕਾਲ ਕਰਨ ਲਈ। ਨੈਕਸਟ ਕਾਲਰ, ਮਾਫੀ ਚਾਹਾਂਗੇ ਜੀ, ਫੋਨ ਡਿਸਕਨੈਕਟ ਹੋ ਗਿਆ, ਆਪਾਂ ਗੱਲ ਕਰ ਰਹੇ ਸੀ। ਜਿਹੜਾ ਆਡੀਟਰ ਜਨਰਲ ਦੀ ਰਿਪੋਰਟ ਆਈ ਹੈ ਉਹਦੇ ਵਿੱਚ ਇਹ ਵੀ ਗੱਲ ਸੀ ਕਿ ਲੋਕਾਂ ਨੂੰ ਲੋਕਾਂ ਨੇ ਉੱਥੇ ਪੂਰਾ ਸਮਾਂ ਕੱਢਿਆ ਕਿ ਨਹੀਂ ਕੱਢਿਆ, ਗਵਰਨਮੈਂਟ ਨੇ ਕਿਹੜੇ ਵਧੀਆ ਕੰਮ ਕੀਤੇ ਹੈਗੇ ਨੇ, ਪਰ ਜਿਹੜੇ ਇਸ ਮਾਮਲੇ ਦੇ ਵਿੱਚ ਗਵਰਨਮੈਂਟ ਹੁਣ ਜ਼ਿਆਦਾ ਫੇਲ ਹੋਈ ਆ, ਪਹਿਲਾਂ ਫੇਲਰ ਸ਼ੁਰੂ ਹੋ ਗਿਆ ਸੀਗਾ, ਠੀਕ ਹੋ ਗਿਆ ਸੀਗਾ, ਪਰ ਜਿਹੜੀ ਦੁਬਾਰੇ ਹੁਣ ਕਰਨ ਲੱਗੀ ਆ ਇਸ ਮਾਮਲੇ ਦੇ, ਫਿਰ ਸਾਡੀ ਸਰੀ ਫੈਡਰਲ ਗਵਰਨਮੈਂਟ ਫੇਲ ਹੋਈ ਹੈ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ, ਕਿੱਥੋਂ ਬੋਲ ਰਹੇ ਹੋ ਜੀ? ਜਿਨ੍ਹਾਂ ਲੋਕਾਂ ਦੇ ਲਾਈਫ ਸਰਟੀਫਿਕੇਟ ਆਪਣਾ ਪੰਜਾਬ ਨੈਸ਼ਨਲ ਬੈਂਕ ਚ ਜਾਂਦੇ ਆ ਨਾ, ਉਹ ਮੰਗਦੇ ਆ 15 ਨਵੰਬਰ ਤੋਂ ਪਹਿਲਾਂ, ਨਹੀਂ ਤਾਂ ਅਗਲੇ ਮਹੀਨੇ ਦੀ ਪੈਨਸ਼ਨ ਨਹੀਂ ਦਿੰਦੇ। ਹੁਣ ਗੌਰਮੈਂਟ ਨੇ ਕੁਛ ਸਮਾਂ ਹੋਰ ਦਿੱਤਾ ਹੈ, ਉਹ ਬੈਂਕਾਂ ਕੋਲੋਂ ਵੀ ਸੂਚਿਤ ਕੀਤਾ ਹੋਊਗਾ। ਠੀਕ ਹੈ ਜੀ, ਨਾਟ ਸਾਹਿਬ ਤੁਸੀਂ ਯਕੀਨ ਮੰਨੋ, 1 ਨਵੰਬਰ 2015 ਨੂੰ 10 ਨੇ ਫਰੀ ਸਰਟੀਫਿਕੇਟ ਲਗਾਉਣੇ ਸ਼ੁਰੂ ਕੀਤੇ ਸੀ। ਆ ਮੇਰੀ ਫਾਈਲ ਵਿੱਚ ਸਭ ਕੁਛ ਪਿਆ ਉਸ ਵੇਲੇ ਦਾ। ਉਸ ਤੋਂ ਪਹਿਲਾਂ $5 ਮੇਜਰ ਟੱਡ ਹੁੰਦਾ ਸੀ, ਉਹ ਲੈਂਦਾ ਹੁੰਦਾ ਸੀ, ਉਸ ਤੋਂ ਬਾਅਦ ਫਰੀ ਹੋਇਆ। ਉਹ ਸਮਾਂ ਸੀ ਕੌਂਸਲਰ ਜਨਰਲ ਮਿਸਰਾ ਜੀ ਦਾ ਟਾਈਮ, ਫਿਰ ਪਾਟੀਆ ਜੀ ਆਏ, ਉਦੋਂ ਵੀ ਚੱਲਦਾ ਰਿਹਾ। ਇਹ ਪਰੰਪਰਾ 10 ਨੇ ਸ਼ੁਰੂ ਕਰਾਈ ਸੀ ਕਿ ਪੈਸੇ ਲੈਂਦੇ ਸੀ, ਹੁਣ ਜਿਹਨੇ ਕਰਾਉਣਾ ਹੈਗਾ ਇੱਥੇ ਸਟੇਟ ਬੈਂਕ ਆਫ ਇੰਡੀਆ ਚਲੋ, ਬਾਕੀ ਇਹਨਾਂ ਨੂੰ ਮੇਰਾ ਨੰਬਰ ਦੇ ਦਿਓ, ਮੈਂ ਇਹਨਾਂ ਨੂੰ ਸੌਖਾ ਟੀਕਾ ਦੱਸ ਦੂੰਗਾ ਕਿਸ ਤਰ੍ਹਾਂ ਉੱਥੇ ਜਲਦੀ ਭੇਜਿਆ ਜਾਊਗਾ। ਮੈਂ ਲਾਸ ਕੇ ਜਦੋਂ ਭੇਜਿਆ, ਉਸ ਤੋਂ ਅਗਲੇ ਦਿਨ ਇੱਥੇ ਮੈਸੇਜ ਆ ਗਿਆ ਵੀ ਤੁਹਾਡਾ ਮਿਲ ਗਿਆ ਹੈਗਾ ਨੰਬਰ, ਤੁਸੀਂ ਦੱਸ ਦਿਓ ਜੀ ਏਅਰ ਤੇ, ਉਹ ਦੇਖ ਰਹੇ ਨੇ, ਸੁਣ ਲੈਣ। 9 4 4 5 ਬੇਨਤੀ ਹੈ ਜੀ, ਮੈਂ ਸਾਰਿਆਂ ਨੂੰ ਅਪੀਲ ਕਰਦਾ ਮੈਂ, ਤੁਸੀਂ ਜਿਸ ਬੈਂਕ ਵਿੱਚ ਤੁਹਾਡਾ ਅਕਾਊਂਟ ਆ, ਤੁਸੀਂ ਉੱਥੋਂ ਵੀ ਲਾਈਫ ਸਰਟੀਫਿਕੇਟ ਬਣਾ ਸਕਦੇ ਹੋ, ਆਪਣੇ ਡਾਕਟਰ ਕੋਲ ਵੀ ਬਣਾ ਸਕਦੇ ਆ, ਆਪਣੇ ਵਕੀਲ ਕੋਲ ਵੀ ਬਣਾ ਸਕਦੇ ਆ, ਲੇਕਿਨ ਵਕੀਲ ਪਹਿਲੇ ਦਾ, ਡਾਕਟਰ ਨੇ ਫ੍ਰੀ ਬਣਾ ਦੇਣਾ। ਥੈਂਕ ਯੂ ਜੀ, ਥੈਂਕ ਯੂ ਸੋ ਮਚ, ਥੈਂਕ ਯੂ ਜੀ, ਥੈਂਕ ਯੂ ਸੋ ਮਚ। ਮੈਂ ਇੱਕ ਮਿੰਟ ਹੋਰ ਗੱਲ ਕਰਨੀ, ਮੈਂ ਹਾਂਜੀ ਬੇਨਤੀ ਹੈ ਵੀ ਜਿਹੜੇ ਪੰਜਾਬ ਦੇ ਵਿੱਚ ਇਹ ਲਾਰੇ ਦਿੰਦੇ ਆ, ਹਜ਼ਾਰ ਰੁਪਇਆ ਦੇ ਦੇਣਾ ਫਲਾਨੇ ਨੂੰ, ਇੰਨਾ ਦੇ ਦੇਣਾ, ਬਿਜਲੀ ਫ੍ਰੀ ਕਰ ਦੇਣੀ ਆ, ਸਾਨੂੰ ਪਬਲਿਕ ਨੂੰ ਇਹਨਾਂ ਨੂੰ ਪੁੱਛਣਾ ਚਾਹੀਦਾ ਬਈ ਤੁਸੀਂ ਇਹ ਨਾ ਸਾਨੂੰ ਦਿਓ, ਸਾਨੂੰ ਐਜੂਕੇਸ਼ਨ ਫ੍ਰੀ ਕਰੋ, ਸਹੀ ਗੱਲ ਹੈ, ਇੰਪਲਾਇਮੈਂਟ ਸਾਨੂੰ ਦਿਓ, ਹੈਲਥ ਜਿਹੜਾ ਹੈਲਥ ਸਿਸਟਮ ਆ ਉਹ ਸਾਨੂੰ ਦਵਾਈਆਂ ਫ੍ਰੀ ਮਿਲਣ, ਸਾਨੂੰ ਹੈਲਥ ਵਿੱਚ ਚੰਗਾ ਪ੍ਰੋਗਰਾਮ ਮਿਲੇ, ਤੇ ਇਸ ਕਰਕੇ ਇਹਨਾਂ ਲੋਕਾਂ ਨੂੰ ਜਿਹੜੇ ਇਹ ਜੋ ਝੂਠੇ ਵਾਅਦੇ ਕਰਦੇ ਆ, ਇਹਨਾਂ ਮਰੀਜ਼ਾਂ ਨੇ ਝੂਠੇ ਵਾਅਦੇ ਕੀਤੇ, ਉਹਨੂੰ ਕਰਜ਼ਾ ਉਤਾਰ ਦਿੱਤਾ। ਦੂਜਾ ਕਰਜ਼ਾ ਜਿਹੜਾ ਹੈਗਾ ਜ਼ਿਮੀਦਾਰਾਂ ਨੂੰ ਵੀ, ਜਿਹੜੇ ਜ਼ਿਮੀਦਾਰ ਹੈਗੇ ਆ, ਇਹ ਨਟ ਸਾਹਿਬ ਬੈਂਕਾਂ ਜਿਹੜੀਆਂ ਹੈਗੀਆਂ ਆ ਇਹ ਲਿਮਿਟ ਬਣਾਉਂਦੀਆਂ। ਮੈਂ 5-6 ਸਾਲ ਪਹਿਲਾਂ ਗਿਆ ਸੀ ਤਾਂ ਮੈਨੂੰ ਕਹਿੰਦੇ ਵੀ ਤੁਸੀਂ ਲਿਮਿਟ ਬਣਾ ਲਓ, 50 ਲੱਖ ਰੁਪਇਆ ਖੇਤ ਦੀ ਲਿਮਿਟ ਬਣਾ ਲਓ, ਜਿੰਨੇ ਖੇਤ ਆ 1 ਲੱਖ ਲਾ ਲਓ। ਮੈਂ ਕਿਹਾ ਵੀ ਮੈਂ ਇਹ ਪੈਸਿਆਂ ਨੂੰ ਕੀ ਕਰੂੰਗਾ, ਤੁਸੀਂ ਕਹਿੰਦੇ ਮਿਆਦੀ ਕਰਾ ਦਿਓ। ਮੈਂ ਕਿਹਾ ਤੁਸੀਂ ਮੈਨੂੰ ਕਿੰਨਾ ਵਿਆਜ ਦਿਓਗੇ? ਕਹਿੰਦੇ 8-9% ਦਿਓਗੇ। ਮੈਂ ਕਿਹਾ ਮੈਥੋਂ ਕਿੰਨਾ ਲਵੋਗੇ? ਕਹਿੰਦੇ 12-13%। ਤੇ ਮੈਂ ਕਿਹਾ ਮੇਰਾ ਦਵਾ ਖਰਾਬ ਆ। ਇਸ ਕਰਕੇ ਸਾਡੇ ਲੋਕਾਂ ਨੂੰ ਬੈਂਕਾਂ ਤੋਂ ਲਿਮਿਟ ਬਣਾ ਕੇ ਸਾਰੇ ਜਿਹੜੇ ਰਿਲੇਟਡ ਮਿਨਿਸਟਰਸ ਨੇ ਗੱਲਾਂ ਜ਼ਰੂਰ ਕਰ ਰਹੇ ਨੇ, ਅਜੇ ਉਹ ਤੇ ਕੋਈ ਅਮਲ ਹੋਇਆ ਨਹੀਂ ਜੀ। ਬਿਲਕੁਲ, ਬੀਸੀ ਦੀ ਖਬਰ ਸਾਂਝੀ ਕਰ ਲਈ। ਬਿਲਕੁਲ ਜੀ, ਖਬਰ ਆ ਰਹੀ ਹੈ ਬੀਸੀ ਤੋਂ, ਓਵਰਡੋਜ਼ ਦੇ ਕਰਕੇ ਮੌਤਾਂ ਦੀ ਗਿਣਤੀ 'ਚ ਬੇਤਹਾਸ਼ਾ ਵਾਧਾ ਹੋਇਆ ਆ। ਸਰ
ਕੋਵਿਡ ਦਾ ਅਸਰ ਹੈ, ਜੋਬ ਲਾਸ ਦਾ ਅਸਰ ਹੈ, ਕਿਸ ਚੀਜ਼ ਦਾ ਅਸਰ ਹੈ, ਓਵਰਡੋਜ਼ ਦਾ ਰਿਕਾਰਡ ਟੁੱਟਿਆ? ਬਿਲਕੁਲ ਤਰਨ, 201 ਮੌਤਾਂ ਹੋਈਆਂ ਨੇ ਜੀ ਅਕਤੂਬਰ ਦੇ ਵਿੱਚ, BC ਦੇ ਵਿੱਚ ਕਦੇ ਵੀ ਇੰਨੀਆਂ ਮੌਤਾਂ ਓਵਰਡੋਜ਼ ਦੇ ਨਾਲ ਨਹੀਂ ਹੋਈਆਂ ਜੀ, ਇੰਨਾ ਵੱਡਾ ਨੰਬਰ ਆਇਆ ਜੀ। 1782 ਮੌਤਾਂ ਹੁਣ ਤੱਕ ਹੋ ਚੁੱਕੀਆਂ ਜੀ BC ਦੇ ਵਿੱਚ ਓਵਰਡੋਜ਼ ਦੇ ਨਾਲ। ਹਾਲਤ ਤਰਨ ਜਿਹੜੀ ਹੈਗੀ ਹੈ ਨੈਚੁਰਲੀ ਹੈ, ਜਿਹੜਾ ਕੋਵਿਡ ਹੈ ਇਹਦੇ ਕਰਕੇ ਬਹੁਤ ਲੋਕਾਂ ਦੇ ਬੜੇ ਘਰ ਵੀ ਘਰਾਂ 'ਚ ਬਹੁਤ ਕੁਛ ਪ੍ਰੋਬਲਮਸ ਆਈਆਂ ਨੇ, ਕਈਆਂ ਲੋਕਾਂ ਤੋਂ ਇਹ ਜਿਹੜਾ ਸਮਾਂ ਨਹੀਂ ਪ੍ਰੋਪਰਲੀ ਸਾਂਭ ਹੋ ਸਕਿਆ। ਸਰਕਾਰ ਹੁਣ ਇਹ ਕਹਿ ਰਹੀ ਹੈ ਕਿ ਜਿਹੜੀ ਥੋੜ੍ਹੀ ਬਹੁਤੀ ਕਿਸੇ ਕੋਲ ਡਰੱਗ ਫੜੀ ਜਾਂਦੀ ਹੈਗੀ ਹੈ ਉਹ ਡਰੱਗ ਨੂੰ ਉਹ ਇਲੀਗਲ ਨਾ ਮੰਨਿਆ ਜਾਵੇ, ਉਹਨਾਂ ਨੂੰ ਉਸ ਦੀ ਥੋੜ੍ਹਾ ਬਹੁਤਾ ਫਾਈਨ ਕਰਤਾ ਜਾਵੇ, ਉਹਨਾਂ ਦੇ ਰੈਕਡ 'ਤੇ ਨਾ ਆਵੇ। ਕੁਛ ਇਸ ਤਰ੍ਹਾਂ ਦੀਆਂ ਗੱਲਾਂ ਚੱਲ ਰਹੀਆਂ ਨੇ, ਬਿਲਕੁਲ ਜਿਵੇਂ ਮਾਰੋਨੇ ਬਾਰੇ ਪਹਿਲਾਂ ਸ਼ੁਰੂ ਹੋਈਆਂ ਸੀਗੀਆਂ ਅਤੇ ਮਾਰੋਨਾ ਬਾਅਦ 'ਚ ਲੀਗਲ ਕਰ ਦਿੱਤਾ ਗਿਆ, ਹੁਣ ਅਜਿਹੀ ਗੱਲਬਾਤ ਚੱਲ ਰਹੀ ਹੈ, ਕਦੋਂ ਹੋਵੇਗੀ ਕੋਈ ਪਤਾ ਨਹੀਂ ਹੈ ਜੀ। ਪਰ ਜਿਹੜੀ ਇਹ ਮੌਤਾਂ ਦੀ ਗਿਣਤੀ ਹੈ ਅੱਗੇ ਨਾਲ ਵੱਧ ਰਹੀ ਹੈ, ਵਿਚ ਇਜ਼ ਅ ਵੈਰੀ ਸੈਡ ਸਟੋਰੀ। ਬਿਲਕੁਲ ਜੀ, ਅਤੇ ਮੌਤਾਂ ਦੀ ਗਿਣਤੀ ਦੀ ਗੱਲ ਕਰ ਰਹੇ ਹਾਂ ਅਤੇ ਮੌਤਾਂ ਦੇ ਸੌਦਾਗਰ ਦੀ ਵੀ ਗੱਲ ਕਰ ਲਈਏ। ਜੀ ਹਾਂ, ਬ੍ਰਾਮਟਨ ਦੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਜੀ। ਬ੍ਰਾਮਟਨ ਦੇ 2 ਨੌਜਵਾਨ, ਮਹਿਜ਼ 22 ਸਾਲ ਦੇ 2 ਨੌਜਵਾਨ ਨੇ ਜਿਹੜੇ ਕਿ US ਤੋਂ ਕੈਨੇਡਾ ਦੇ ਵਿੱਚ ਡਰੱਗ ਲਿਆਉਂਦੇ ਹੋਏ ਗ੍ਰਿਫਤਾਰ ਕਰ ਲਏ ਗਏ ਨੇ। ਦੱਸ ਦਈਏ ਕਿ ਜੇ ਡਰੱਗ ਦੀ ਕੁੱਲ ਕੀਮਤ ਦੀ ਗੱਲ ਕੀਤੀ ਜਾਵੇ, $12 million ਦੀ ਕੋਕੀਨ ਇਸ ਵਕਤ ਕੈਨੇਡਾ ਵਿੱਚ ਲਿਆਉਂਦੇ ਹੋਏ ਇਹ ਗ੍ਰਿਫਤਾਰ ਹੋਏ ਨੇ। ਤੁਹਾਨੂੰ ਇਹਨਾਂ ਦੇ ਨਾਮ ਵੀ ਤੁਹਾਨੂੰ ਦੱਸ ਦਈਏ ਕਿ ਕਿੱਥੋਂ ਦੇ ਰਹਿਣ ਵਾਲੇ ਨੇ। ਬ੍ਰਾਮਟਨ ਦੇ ਨੇ ਜੀ, ਇੱਕ ਤਾਂ ਹੈ 22 ਸਾਲ ਜੁਗਰਾਜਪ੍ਰੀਤ ਸਿੰਘ ਅਤੇ ਦੂਜੇ ਨੇ 22 ਸਾਲਾ ਅਮਰਿੰਦਰ ਸਿੰਘ। ਸੋ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਆ, ਬ੍ਰੈਂਟਫੋਰਡ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਆ। CBSA ਦੇ ਨਾਲ ਮਿਲ ਕੇ ਛਾਪਾ ਮਾਰਿਆ ਗਿਆ ਸੀ ਅਤੇ ਕੁੱਲ ਕੋਕੀਨ 246 ਪੌਂਡ ਕੋਕੀਨ ਬਰਾਮਦ ਹੋਈ ਹੈ। ਗੱਲ ਕਰਾਂਗੇ, ਦਰਸ਼ਕ ਜੁੜ ਗਏ ਨੇ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ, ਕਿੱਥੋਂ ਬੋਲ ਰਹੇ? ਹੈਲੋ, ਹਾਂਜੀ ਸਤਿ ਸ਼੍ਰੀ ਅਕਾਲ ਜੀ। ਬਾਦਲਾਂ ਨੇ ਯਾਰ, ਕਾਂਗਰਸੀਆਂ ਨੇ, ਇਹਨਾਂ ਨੇ ਸਾਰਿਆਂ ਨੇ, BJP ਨੇ ਰਲ ਕੇ ਕਿਸੇ ਦੇ ਪੈਰ ਨੀ ਲੱਗਣ ਦੇਣੇ, ਠੀਕ ਹੈ ਨਾ? ਜਿਹੜੀਆਂ ਮਸ਼ੀਨਾਂ ਨਾਲ ਪਾਉਂਦੇ ਆ ਇਹ ਗਲਤ ਹੈ, ਇਹ ਮਸ਼ੀਨਾਂ ਬੰਦ ਕਰਾਓ। ਬਣਾਈਆਂ ਜ਼ਰੂਰੀ ਨਹੀਂ ਹੈ ਜੀ। ਹੁਣ ਕਈ ਦੇਸ਼ ਹੈਗੇ ਉਹਨਾਂ ਕੋਲ ਜਹਾਜ਼ ਹੈਗੇ ਨੇ, ਪਰ ਉਹਨਾਂ ਦਾ ਮੁਲਕ ਆਪ ਤਾਂ ਜਹਾਜ਼ ਬਣਾਉਂਦਾ ਨਹੀਂ ਹੈ, ਆਪੇ ਉਹ ਤਾਂ ਨਹੀਂ ਗੱਲ ਕਰ ਸਕਦੇ ਹਾਂ। ਬਟ ਸਟਿਲ ਮੈਂ ਜਿਹੜਾ ਗੱਲ ਕੀਤੀ ਸੀ ਵੀ ਹਜ਼ਾਰਾਂ ਕਰੋੜਾਂ ਮਸ਼ੀਨਾਂ ਨੇ, ਕੀ ਸਾਰੀਆਂ ਹੀ ਪ੍ਰੋਗਰਾਮ ਕੀਤੀਆਂ ਜਾ ਸਕਦੀਆਂ? ਬਿਲਕੁਲ ਨਹੀਂ, ਸਾਰੀਆਂ ਨਹੀਂ ਜੀ। ਜਿੱਦਾਂ ਹੁਣ ਇਹਦਾ ਦੇਰੀ ਕਿਉਂ ਹੁੰਦੀ ਹੈ ਇਹਦੇ ਵਿੱਚ ਜੀ, ਇਹਦੇ ਬਾਰੇ ਵੀ ਹੁਣ ਭਾਰਤ ਦੀ ਜਨਤਾ ਫੈਸਲਾ ਕਰੇਗੀ। ਕਿਸਾਨ ਅੰਦੋਲਨ ਚ ਵੀ ਇਹ ਮੁੱਦਾ ਉੱਠਿਆ ਸੀ, ਦੇਖਦੇ ਹੁਣ ਇਹਦਾ ਕੀ ਬਣਦਾ। ਥੈਂਕ ਯੂ ਸੋ ਮਚ, ਤੁਸੀਂ ਕਾਲ ਕੀਤੀ ਜੀ। ਕਾਲਰਸ ਇਸ ਵਕਤ ਬਹੁਤ ਜੁੜ ਗਏ ਨੇ, ਸੋ ਕਾਲਰਸ ਨੂੰ ਬੇਨਤੀ ਹੈ ਕਿ ਕਾਲ ਆਪਣੀ ਜਿਹੜੀ ਥੋੜੀ ਛੋਟੀ ਰੱਖਿਓ। ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਬੋਲ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ? ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਕਿੱਥੋਂ ਬੋਲਦੇ ਜੀ ਤੁਸੀਂ? ਦੱਸੋ ਕਿੱਥੋਂ ਬੋਲ ਰਹੇ ਹੋ ਜੀ? ਹਮਦਰਦ ਟੀਵੀ ਤੋਂ। ਹਾਂਜੀ, ਹਮਦਰਦ ਟੀਵੀ ਤੋਂ ਬੋਲ ਰਹੇ ਹਾਂ ਜੀ। ਦੱਸੋ ਕੀ ਕਹਿਣਾ ਚਾਹੁੰਦੇ ਹੋ, ਲਾਈਵ ਪ੍ਰੋਗਰਾਮ 'ਚ ਇਸ ਵਕਤ ਤੁਸੀਂ ਕਾਲ ਕੀਤੀ ਆ? ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਬੇਨਤੀ ਸੀ ਜੀ, ਪਤਾ ਕਰਨਾ ਸੀ, ਅਸੀਂ ਕੈਨੇਡੀਅਨ ਸਿਟੀਜ਼ਨ ਆ ਤੇ ਸਾਡੇ ਕੋਲ 5 ਸਾਲ ਦੇ ਵੀਜ਼ੇ ਸੀਗੇ, ਉਹ ਜਿਹੜੇ ਕੈਂਸਲ ਕਰਨ ਤੋਂ ਬਾਅਦ ਹੁਣ ਸਾਨੂੰ ਵੀਜ਼ੇ ਨਹੀਂ ਮਿਲ ਰਹੇ, ਕੀ ਕੀਤਾ ਜਾਵੇ? ਅਸੀਂ ਇੰਡੀਆ ਜਾਣਾ ਚਾਹੁੰਦੇ ਸੀ, ਠੰਡ 'ਚ ਸੀਨੀਅਰ ਸਿਟੀਜ਼ਨ ਆ। ਪ੍ਰੋਗਰਾਮ ਦੇ ਅਖੀਰ 'ਚ ਫਿਰ ਸਾਰਾ ਕੁਝ ਦੱਸ ਕੇ ਜਾਵਾਂਗੇ, ਸਾਨੂੰ ਪਹਿਲਾਂ ਖਬਰਾਂ ਪਲੀਜ਼ ਕਰ ਲੈਣ ਦਿਓ। ਥੈਂਕ ਯੂ ਜੀ। ਨੈਕਸਟ ਕਾਲਰ ਸਾਡੇ ਨਾਲ ਜੁੜ ਗਏ ਨੇ, ਸੋਨਾ ਦੀ ਵੀ ਕਾਲ ਲੈ ਲਈਏ। ਸੋ ਸਰਵਰ ਟੀਮ ਨੂੰ ਕਹਾਂਗੇ ਕਾਲਸ ਫਾਰਵਰਡ ਕੀਤੀਆਂ ਜਾਣ। ਮਸ਼ੀਨਾਂ ਤੁਸੀਂ ਗੱਲ ਕਹੀ ਸੱਚੀ ਰਹੀ ਹੈ ਵੀ ਸਾਡੇ ਕਹਿਣ ਨਾਲ ਕੁਛ ਨੀ, ਨਾ ਤੇ ਗਵਰਨਮੈਂਟ ਬਣਨੀ ਹੈ ਕੋਈ, ਨਾ ਸਾਡੇ ਕਹਿਣ ਮਸ਼ੀਨਾਂ ਬੰਦ ਹੋਣੇ ਆ। ਵੀ ਇਹ ਉੱਥੇ ਹੀ ਜੇ ਪਬਲਿਕ ਵੀ ਜ਼ੋਰ ਪਾਊਗੀ ਤਾਂ ਉਹ ਪਾਰਟੀਆਂ ਦਾ ਨੀ ਮੰਨਣਾ ਕਿ ਪਾਰਟੀਆਂ ਵੱਡੀਆਂ ਪਾਰਟੀਆਂ ਤੇ ਛੋਟੇ ਮੋਟੇ ਬੰਦੇ ਨੂੰ ਉੱਥੇ ਵੀ ਪੁੱਛਦਾ ਹੈ ਸਾਡੀ ਇੱਥੋਂ ਕਿਹਨਾਂ ਸਲਾਹ ਲੈਣੀ ਹੈ। ਦੂਜੀ ਗੱਲ ਇਹ ਵੀ ਸਾਰੇ ਰਲੇ ਪਏ, ਹੁਣ ਪਤਾ ਲੱਗ ਗਿਆ ਇਹ ਬਾਦਲ ਵੀ ਪਹਿਲਾਂ ਅਕਾਲ ਨਾਲ ਰਲਿਆ ਹੋਇਆ, ਅਕਾਲੀ ਦਲ ਵੀ ਇਹਦੇ ਭਾਰਤੀ ਜਨਤਾ ਪਾਰਟੀ ਦਾ, ਕਿਉਂਕਿ ਜਿਹੜਾ ਸਿਰ ਸਾਹਿਬ ਦਾ ਭਾਈ ਭਾਰਤ ਹੈ ਇਹਦਾ, ਬਾਕੀ ਬਾਅਦ ਚਵਾਬ ਹੋਣਾ ਇਹਨਾਂ ਨੇ ਵੀ, ਜੇ ਜਿੱਤ ਗਏ ਤਾਂ ਵੀ ਇਹਨਾਂ ਉਧਰ ਰਲਦਾ, ਜੇ ਨਾ ਜਿੱਤੇ ਤਾਂ ਵੀ ਇਹਨਾਂ ਨੇ ਆਪਣੇ MLA ਜਿੰਨੇ ਕੁ ਉੱਧਰ ਭਾਜਪਾ ਹੁੰਦੇ ਨੇ, ਗਵਰਨਮੈਂਟ ਭਾਜਪਾ ਦੀ ਬਣ ਜਾਣੀ ਹੈ, ਦੇਖ ਲਓ ਤੁਸੀਂ ਇੱਥੇ। ਥੈਂਕ ਯੂ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਨੈਕਸਟ ਕਾਲਰ, ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਬੋਲ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ? ਹੈਲੋ, ਸਤਿ ਸ਼੍ਰੀ ਅਕਾਲ ਜੀ, ਨਿਊਜ਼ੀਲੈਂਡ ਤੋਂ ਬੋਲ ਰਹੇ ਹਾਂ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੁੰਦੇ ਹੋ? ਅੱਜ ਦਾ ਜਿਹੜਾ ਜਿਹੜਾ ਪੰਜਾਬ ਵਿੱਚ ਹੁਣ ਇੱਕ ਸਿੰਗਰ ਦੇ ਘਰ ਜੋ ਵੀ ਘਟਨਾ ਹੋਈ ਹੈ ਗੋਲੀਬਾਰੀ ਦੀ, ਹਾਂਜੀ, ਉਹਦੇ ਬਾਰੇ ਕਮੈਂਟ ਕਰਨਾ ਸੀ ਵੀ ਦੇਖੋ ਜੋ ਇਹ ਜਿਹੀਆਂ ਘਟਨਾਵਾਂ ਹੋ ਰਹੀਆਂ, ਚਲੋ ਇਹ ਨਹੀਂ ਕਹਿਣਾ ਚਾਹੀਦਾ ਵੀ ਕਿਹਨੇ ਕਰਵਾਇਆ ਕਿਹਨੇ ਨਹੀਂ ਕਰਵਾਇਆ, ਪਰ ਜਿਹੜਾ ਉਹੀ ਬਾਹੂਬਲੀ ਕਲਚਰ ਜਿਹੜਾ ਯੂਪੀ ਬਿਹਾਰ ਵਿੱਚ ਹੈ, ਉਹੀ ਬਾਹੂਬਲੀ ਕਲਚਰ ਜਿਹੜਾ ਉਹ ਪੰਜਾਬ ਵਿੱਚ ਆ ਰਿਹਾ ਤੇ ਉਹੀ ਬੰਦੇ ਜਿਹੜੇ ਮਤਲਬ ਕਲੇਮ ਕਰਦੇ ਆ, ਚਲੋ ਜਦੋਂ ਤੱਕ ਆਪਾਂ ਕਹਿੰਦੇ ਵੀ ਆਪਾਂ ਯੂਥ ਨੂੰ ਨਾਲ ਜੋੜਦੇ ਹਾਂ ਉਹ ਗੱਲ ਠੀਕ ਹੈ ਉਦੋਂ ਤੱਕ, ਪਰ ਜੇ ਆਪਾਂ ਗਈਏ ਵੀ ਲੀਡਰ ਬਣ ਕੇ ਲੋਕਾਂ ਨੂੰ ਸੇਧ ਦੇਣੀ ਹੈ ਤੇ ਸਰ ਫਿਰ ਉੱਥੇ ਉਹੀ ਜੀ ਗੱਲਾਂ ਹੋ ਜਾਣੀਆਂ ਜੋ ਯੂਪੀ ਬਿਹਾਰ ਚ ਅੱਜ ਹੋ ਰਿਹਾ ਹੈ। ਮੈਨੂੰ ਤਾਂ ਲੱਗਦਾ ਜੀ ਉਹ ਜਿਹਾ ਹੋ ਹੀ ਗਿਆ ਆਲਰੇਡੀ, ਜਿਹੜਾ ਕੁਛ ਹੋ ਰਿਹਾ ਤੁਸੀਂ ਖੋਹਾਂ ਦੀਆਂ ਆਮ ਗੱਲਾਂ ਹੋ ਰਹੀਆਂ ਨੇ, ਡਰੱਗਸ ਦੀਆਂ ਗੱਲਾਂ ਆਮ ਕੀਤੀਆਂ ਜਾ ਰਹੀਆਂ, ਬਹੁਤ ਥਾਵਾਂ ਐਸੀਆਂ ਨੇ ਜਿੱਥੇ ਲੋਕ ਆਮ ਕਹਿੰਦੇ ਨੇ ਵੀ ਰਾਤ ਨੂੰ ਤੁਸੀਂ ਘਰੋਂ ਬਾਹਰ ਨਹੀਂ ਨਿਕਲ ਸਕਦੇ, ਹਾਲਾਤ ਉਹ ਜਿਹੇ ਬਣ ਗਏ ਨੇ ਜੀ ਆਲਰੇਡੀ। ਸਰ ਇੱਕ ਗੱਲ ਹੋਰ ਕਹਿਣੀ ਚਾਹੂੰਗਾ ਇਹਦੇ ਬਾਰੇ ਤੇ ਲੋਕ ਵੀ ਆਪਣੇ ਲੋਕਾਂ ਦੀ ਸੋਚ ਪਤਾ ਨੀ ਕਹੀ ਜੀ ਜੀਬੋ ਗਰੀਬ ਹੈ ਜੀ ਪੰਜਾਬ ਚ, ਵੀ ਜੇ ਕਿਸੇ ਨੇ ਕੁੜੀ ਵਿਆਹਣੀ ਹੋਵੇ ਕਿਤੇ ਕਿਸੇ ਮੁੰਡੇ ਨੂੰ ਤੇ ਫੋਰ ਫਿਰ ਤਾਂ ਉਹਦੇ ਪੋਤੜੇ ਵੀ ਫੋਲ ਦਿੰਦੇ ਆ, ਮੜੀਆਂ ਤੱਕ ਵੀ ਜਾਂਦੇ ਆ, ਪਰ ਜਦੋਂ ਆਪਾਂ ਨੇ ਕਿਸੇ ਬੰਦੇ ਨੂੰ ਲੀਡਰ ਚੁਣਨਾ ਹੈ ਫਿਰ ਆਪਾਂ ਸਾਰਾ ਕੁਛ ਹੀ ਭੁੱਲ ਜਾਂਦੇ ਆ, ਬਿਲਕੁਲ, ਵੀ ਉਹ ਫਿਰ ਕੋਈ ਚੱਕਰ ਨੀ ਹੈਗਾ ਵੀ ਕੋਈ ਗੁੰਡਾ ਕੋਈ ਕੁਛ ਹੈ, ਠੀਕ ਹੈ ਜੀ, ਜਿਹੜੇ ਨਾਲ ਆਪਾਂ ਕੁੜੀ ਨੀ ਵਿਆਹ ਸਕਦੇ ਇੰਨੀ ਕੋਕੇਨ ਦੋਨੇ ਮੁੰਡੇ ਯੰਗ ਮੁੰਡੇ ਨੇ, ਅੱਗੇ ਵੀ ਆਪਾਂ ਗੱਲਾਂ ਕਰਦੇ ਨੇ ਵੀ ਇਹ ਕਿਹੜੇ ਪਾਸੇ ਨੂੰ ਜਾ ਰਹੇ ਨੇ, ਪਲੀਜ਼ ਹਰ ਵਾਰੀ ਜਦੋਂ ਪਹਿਲਾਂ ਖਬਰ ਆਈ ਸੀਗੀ ਜੀ ਉਦੋਂ ਨਾਂ ਨਹੀਂ ਸੀ ਆਏ, ਤੁਹਾਨੂੰ ਸੱਚੀ ਗੱਲ ਦੱਸੀਏ ਡਰ ਸੀਗਾ ਜਦੋਂ ਕਿਹਾ ਗਿਆ ਵੀ ਏਜ ਆ ਗਈ ਸੀਗੀ, ਸਾਨੂੰ ਡਰ ਸੀਗਾ ਵੀ ਕਿਤੇ ਇਹੀ ਨਾ ਹੋਵੇ, ਉਹ ਪ੍ਰੋਗਰਾਮ ਸ਼ੁਰੂ ਹੋਣ ਤੋਂ ਪਹਿਲਾਂ ਉਹਨਾਂ ਦੇ ਨਾਂ ਵੀ ਆ ਗਏ ਨੇ ਜੀ, ਆਪ ਨੂੰ ਵੀ ਸੰਗ ਆਉਂਦੀ ਹੈ ਜੀ, ਨਾਲੇ ਕਿਹੜੇ ਪਾਸੇ ਨੂੰ ਤੁਰੇ ਹੋਏ ਹੋ, ਇਸ ਪਾਸੇ 'ਚ ਕੋਈ ਫਾਇਦਾ ਨਹੀਂ ਹੈ, ਜਿਹੜੀ ਈਜ਼ੀ ਮਿਲੀਅਨ ਬਣਾਉਣੇ ਚਾਹੁੰਦੇ ਹੋ ਜੀ ਉਹਦੇ ਨਾਲ ਤੁਸੀਂ ਬਹੁਤ ਪਿੱਛੇ ਚਲੇ ਜਾਂਦੇ ਹੋ, ਜੇਲ੍ਹਾਂ ਹੋਣਗੀਆਂ ਤੁਹਾਡੇ ਰੈਕਰਡ 'ਤੇ ਆ ਜਾਣਾ, ਕਿਸੇ ਪਾਸੇ ਦੇ ਰਹਿਣਾ ਨਹੀਂ ਹੈ, ਤੁਸੀਂ ਪਲੀਜ਼ ਇਸ ਪਾਸੇ ਨੂੰ ਸੋਚੇ ਆਮ ਨਾ ਕਰੋ ਵੀ ਇਹ ਕੀ ਕੀਤਾ ਜਾ ਸਕਦਾ ਹੈਗਾ। ਬਿਲਕੁਲ ਜੀ, ਅਤੇ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਜਿਹੜਾ ਟਰੈਕਟਰ ਟ੍ਰੇਲਰ ਇਹ ਲੈ ਕੇ ਜਾ ਰਹੇ ਸੀ, ਇਹ ਟਰੈਕਟਰ ਟ੍ਰੇਲਰ ਮਿਲਟਨ ਦੀ ਇੱਕ ਕੰਪਨੀ ਹੈ, ਸੋ ਕੁੱਲ ਇਹਨਾਂ ਦੇ ਕੋਲੋਂ ਜੋ ਬਰਾਮਦ ਕੀਤੀ ਗਈ ਹੈ ਇਸ ਵਕਤ ਟਰੈਕਟਰ ਟ੍ਰੇਲਰ 'ਚੋਂ $12 million ਦੀ ਕੋਕੀਨ ਬਰਾਮਦ ਕੀਤੀ ਗਈ ਹੈ, ਜੋ ਕਿ 246 ਪਾਉਂਡ ਦੇ ਬਰਾਬਰ ਸੀ। ਸੋ ਇਹਨਾਂ ਦੋਵਾਂ ਨੂੰ ਇਸ ਵਕਤ ਗ੍ਰਿਫਤਾਰ ਕਰ ਲਿਆ ਗਿਆ ਹੈ, ਅਤੇ ਤੁਹਾਨੂੰ ਦੱਸ ਦਈਏ ਕਿ ਇਹਨਾਂ ਦੇ ਨਾਮ ਹੈਗੇ ਨੇ ਜੁਗਰਾਜਪ੍ਰੀਤ ਸਿੰਘ ਅਤੇ ਅਮਰਿੰਦਰ ਸਿੰਘ, ਜੋ ਕਿ ਬ੍ਰਾਂਪਟਨ ਦੇ ਰਹਿਣ ਵਾਲੇ ਨੇ, ਦੋਵਾਂ ਦੀ ਉਮਰ 22 ਸਾਲ ਦੇ ਕਰੀਬ ਹੈ। ਸੋ ਇਸ ਤੋਂ ਇਲਾਵਾ ਬ੍ਰਾਂਪਟਨ ਦੇ ਵਿੱਚ ਹੀ ਬੀਤੇ ਦਿਨ ਇੱਕ ਗੋਲੀਬਾਰੀ ਦੀ ਘਟਨਾ ਹੋਈ ਸੀ, ਜੋ ਕਿ ਟ੍ਰਿਪਲ ਕਰਾਊਨ ਡਰਾਈਵ ਅਤੇ ਏਅਰਪੋਰਟ ਰੋਡ 'ਤੇ ਹੋਈ ਸੀ। ਸੋ ਇਸ ਗੋਲੀਬਾਰੀ ਦੀ ਘਟਨਾ ਦੇ ਵਿੱਚ ਵੀ 2 ਪੰਜਾਬੀ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਪੁਲਿਸ ਨੇ ਇਹਨਾਂ ਦੇ ਵਿਰੁੱਧ ਵਾਰੰਟ ਜਾਰੀ ਕੀਤੇ ਸੀਗੇ। ਸੋ ਇਹਨਾਂ ਦਾ ਨਾਮ ਹੈ ਜੀ ਸਾਹਿਲ ਗਿੱਲ, ਜਿਨ੍ਹਾਂ ਦੀ ਉਮਰ ਹੈ 20 ਸਾਲ, ਅਤੇ ਦੂਜੇ ਨੇ ਦਵਿੰਦਰ ਗਿੱਲ, ਜਿਨ੍ਹਾਂ ਦੀ ਉਮਰ ਹੈ 22 ਸਾਲ। ਦੋਨਾਂ ਦੀ ਉਮਰ ਤਕਰੀਬਨ 19 ਹੋਈ ਜੀ, ਬਹੁਤ ਇਸ ਗੱਲ ਨੂੰ ਆਪ ਨੂੰ ਦੱਸਦਿਆਂ ਨੂੰ ਸੰਗ ਆਉਂਦੀ ਹੈ ਜੀ, ਪਰ ਜੇ ਅਸੀਂ ਨਹੀਂ ਦੱਸਦੇ ਤਾਂ ਵੀ ਗੱਲ ਗਲਤ ਹੈਗੀ ਆ, ਕਿਹੜੇ ਪਾਸੇ ਨੂੰ ਜਾ ਰਹੇ ਹੈਗੇ ਅਸੀਂ ਜਿਹੜੇ ਖਾਸ ਕਰਕੇ ਸਾਡੀ ਯੂਥ ਹੈਗਾ, ਅਸੀਂ ਇਹਨਾਂ ਚੰਗੇ ਮੁਲਕਾਂ 'ਚ ਆਏ ਸੀ, ਆਪਦਾ ਭਵਿੱਖ ਬਣਾਉਣ ਵਾਸਤੇ ਆਏ ਸੀਗੇ, ਜਿਹੜਾ ਭਵਿੱਖ ਆਏ ਤਾਂ ਹੋਰ ਪਾਸੇ ਨੂੰ ਤੁਰਿਆ ਜਾ ਰਿਹਾ, ਅਫਸੋਸ ਹੁੰਦਾ ਇਸ ਗੱਲ ਦਾ ਵੀ ਸਾਡੇ ਤੋਂ ਕਿੱਥੇ ਕੁ ਜਿਹੀਆਂ ਗਲਤੀਆਂ ਹੋ ਗਈਆਂ ਹੈਗੀਆਂ ਨੇ ਜਿਹੜੇ ਇਸ ਪਾਸੇ ਨੂੰ, ਜਾਂ ਮੇ ਬੀ ਸਾਡੇ 'ਚੋਂ ਕੁਛ ਐਸੇ ਹੈਗੇ ਨੇ ਜਿਹੜੇ ਫਲੈਸ਼ਿੰਗ ਲਾਈਫ ਦਿਖਾ ਰਹੇ ਨੇ ਵੀ ਇਹੋ ਜਿਹਾ ਕੁਛ ਹੈਗਾ, ਕੁਛ ਉਹ ਕਿਸੇ ਨੇ ਕੁਛ ਕੰਮ ਕੀਤਾ ਹੋਏਗਾ, ਕਈ ਨਹੀਂ ਫੜੇ ਜਾਂਦੇ, ਕਈਆਂ ਨੂੰ ਲੱਗਦਾ ਕਿ ਹਾਂ ਜੇ ਉਹ ਨਹੀਂ ਫੜੇਗਾ ਤਾਂ ਮੈਂ ਵੀ ਨਹੀਂ ਫੜਿਆ ਜਾਣਾ, ਬਟ ਆਹ ਜਿਹੜੇ ਹਥਿਆਰਾਂ ਵਾਲੇ ਪਾਸੇ ਨੂੰ ਤੁਰ ਪਏ ਆ, ਡਰਗਸ ਵਾਲੇ ਪਾਸੇ ਨੂੰ ਤੁਰ ਪਏ ਆ, ਬਹੁਤ ਬਹੁਤ ਮਾੜੀ ਗੱਲ ਹੈਗੀ। ਗੋਲੀਬਾਰੀ ਇੰਨਾ ਜ਼ਿਆਦਾ ਵੱਧ ਚੁੱਕਿਆ, ਖਾਸ ਤੌਰ 'ਤੇ ਜੇ ਅਸੀਂ GTA ਦੀ ਗੱਲ ਕਰੀਏ, ਗੱਲ ਦੇ ਉੱਤੇ ਰੋਡ ਰੇਜ ਦੇ ਮਾਮਲਿਆਂ ਦੇ ਵਿੱਚ ਗੋਲੀਬਾਰੀ ਵੱਧ ਰਹੀ ਆ, ਇੱਕ ਦੂਜੇ ਦੇ ਨਾਲ ਕੋਈ ਰੰਜਿਸ਼ ਹੈ ਤਾਂ ਗੋਲੀਆਂ ਚੱਲ ਰਹੀਆਂ ਨੇ, ਛੋਟੀ ਛੋਟੀਆਂ ਲੜਾਈਆਂ ਦੇ ਵਿੱਚ ਰੰਜਿਸ਼ਾਂ ਚੱਲ ਰਹੀਆਂ ਨੇ, ਉਹਦੇ ਵਿੱਚ ਵੀ ਗੋਲੀਬਾਰੀ ਹੋ ਰਹੀ ਆ, ਘੱਟੋ ਘੱਟ ਹਰ ਰੋਜ਼ ਕੋਈ ਨਾ ਕੋਈ ਗੋਲੀਬਾਰੀ ਦੀ ਘਟਨਾ ਸਾਹਮਣੇ ਆ ਰਹੀ ਆ, ਅਤੇ ਇਹਦੇ ਵਿੱਚੋਂ ਬਹੁਤੇ ਪੰਜਾਬੀ ਮੂਲ ਦੇ ਵੀ ਵਿੱਚ ਸ਼ਾਮਿਲ ਹੋ ਰਹੇ ਨੇ। ਅਸੀਂ ਕੁਛ ਸਮਾਂ ਹੁੰਦਾ ਸੀਗਾ, ਅਸੀਂ ਹਜੇ ਵੀ ਐਵੇਂ ਹਾਂ, ਅਸੀਂ ਬਹੁਤ ਥੋੜ੍ਹੇ ਜਿਹੇ ਆਏ ਹੈਗੇ ਆ, ਅਸੀਂ ਕਾਨੂੰਨ ਨੂੰ ਮੰਨਣ ਵਾਲੇ ਲੋਕ ਹੈ, ਪਰ ਸਾਡੇ ਵਿੱਚੋਂ ਕੁਛ ਕੁਛ ਜਿਹੜੀ ਜਿਹਨੂੰ ਕਾਂਗਿਆਰੀ ਕਹਿੰਦੇ ਆ ਅਜਿਹੀਆਂ ਹੈਗੀਆਂ ਨੇ, ਜਿਹਦੇ ਕਰਕੇ ਆਹ ਕੁਛ ਹੋ ਰਿਹਾ, ਹਲੇ ਪ੍ਰੂਵ ਨਹੀਂ ਜੀ ਹੋਏ, ਠੀਕ ਹੈ ਇਹ ਗੱਲ ਕਹੀ ਜਾ ਸਕਦੀ ਹੈ ਕਿ ਦੋਸ਼ ਹਲੇ ਸਾਬਤ ਨਹੀਂ ਹੋਏ, ਪਰ ਫੜੇ ਅਸੀਂ ਜ਼ਰੂਰ ਗਏ ਇਹਨਾਂ ਮਾਮਲਿਆਂ ਦੇ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ, ਕਿੱਥੋਂ ਬੋਲ ਰਹੇ ਹੋ ਜੀ? ਸਤਿ ਸ਼੍ਰੀ ਅਕਾਲ ਜੀ, ਡਾਕਟਰ ਸਾਹਿਬ ਜੀ, ਮੈਂ ਸਤਿ ਸ਼੍ਰੀ ਅਕਾਲ ਜੀ, ਬ੍ਰਾਂਪਟਨ ਤੋਂ ਬੋਲ ਰਿਹਾ, ਕੁਲਦੀਪ ਜੀ, ਸਵਾਗਤ ਹੈ ਜੀ। ਹਾਂਜੀ, ਆਪਣੇ ਘੁੰਮਣ ਨੂੰ ਵੀ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹਾਂ ਜੀ ਡਾਕਟਰ ਸਾਹਿਬ, ਇਹ ਜਿਹੜੇ ਨਾ ਆਪਣੇ ਹਾਲਾਤ ਜਿਹੜੇ ਆਪਾਂ ਵੈਸੇ ਜਾਣਦੇ ਰਹੀ ਦਾ ਪੰਜਾਬ ਚ, ਜੇ ਤੁਸੀਂ ਠੀਕ ਆ ਇੰਨੇ ਮਾੜੇ ਨੀ, ਓਕੇ, ਬਸ ਥੋੜੇ ਜਿਹੇ ਪ੍ਰਕੋਸ਼ਨ ਲੈਣੇ ਪੈਂਦੇ ਆ,
ਫਿਰ ਇੰਨੇ ਮਾੜੇ ਨੀ ਹੁਣ ਜਿਹੜਾ ਗਲਤ ਕੰਮ ਜਿਹਨੇ ਕਰਨਾ ਉਹਨੇ ਤਾਂ ਕਰਨਾ ਹੀ ਆ ਉਹ ਤਾਂ ਸਿਮਿਲਰ ਹੀ ਆ ਜੀ ਬ੍ਰਾਂਟਨ ਨੂੰ ਜੇ ਆਪਾਂ ਕੰਪੇਅਰ ਕਰੀਏ ਨਾ ਜੀ ਜੀ ਕੋਈ ਬਹੁਤਾ ਫਰਕ ਨੀ ਜਿੰਨੀਆਂ ਕੁ ਮਤਲਬ ਇੱਥੇ ਲੁੱਟ ਲਟਈਆ ਮਾਰ ਮਰਈਆ ਆਹ ਡਰੱਗ ਤੁਸੀਂ ਹੁਣੇ ਨਿਊਜ਼ ਦੇ ਕੇ ਹਟੇ ਹੋ ਹਨਾ ਚਲਦੀ ਬਸ ਦੇ ਵਿਚ ਰੇਪ ਹੋਇਆ ਫਰਕ ਜ਼ਰੂਰ ਹੈਗਾ ਜੀ ਪਰ ਇੰਨਾ ਜ਼ਰੂਰ ਹੈ ਕਿ ਇੱਥੇ ਕਾਨੂੰਨ ਫਿਰ ਵੀ ਕੁਛ ਸੁਣ ਲੈਂਦਾ ਤੁਹਾਨੂੰ ਉੱਥੇ ਹਾਲਾਤ ਐਸੇ ਨੇ ਕਿ ਜਿਹਦਾ ਤਕੜੇ ਦਾ 70-20 ਆਮ ਇਹ ਗੱਲ ਉੱਥੇ ਹੁੰਦੀ ਹੈ ਕਿ ਨਹੀਂ ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ ਹਾਂਜੀ ਹਾਂਜੀ ਪਰ ਤੂੰ ਜਾਣ ਦੀ ਜੇ ਕਹਿ ਦੀਏ ਨਾ ਕਿ ਹਾਲਾਤ ਵੀ ਜਿਵੇਂ ਮਤਲਬ ਜਮਾ ਹੀ ਮਾੜੇ ਉਹ ਗੱਲ ਨੀ ਹੈ ਉਹ ਤਾਂ ਇੰਨਾ ਤਾਂ 1984 ਬਣੇ ਸੀਗਾ ਜੀ ਹੁਣ ਤਾਂ ਆਪਦਾ ਵਧੀਆ ਆਪਦਾ ਥੈਂਕ ਯੂ ਲੋਕ ਰੋਟੀ ਖਾਂਦੇ ਆ ਮਿਹਰਬਾਨੀ ਜੀ ਸੋ ਨਾਈਸ ਥੈਂਕ ਯੂ ਜੀ ਥੈਂਕਸ ਫੋਰ ਕਾਲਿੰਗ ਥੈਂਕ ਯੂ ਕਾਲ ਕਰਨ ਲਈ ਅੱਗੇ ਵੀ ਕਰਦੇ ਰਿਹਾ ਕਰੋ ਸਤਿ ਸ੍ਰੀ ਅਕਾਲ ਜੀ ਕਿੱਥੋਂ ਬੋਲੋ ਕੀ ਕਹਿਣਾ ਚਾਹੁੰਦੇ ਹੋ ਹੈਲੋ ਮੈਂ ਬ੍ਰੈਂਪਟਨ ਤੋਂ ਬੋਲ ਰਿਹਾ ਮੈਂ ਜਾਂਦਾ ਸੀਗਾ ਤੁਸੀਂ ਪਹਿਲਾਂ ਖਬਰਾਂ ਸਾਰੀਆਂ ਪਹਿਲਾਂ ਦੱਸ ਦਿਓ ਗੋਲੀਬਾਰੀ ਦੀਆਂ ਘਟਨਾਵਾਂ ਹੋਈਆਂ ਨੇ ਥੋੜਾ ਜਿਹਾ ਅੱਗੇ ਵਧੀਏ ਭਾਰਤ ਨੇ ਫਲਾਈਟਸ ਦੇ ਉੱਤੇ ਐਕਸਟੈਂਸ਼ਨ ਵਧਾ ਦਿੱਤੀ ਹੈ ਹਜੇ ਫਲਾਈਟਾਂ ਨਹੀਂ ਚੱਲ ਸਕਣਗੀਆਂ ਨਾ ਹੀ ਆ ਸਕਣਗੀਆਂ ਪਰ ਕੁਝ ਫਲਾਈਟਸ ਦੀ ਜਿਹੜੀ ਮਨਜ਼ੂਰੀ ਪਹਿਲਾਂ ਦਿੱਤੀ ਹੋਈ ਸੀ ਉਹ ਬਰਕਰਾਰ ਰਹਿਣਗੀਆਂ ਬਾਕੀ ਖਬਰ ਸਰ ਤੁਸੀਂ ਬਿਲਕੁਲ ਜੀ ਇਹ 15 December ਤੋਂ ਫਲਾਈਟਾਂ ਖੋਲ੍ਹ ਦੇਣੀਆਂ ਸੀਗੀਆਂ ਜੀ ਭਾਰਤ ਸਰਕਾਰ ਨੇ ਪਹਿਲਾਂ ਐਲਾਨ ਕਰ ਦਿੱਤਾ ਸੀਗਾ ਜੀ ਨਵਾਂ ਐਲਾਨ ਆ ਗਿਆ ਜੀ ਬੰਦ ਨੇ ਜੀ ਉਹ ਜੋ ਕੁਛ ਇਸ ਵੇਲੇ ਚੱਲ ਰਿਹਾ ਜਿੰਨਾ ਕੁਛ ਹੈਗਾ ਉਹ ਉਵੇਂ ਰਹੇਗਾ ਜਿਹੜੇ ਕੰਟਰੀਜ਼ ਦੇ ਨਾਲ ਉਹਨਾਂ ਨੇ ਬਬਲ ਕ੍ਰੀਏਟ ਕੀਤਾ ਕੈਨੇਡਾ ਦੇ ਨਾਲ ਵੀ ਹੈਗਾ ਯੂਕੇ ਨਾਲ ਵੀ ਹੈਗਾ ਯੂ ਐੱਸ ਨਾਲ ਵੀ ਹੈਗਾ ਹੋਰ ਬਥੇਰੇ ਕੰਟਰੀ ਨੇ ਜਿਨ੍ਹਾਂ ਦੇ ਨਾਲ ਬਬਲ ਕ੍ਰੀਏਟ ਕੀਤਾ ਹੈ ਉਹਨਾਂ ਨਾਲ ਫਲਾਈਟਸ ਉਵੇਂ ਚੱਲਦੀਆਂ ਰਹਿਣਗੀਆਂ ਸੋ ਪਲੀਜ਼ ਕਾਲ ਨਾ ਕਰੇ ਵੀ ਇੰਡੀਆ ਨੂੰ ਚੱਲਦੀਆਂ ਕਿ ਨਹੀਂ ਚੱਲਦੀਆਂ ਕੈਨੇਡਾ ਚੱਲ ਰਹੀਆਂ ਨੇ ਜੀ US ਤੋਂ ਵੀ ਚੱਲ ਰਹੀਆਂ ਯੂਕੇ ਤੋਂ ਵੀ ਚੱਲ ਰਹੀਆਂ ਨੇ ਸੋ ਪਲੀਜ਼ ਬਾਕੀ ਜਿਹੜੀਆਂ ਨਵਾਂ ਥਾਵਾਂ 'ਤੇ ਖੁੱਲ੍ਹਾ ਸਾਰੇ ਕੰਟਰੀਜ਼ ਨੂੰ ਜਿਹੜੀਆਂ ਫਲਾਈਟਸ ਖੁੱਲ੍ਹ ਜਾਣੀਆਂ ਸੀਗੀਆਂ ਉਹ ਇੰਡੀਅਨ ਗਵਰਨਮੈਂਟ ਨੇ ਬੰਦ ਕਰ ਦਿੱਤੀਆਂ ਨੇ 31 January 2022 ਤੱਕ ਉਸ ਤੋਂ ਬਾਅਦ ਸੋਚਿਆ ਜਾਵੇਗਾ ਕਿ ਉਹ ਫਲਾਈਟਸ ਖੁੱਲ੍ਹਣੀਆਂ ਨੇ ਜਾਂ ਨਹੀਂ ਖੁੱਲ੍ਹਣੀਆਂ ਨੇ ਕਿਉਂਕਿ ਜਿਹੜਾ ਨਵਾਂ ਵੇਰੀਐਂਟ ਆਇਆ ਇਹਨੂੰ ਮੱਦੇਨਜ਼ਰ ਰੱਖਦੇ ਹੋਏ ਸਰਕਾਰ ਨੇ ਨਵਾਂ ਫੈਸਲਾ ਲਿਆ ਬਿਲਕੁਲ ਜੀ ਸੋ ਸਾਨੂੰ ਕਾਲਸ ਇਸ ਲਈ ਨਾ ਕਰਿਓ ਕਿ ਕਿਹੜੀ ਫਲਾਈਟ ਚੱਲਦੀ ਹੈ ਕਿਹੜੀ ਨਹੀਂ ਹੁਣ ਤੱਕ ਜੋ ਹਾਲਾਤ ਸੀਗੇ ਜਿੰਨੀਆਂ ਕੁ ਫਲਾਈਟਸ ਚੱਲਦੀਆਂ ਸੀ ਜਿਹੜੇ ਜਿਹੜੇ ਦੇਸ਼ਾਂ ਨੂੰ ਜਾ ਰਹੀਆਂ ਸੀ ਜਾਂ ਜਿਹੜੇ ਦੇਸ਼ਾਂ ਤੋਂ ਆ ਰਹੀਆਂ ਸੀ ਉਹੀ ਚੱਲਣਗੀਆਂ 15 December ਤੋਂ ਕਿਹਾ ਜਾ ਰਿਹਾ ਸੀ ਕਿ ਸ਼ਾਇਦ ਫਲਾਈਟਸ ਸਾਰੀਆਂ ਖੋਲ੍ਹ ਦਿੱਤੀਆਂ ਜਾਣਗੀਆਂ ਪਰ ਨਹੀਂ ਖੁੱਲ੍ਹਣਗੀਆਂ ਸੋ ਹੁਣ ਹਜੇ ਉਸੇ ਤਰੀਕੇ ਨਾਲ ਹੀ ਸਭ ਕੁਛ ਚੱਲੇਗਾ ਭਾਰਤ ਦੀ ਹੀ ਇੱਕ ਹੋਰ ਗੱਲ ਕਰ ਲਈਏ ਜੀ ਚੀਨ ਦਾ ਡਿਪਲੋਮੈਟ ਦੇ ਵੱਲੋਂ ਬਾਈਕਾਟ ਤਾਂ ਕਰ ਦਿੱਤਾ ਗਿਆ ਬਾਕੀ ਸਾਰੇ ਦੇਸ਼ਾਂ ਵਾਲੀਆਂ ਚਾਹੇ ਉਹ US ਹੋਵੇ ਆਸਟ੍ਰੇਲੀਆ ਹੋਵੇ UK ਹੋਵੇ ਕੈਨੇਡਾ ਹੋਵੇ ਪਰ ਭਾਰਤ ਇਸ ਚੀਜ਼ 'ਚ ਸ਼ਾਮਿਲ ਨਹੀਂ ਹੈ ਭਾਰਤ ਆਪਣੇ ਡਿਪਲੋਮੈਟਸ ਭੇਜ ਰਿਹਾ ਭਾਰਤ ਤੋਂ US ਨੂੰ ਆਸ ਸੀ ਵੀ ਸ਼ਾਇਦ ਇਹ ਹੋਵੇ ਪਰ ਹੁਣੇ ਪੁਟਿਨ ਦਾ ਗੇੜਾ ਲੱਗਿਆ ਤਾਂ ਉਹਦਾ ਸ਼ਾਇਦ ਉਹਦਾ ਅਸਰ ਹੋ ਸਕਦਾ ਜਾਂ ਵੈਸੇ ਡਿਪਲੋਮੇਸੀ 'ਚ ਵੱਖਰੇ ਵੱਖਰੇ ਫੈਸਲੇ ਕਰਨੇ ਪੈਂਦੇ ਆ ਉਹਦੇ ਵਿੱਚ ਜਿਹੜਾ ਭਾਰਤ ਆ ਉਹਨੇ ਫੈਸਲਾ ਇਹ ਲਿਆ ਕਿ ਉਹਨਾਂ ਦੀ ਜਿਹੜੀ ਡਿਪਲੋਮੈਟਿਕ ਜਿਹੜਾ ਬਾਈਕਾਟ ਬਾਕੀ ਦੇਸ਼ਾਂ ਨੇ ਕੀਤਾ ਵੈਸਟਰਨ ਕੰਟਰੀਜ਼ ਕਰ ਰਹੇ ਉਹ ਨਹੀਂ ਕਰੇਗਾ ਜੀ ਉਹ ਫੁੱਲ ਫਲੈਸ਼ਡ ਉਹਨਾਂ 'ਚ ਜਾਵੇਗਾ ਵੈਸੇ ਇੱਕ ਬੰਦਾ ਕੁਆਲੀਫਾਈ ਕੀਤਾ ਜੀ ਵਿੰਟਰ ਗੇਮਸ ਵਾਸਤੇ ਇੰਡੀਆ ਦਾ ਜੀ ਕਸ਼ਮੀਰ ਤੋਂ ਹੈ ਜੀ ਉਹ ਬੰਦਾ ਆਰਫ ਖਾਨ ਆ ਜੀ ਉਹਦਾ ਇੱਕੋ ਹੀ ਕੁਆਲੀਫਾਇਰ ਹੈ ਅਤੇ ਉਹ ਅਟੈਂਡ ਕਰਨ ਜਾ ਰਿਹਾ ਜੀ ਜਿਹੜੀਆਂ ਬੇਜਿੰਗ ਵਾਲੀਆਂ ਵਿੰਟਰ ਓਲੰਪਿਕਸ ਨੇ ਉਹ ਭਾਰਤ ਨੂੰ ਰਿਪ੍ਰੈਜ਼ੈਂਟ ਕਰੇਗਾ ਜੀ ਬਿਲਕੁਲ ਜੀ ਤੇ ਕਾਲਰ ਜੁੜ ਗਏ ਨੇ ਕਾਲ ਲੈ ਲਈਏ ਜ਼ਰੂਰ ਜੀ ਸਤਿ ਸ਼੍ਰੀ ਅਕਾਲ ਜੀ ਕਿੱਥੋਂ ਬੋਲ ਰਹੇ ਹੋ ਕੀ ਕਹਿਣਾ ਚਾਹੁੰਦੇ ਹੋ ਬੇਟਾ ਮੈਂ ਸਰਮੁਖ ਪੈਣੀ ਬੋਲ ਰਿਹਾ ਤੁਹਾਨੂੰ ਤਾਂ ਫੋਨ ਕਰਿਆ ਵੀ ਫਲੈਟਾਂ ਦੇ ਬਾਰੇ ਗੱਲ ਕਰਦੇ ਸੀ ਮੇਰਾ ਰਿਲੇਟਿਵ ਆਇਆ ਮਾਲਕ ਦੀ ਮੀਨ ਉਹ ਮੇਰਾ ਕੁੜਮ ਤੋਂ ਕੁੜਮ ਨਹੀਂ ਜਾਂਦੇ ਉਹ ਰਾਤੀ ਆਏ ਆ ਸਿੱਧੇ ਕਹਿੰਦੇ ਵੀ ਪਤਾ ਨਾਲ ਇੱਕ ਜਗ੍ਹਾ ਫਲੈਟ ਤੇ ਇੰਨਾ ਫਿਰ ਮੈਂ ਗੱਲਬਾਤ ਹੋਈ ਨੀ ਜਿੰਨੀਆਂ ਕੁ ਫਲਾਈਟਸ ਨੇ ਸਾਰੇ ਮੁਲਕਾਂ ਨੂੰ ਖੁੱਲ ਜਾਣਗੀਆਂ ਪਰ ਅਜੇ ਜਿੰਨੀਆਂ ਲਿਮਿਟਿਡ ਫਲਾਈਟਸ ਚੱਲ ਰਹੀਆਂ ਨੇ ਲਿਮਿਟਿਡ ਹੀ ਰਹਿਣਗੀਆਂ ਜੀ ਬਿਲਕੁਲ ਸਰ ਅਗਲੀ ਖਬਰ ਵੱਲ ਵਧੀਆ ਬਾਈਕਾਟ ਤਾਂ ਭਾਰਤ ਨਹੀਂ ਕਰ ਰਿਹਾ ਪਰ ਚੀਨ ਨੇ ਜ਼ਰੂਰ ਦੋ ਟੁਕ ਜਵਾਬ ਦੇ ਦਿੱਤਾ ਆ ਕਿ ਜਿਹੜੇ ਜਿਹੜੇ ਮੁਲਕਾਂ ਨੇ ਡਿਪਲੋਮੈਟਸ ਨੇ ਬਾਈਕਾਟ ਕੀਤਾ ਵਿੰਟਰ ਓਲੰਪਿਕਸ ਦਾ
ਸੋ ਨਤੀਜੇ ਭੁਗਤਣ ਲਈ ਤਿਆਰ ਹੈ। ਆਸਟ੍ਰੇਲੀਆ ਬ੍ਰਿਟੇਨ ਨੂੰ ਤਾਂ ਸਿੱਧਾ ਹੀ ਕਿਹਾ ਜੀ, ਮੇਰੇ ਖਿਆਲ ਸਾਨੂੰ ਵੀ ਸੁਨੇਹਾ ਆ ਜਾਏਗਾ, ਕੈਨੇਡਾ ਨੂੰ ਵੀ ਆ ਜਾਏਗਾ, ਯੂ ਐਸ ਨੂੰ ਤਾਂ ਕਹਿਣਾ ਹੀ ਕਹਿਣਾ ਸੀਗਾ ਉਹਨੇ ਵੀ ਸਭ ਨੂੰ ਇਹ ਇੱਕ ਤਰੀਕੇ ਨਾਲ ਜੀ ਇਹ ਧਮਕੀ ਦਿੱਤੀ ਹੈ ਚਾਈਨਾ ਨੇ ਵੀ ਜਿਹੜੇ ਸਾਡੇ ਨਾਲ ਬਾਈਕਆਊਟ ਕਰ ਰਹੇ ਉਹਨਾਂ ਨੂੰ ਨਤੀਜੇ ਭੁਗਤਣੇ ਪੈਣਗੇ। ਪਰ ਚਾਈਨਾ ਜੋ ਕੁਛ ਆਪ ਕਰ ਰਿਹਾ ਹੈਗਾ, ਯੂ ਐਸ ਹੁਣ ਉਹਦੇ ਦੇ ਰਿਹਾ ਜੀ ਸਬੂਤ ਦੇ ਰਿਹਾ ਹੈਗਾ, ਜਿਹੜੇ ਏਰੀਏ 'ਚ ਵੀਗਰਸ ਰਹਿੰਦੇ ਨੇ ਉਸ ਏਰੀਏ ਦੇ ਵਿੱਚ ਜੈਨੋਸਾਈਡ ਹੋ ਰਿਹਾ। ਇਹ ਗੱਲਾਂ ਇਕੱਲਾ ਯੂ ਐਸ ਨਹੀਂ ਕਰ ਰਿਹਾ, ਬਾਕੀ ਹੋਰ ਕੰਟਰੀਜ਼ ਵੀ ਇਹਨਾਂ ਮਾਮਲੇ 'ਚ ਕਰ ਰਹੇ ਨੇ। ਔਰ ਉਸ ਜਿਹੜੇ ਏਰੀਏ ਦੇ ਵਿੱਚ ਵੀਗਰਸ ਨੇ ਰਹਿੰਦੇ ਨੇ ਉੱਥੇ ਜੋ ਵੀ ਪ੍ਰੋਡਕਸ਼ਨ ਹੋ ਰਹੀ ਹੈ ਉਸ ਚੀਜ਼ ਦਾ ਅੱਜ ਯੂ ਐਸ ਨੇ ਬਾਈਕਾਟ ਕਰਤਾ ਵੀ ਉੱਥੇ ਜਿਹੜੀਆਂ ਵੀ ਚੀਜ਼ਾਂ ਆਇਆ ਕਰਨਗੀਆਂ ਅਸੀਂ ਉਹਨਾਂ ਦਾ ਬਾਈਕਾਟ ਕਰਦੇ ਹਾਂ। ਸੋ ਅਸਿੱਧੇ ਢੰਗ ਨਾਲ ਚਾਈਨਾ ਨੂੰ ਇਸ ਗੱਲ ਦਾ ਵੀ ਨੁਕਸਾਨ ਹੋਣਾ ਸ਼ੁਰੂ ਹੋ ਜਾਏਗਾ ਜੀ। ਚਾਈਨਾ ਨੂੰ ਵੀ ਆਪਦੀਆਂ ਜਿਹੜੀਆਂ ਹਾਲਤਾਂ ਨੇ ਉਹ ਜ਼ਰੂਰ ਤਰਨ ਸੁਧਾਰਨੀਆਂ ਪੈਣਗੀਆਂ, ਕਿਉਂਕਿ ਜਦ ਚਲੋ ਤੁਸੀਂ ਮੇਰੇ 'ਤੇ ਦੋਸ਼ ਲਾਉਂਦੇ ਹੋ ਵੀ ਆਹ ਕਰ ਰਹੇ ਹੋ ਤੁਸੀਂ ਮੈਂ ਤੁਹਾਨੂੰ ਦਿਖਾ ਨਾ, ਅੱਜ ਭਾਈ ਦੇਖ ਲਓ ਜਿਹੜਾ ਗੱਲ ਤੁਸੀਂ ਕਹਿ ਰਹੇ ਹੋ ਤਾਂ ਹੈ ਨਹੀਂ ਕਿ ਤੁਸੀਂ ਦਿਖਾਓ, ਦਿਖਾ ਕਿਉਂ ਨਹੀਂ ਰਿਹਾ, ਉਸ ਏਰੀਏ 'ਚ ਕਿਸੇ ਨੂੰ ਵੰਡ ਕਿਉਂ ਨਹੀਂ ਦਿੱਤਾ ਜਾ ਰਿਹਾ। ਸੋ ਸਮਥਿੰਗ ਇਜ਼ ਹੈਪਨਿੰਗ ਨੈਚੁਰਲੀ ਆ। ਉਸ ਜਿਹੜਾ ਵੀਗਰਸ ਲੋਕ ਨੇ ਉਹ ਮੁਸਲਿਮ ਧਰਮ ਨਾਲ ਸੰਬੰਧਿਤ ਨੇ ਔਰ ਉਹਨਾਂ ਦੀ ਉਹ ਜਿਹੜੇ ਸਬਜ ਕਿਹਾ ਜਾ ਰਿਹਾ ਕਈਆਂ ਸਾਲਾਂ ਤੋਂ ਹੋ ਰਿਹਾ, ਇਹ ਨਵੀਂ ਗੱਲ ਨਹੀਂ ਹੈਗੀ। ਔਰ ਨਸਲਕੁਸ਼ੀ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ ਔਰ ਹੁਣ ਇਹ ਇਸ਼ੂ ਬਣ ਚੱਲਿਆ। ਪਹਿਲਾਂ ਕਿਸੇ ਨੇ ਯੂ ਐਸ ਨੇ ਨਹੀਂ ਚੁੱਕਿਆ, ਕਿਸੇ ਹੋਰ ਕੰਟਰੀ ਨੇ ਚੁੱਕਿਆ, ਵੀਗਰਸ ਦੀ ਕੋਈ ਗੱਲ ਹੀ ਨਹੀਂ ਕੀਤੀ। ਆਹ 2 ਸਾਲ ਹੋਏ ਨੇ ਤੈਨੂੰ ਸੱਜ ਤੋਂ ਬਹੁਤ ਹੀ ਜ਼ਿਆਦਾ ਗੱਲ ਸ਼ੁਰੂ ਹੋਈ ਹੋਈ ਹੈ ਔਰ ਚਾਈਨਾ ਨੂੰ ਇਸ ਗੱਲ ਨੂੰ ਜ਼ਰੂਰ ਦਿਖਾਉਣਾ ਚਾਹੀਦਾ, ਦੱਸਣਾ ਚਾਹੀਦਾ ਵੀ ਨਹੀਂ ਅਸੀਂ ਇੱਕ ਅੱਜ ਕੱਲ੍ਹ ਤਾਂ ਮੀਡੀਆ ਤੁਹਾਨੂੰ ਸਭ ਦੇ ਕੋਲ ਆ। ਉਹ ਇੱਕ ਲੜਕੀ ਹੈ ਉਹ ਦਿਖਾਈ ਸੀ ਮਾੜੀ ਜੀ ਉਦੋਂ, ਉਹ ਵੀ ਨਹੀਂ ਦਿਖਾਈ ਜਿਹੜੀ ਟੈਨਿਸ ਸਟਾਰ ਹੈਗੀ ਆ 35 ਸਾਲਾਂ ਦੀ ਆ। ਇੱਕ ਵਾਰੀ ਉਹਦੀ ਸ਼ਕਲ ਦਿਖਾਈ ਉਸ ਤੋਂ ਬਾਅਦ ਉਹ ਵੀ ਨਹੀਂ ਦਿਖਾਈ। ਹੁਣ ਓਲੰਪਿਕ ਦੇ ਵਿੱਚ ਇਸ ਗੱਲ ਦਾ ਰੌਲਾ ਪਏਗਾ, ਪਏਗਾ ਚਾਈਨਾ ਨੂੰ ਇਸ ਗੱਲ ਦਾ ਜਿਹੜਾ ਅਫਜ਼ਾਨਾ ਤਾਂ ਭੁਗਤਣਾ ਪਏਗਾ ਜੀ। ਬਿਲਕੁਲ ਜੀ। ਯੂਕੇ ਦੀ ਥੋੜ੍ਹੀ ਜਿਹੀ ਖਬਰ ਸਾਂਝੀ ਕਰ ਲਈਏ। ਯੂਕੇ ਅਤੇ ਭਾਰਤ ਦੇ ਨਾਲ ਸੰਬੰਧਿਤ ਮਾਮਲਾ ਆ ਜੀ। ਤੁਹਾਨੂੰ ਦੱਸ ਦਈਏ ਕਿ ਕੁਲਦੀਪ ਸਿੰਘ ਜਿਨ੍ਹਾਂ ਉੱਤੇ ਕੁਝ ਮਾਮਲੇ ਦਰਜ ਕੀਤੇ ਗਏ ਸੀ ਅਤੇ ਕਿਹਾ ਜਾ ਰਿਹਾ ਸੀ ਕਿ ਇਹ ਖਾਲਿਸਤਾਨੀ ਸਮਰਥਕ ਨੇ, ਭਾਰਤ ਨੇ ਇਹਨਾਂ ਨੂੰ ਸਪੁਰਦਗੀ ਦੀ ਮੰਗ ਕੀਤੀ ਸੀ ਯੂਕੇ ਤੋਂ, ਜੋ ਕਿ ਯੂਕੇ ਅਦਾਲਤ ਨੇ ਖਾਰਜ ਕਰ ਦਿੱਤੀ ਹੈ। ਕੁਲਦੀਪ ਸਿੰਘ ਹੈ ਜੀ, ਕੀਪਾ ਸਿੱਧੂ ਕਹਿੰਦੇ ਆ ਜੀ ਦੂਸਰਾ ਨਾਮ ਇਹਦਾ ਇਹ ਹੈ ਜੀ। ਇਹ ਇੰਗਲੈਂਡ ਦੇ ਵਿੱਚ 2015 ਦੇ ਵਿੱਚ ਇਲੀਗਲ ਤੌਰ 'ਤੇ ਉੱਥੇ ਦਾਖਲ ਹੋਇਆ ਸੀਗਾ ਜੀ, ਬਾਅਦ 'ਚ ਫੜਿਆ ਗਿਆ ਹੈਗਾ ਜੀ। ਅਤੇ ਹੁਣ ਜਿਹੜੀ ਗਵਰਨਮੈਂਟ ਆਫ ਇੰਡੀਆ ਉਹ ਇਹਨੂੰ ਮੰਗ ਰਹੀ ਆ, ਉਹਨੂੰ ਕਹਿ ਰਹੀ ਹੈ ਕਿ ਇਹ ਖਾਲਿਸਤਾਨ ਜ਼ਿੰਦਾਬਾਦ ਫੋਰਸ ਦਾ ਮੈਂਬਰ ਹੈਗਾ ਜੀ। ਔਰ ਉਹਦੇ ਵਿੱਚ ਇਹਦੇ 'ਤੇ ਦੋਸ਼ ਇਹ ਹੈਗਾ ਕਿ ਇਹਨੇ ਉੱਥੇ ਇਹ ਕ੍ਰੀਏਟ ਕੀਤੀ ਆ, ਉੱਥੇ ਪੈਸੇ ਭੇਜਦਾ, ਐਂਡ ਕੋਈ ਕਿਸੇ ਵੇਲੇ ਇਹਨੇ ਸੁਖਬੀਰ ਬਾਦਲ ਅਤੇ ਪ੍ਰਕਾਸ਼ ਸਿੰਘ ਬਾਦਲ ਨੂੰ ਮਾਰਨ ਦੀਆਂ ਕੋਈ ਸਕੀਮ ਬਣਾਈ ਸੀ। ਦੈਟਸ ਵਟ ਗਵਰਨਮੈਂਟ ਆਫ ਇੰਡੀਆ ਇਸ ਸਹੀ ਇਸ ਮਾਮਲੇ ਦੇ ਉੱਤੇ ਉਹਨਾਂ ਨੇ ਇਹਨੂੰ ਐਕਸਟਰਾਡਾਈਟ ਕਰਨਾ ਚਾਹੁੰਦੇ ਸੀਗੇ, ਇਹਨੂੰ ਚਾਹੁੰਦੇ ਸੀਗੇ ਉਹ ਇੰਡੀਆ ਦੇ ਵਿੱਚ ਆਵੇ। ਅਦਾਲਤ ਵਿੱਚ ਇਹ ਉਹਨਾਂ ਨੇ ਆਪਦੀ ਅਰਜ਼ੀ ਪੇਸ਼ ਕੀਤੀ ਜਿਹੜੀ ਖਾਰਜ ਹੋ ਗਈ ਆ। ਇਸ ਮਾਮਲੇ 'ਤੇ ਖਾਰਜ ਕੀਤੀ ਗਈ ਆ ਕਿ ਜੋ ਸਜ਼ਾ ਇਹਨੂੰ ਇਸ ਮਾਮਲੇ ਦੇ ਵਿੱਚ ਮਿਲਣੀ ਹੈ ਉਹ ਸਜ਼ਾ ਦੇ ਨਾਲ ਇੰਗਲੈਂਡ ਇਹ ਸਹਿਮਤ ਨਹੀਂ ਹੈਗਾ, ਕਿਉਂਕਿ ਉਹ ਸਜ਼ਾ ਦੀ ਪਰੋਲ ਵੀ ਹੈ ਨਹੀਂ, ਕੋਈ ਕੁਛ ਨਹੀਂ ਹੈ। ਇਸ ਕਰਕੇ ਜੀ ਇਸ ਬੇਸ ਦੇ ਉੱਤੇ ਜਿਹੜੀ ਇੰਗਲੈਂਡ ਦੀ ਸਰਕਾਰ ਨੇ ਗਵਰਨਮੈਂਟ ਆਫ ਇੰਡੀਆ ਦੀ ਜਿਹੜੀ ਐਪਲੀਕੇਸ਼ਨ ਦਿੱਤੀ ਸੀ ਉਹ ਖਾਰਜ ਕਰ ਦਿੱਤੀ ਹੈ। ਸੋ ਜਿਹੜਾ ਹੁਣ ਕੁਲਦੀਪ ਦੀਪਾ ਜੀ ਹੈ ਇਹ ਕੀਪਾ ਸਿੱਧੂ, ਹੀ ਵਿਲ ਸਟਿਲ ਰਾਈਟ ਨਾਓ ਹੀ ਵਿਲ ਸਟੇ ਇਨ ਇੰਗਲੈਂਡ ਅਤੇ ਉਸ ਤੋਂ ਅੱਗੇ ਜਿਹੜਾ ਹੋਰ ਕੋਰਸ ਜਿਹੜੇ ਕੋਰਸ ਹੋਏਗਾ ਜੀ ਅਸੀਂ ਤੁਹਾਨੂੰ ਉਹਦੇ ਨਾਲ ਹੀ ਸਾਂਝੇ ਕਰਵਾਵਾਂਗੇ ਜੀ। ਬਿਲਕੁਲ ਜੀ। ਅਤੇ ਥੋੜ੍ਹੀ ਜਿਹੀ ਇਸ ਦੇ ਨਾਲ ਹੀ ਸੰਬੰਧਿਤ ਕਰ ਲਈਏ ਕਿਸਾਨ ਮੋਰਚੇ ਦੀ ਗੱਲ। ਬਿਲਕੁਲ ਜੀ। ਸੋ ਆਖਿਰਕਾਰ ਮੰਗਾਂ ਮੰਨ ਲਈਆਂ ਗਈਆਂ ਨੇ ਜੀ, ਅਤੇ ਕਿਹਾ ਗਿਆ ਹੈ ਕਿ ਇਸ ਵਕਤ 11 ਦਸੰਬਰ ਤੋਂ ਘਰ ਵਾਪਸੀ ਹੋਏਗੀ। ਸੋ ਇਸ ਵਕਤ ਕਹਿੰਦੇ ਕਿ ਉੱਥੇ ਕਿਸਾਨਾਂ ਦੇ ਵੱਲੋਂ ਆਪਣੇ ਜਿਹੜੀ ਆ ਸਮਾਨ ਸੀ ਸਮੇਟਣਾ ਸ਼ੁਰੂ ਕਰ ਦਿੱਤਾ ਗਿਆ ਹੈ ਅਤੇ ਢੋਲ ਨਗਾੜੇ ਵੱਜ ਰਹੇ ਨੇ, ਜਸ਼ਨ ਮਨਾਏ ਜਾ ਰਹੇ ਨੇ। ਸੋ ਵੱਖ ਵੱਖ ਥਾਵਾਂ ਉੱਤੇ ਵੱਖ ਵੱਖ ਮੁਲਕਾਂ ਦੇ ਵਿੱਚ ਵੀ ਇਸ ਵਕਤ ਰੈਲੀਜ਼ ਕੱਢੀਆਂ ਜਾ ਰਹੀਆਂ ਨੇ ਅਤੇ ਜਸ਼ਨ ਮਨਾਏ ਜਾ ਰਹੇ ਨੇ, ਜਿਹੜੇ ਬਿੱਲ ਵਾਪਸ ਲੈ ਲਏ ਗਏ ਨੇ। ਇਹਨਾਂ ਨੇ ਵਾਪਸ ਇੱਕ ਦਿਨ ਪਹਿਲਾਂ ਆ ਜਾਣਾ ਸੀਗਾ ਤਰਨ, ਜਿਹੜੇ ਉਹ ਮਿਸਟਰ ਰਾਵਤ ਦਾ ਐਕਸੀਡੈਂਟ ਹੋਇਆ ਉਹਨਾਂ ਸਾਰੇ ਜਵਾਨਾਂ ਨੂੰ ਸ਼ਰਧਾਂਜਲੀ ਦੇ ਤੌਰ ਦੇ ਉੱਤੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਇੱਕ ਦਿਨ ਪੋਸਟਪੋਨ ਕਰ ਦਿੱਤਾ ਜਾਵੇ। ਹੁਣ ਜਿਹੜਾ 9 ਦਸੰਬਰ ਨੂੰ 5:30 ਵਜੇ ਸਿੰਘੂ ਬਾਰਡਰ 'ਤੇ ਫਤਿਹ ਅਰਦਾਸ ਹੋਣੀ ਹੈ ਜੀ, 11 ਦਸੰਬਰ ਨੂੰ ਸਿੱਧੂ ਅਤੇ ਸਿੰਘੂ ਅਤੇ ਟਿੱਕਰੀ ਬਾਰਡਰ ਤੋਂ 9 ਵਜੇ ਵਾਪਸੀ ਰਵਾਨਗੀ ਹੈ, 13 ਦਸੰਬਰ ਨੂੰ 32 ਕਿਸਾਨ ਜਥੇਬੰਦੀਆਂ ਜਿਹੜੀਆਂ ਦਰਬਾਰ ਸਾਹਿਬ ਨਤਮਸਤਕ ਹੋਣਗੀਆਂ। ਰਾਹ ਦੇ ਵਿੱਚ ਮੇਰੇ ਖਿਆਲ ਸ਼ਾਇਦ ਫਤਿਹਗੜ੍ਹ ਸਾਹਿਬ ਦੇ ਵਿੱਚ ਇਹਨਾਂ ਦਾ ਇੱਕ ਰਾਤ ਦਾ ਟਿਕਾਣਾ ਹੈਗਾ। ਸੋ ਸੈਲੀਬ੍ਰੇਸ਼ਨ ਹੈ ਵੀ ਆ, ਚੰਗਾ ਗੱਲ ਹੋਈ ਆ। ਆਪਾਂ ਪਹਿਲਾਂ ਤੋਂ ਕਹਿੰਦੇ ਸੀ ਚੰਗੀ ਗੱਲ ਆ ਵਾਪਸ ਚਲੇ ਜਾਣ, ਸਰਕਾਰ ਨੇ ਸਾਰੀਆਂ ਗੱਲਾਂ ਮੰਨਣ ਦਾ ਵਾਅਦਾ ਕੀਤਾ, ਲਿਖ ਕੇ ਦਿੱਤਾ। ਮਿਸਟਰ ਰਾਜੇਵਾਲ ਦਾ ਮੈਂ ਅੱਜ ਦੇਖ ਰਿਹਾ ਸੀਗਾ ਕਿ ਉਹਨਾਂ ਨੇ ਕਿਹਾ ਵੀ ਕਾਰਨ ਕੀ ਹੈ, ਹੋਇਆ ਕਿਵੇਂ ਆ। ਪ੍ਰੈਸ਼ਰ ਪਿਆ ਨੈਸ਼ਨਲ ਲੈਵਲ 'ਤੇ, ਇੰਟਰਨੈਸ਼ਨਲ ਲੈਵਲ 'ਤੇ। ਮਿਸਟਰ ਮੋਦੀ ਜਦੋਂ ਯੂ ਐਸ ਦੇ ਵਿੱਚ ਗਏ ਨੇ, ਇੱਥੇ ਜਿਹੜੇ ਲੋਕਾਂ ਨੇ ਪ੍ਰੋਟੈਸਟ ਕੀਤਾ ਉਹ ਸਾਰੇ ਲੋਕਾਂ ਦੀ ਨਿਗਾਹ ਦੇ ਵਿੱਚ ਆਇਆ। ਜਦੋਂ ਯੂਨਾਈਟਿਡ ਨੇਸ਼ਨ ਦੇ ਵਿੱਚ ਉਹਨਾਂ ਨੇ ਭਾਸ਼ਣ ਦਿੱਤਾ, ਅਕੋਰਡਿੰਗ ਟੂ ਮਿਸਟਰ ਰਾਜੇਵਾਲ, ਬਾਹਰ ਬਹੁਤ ਲੋਕਾਂ ਨੇ ਪ੍ਰੋਟੈਸਟ ਕੀਤੇ ਸੀਗੇ ਅਤੇ ਯੂਨਾਈਟਿਡ ਨੇਸ਼ਨ ਨੇ ਪੁੱਛਿਆ ਵੀ ਰੌਲਾ ਕੀ ਪੈ ਰਿਹਾ, ਐਂਡ ਦੈਟ ਵਾਜ਼
कि इन्हों नूं इह सीगा कि यूपी दीआं इलैक्शनस हो रही ने उत्थे सर्वे किया भी किन्ने लूज़ कर रहे हैं कहते अबाउट 100 है कहते कोई गल नहीं 400 दे विचों 403 सीटां मेरे उत्थे दीआं 100 लूज़ भी कर जाएंगे नो बिग डील पर आफ्टर फ्यू डेज जिहड़ा नवां आया उह च 200 तों उपर लूज़ कर रहे ने इस वेले 200 तों उपर इस वेले पिछे जा रहा और नंबर शायद वधेगा ही उस तों मगरों कहते मिस्टर मोदी ने यह सोचा कि नो और बिना किसी की सलाह लए बिना किसी नूं होर पुछे उदू अगले दिन कहते गुरपुरब सीगा ते उन्होंने सवेरे उठे तो जे गल कहती भी असीं वापस लैणे हैगे आ सो प्रैशर का फर्क है इंटरनेशनल लैवल के उत्ते बहुत लोगों ने इंटरनेशनल सैलीब्रिटीज़ ने ग्रेटा थनबर्ग हैगी है एक रिहाना हाँ जी उन्हें होर लोगों ने बड़ा ऐसा और इस गल का असर होया और वापस जा रहे हैं जित की दी है डोंट नो पता नहीं कि जित हैगी है इस जित समझा भी ना जाए मेरा ख्याल है हजे बहुत काम करने वाला है किसानों ठीक है ये मोर्चा जित लिया हरे कुछ गल्ला रहिंदियां ने बट सोचना पवेगा कि सानू खेती प्रॉफिटेबल सौदा है खेती मैं अगे भी कहना हूँ खेती जब तक किसान बिजनेस तौर पर नहीं करेगा तो किसान वाले में ही हुंदा रहेगा किसान बहुत 32 चीज़ा ने वस् जिनसा ने जिन्हों की MSP ऑलरेडी हैगी है पर MSP सरकार दे नहीं रही किवें देवेगी गल उही है तुसी बिजनेस की गल की है बिजनेस दे विच आ के दोवें पार्टीज इक्वल इक्वल दोवां नूं इहदा फायदा होवे दोवां नूं प्रॉफिट होवे पर इत्थे मोस्टली देखण दी जो देखण नूं मिल रहा सी जिस तरीके नाल किसान जथेबंदियां इस दी गल कर रही सी साल दो साल बाद किसान तां रोंदे ही दिखणे सी ज़्यादातर प्रॉफिट जिहड़े आ बिजनेस कराने लैके जाणे सी सो इक्वल दी गल होनी चाहीदी सी या तां जेकर किसानां दे बारे विच वाकई सरकार इन्नी ज़्यादा सोच रही सी या उहनां दे प्रॉफिट दे बारे विच सोचदी सी किसान जथेबंदियां दे विचों कुछ नूं लैके आउंदे गल ਗੱਲਬਾਤ ਕਰਦੇ ਕਿਸਾਨੀ ਦੇ ਮਾਹਿਰਾਂ ਨਾਲ ਗੱਲਬਾਤ ਕਰਦੇ ਕਿ ਤੁਹਾਨੂੰ ਇਹ ਕਿਸ ਤਰੀਕੇ ਦਾ ਲੱਗ ਰਿਹਾ ਵਿਦੇਸ਼ਾਂ ਦੀ ਤਰਜ਼ 'ਤੇ ਤੁਸੀਂ ਬਣਾਦਾ ਰਹੇ ਹੋ ਪਰ ਵਿਦੇਸ਼ਾਂ ਦੀ ਕਿਸਾਨੀ ਦੇ ਵਿੱਚ ਅਤੇ ਭਾਰਤ ਦੀ ਕਿਸਾਨੀ ਦੇ ਵਿੱਚ ਬਹੁਤ ਫਰਕ ਆ ਸੋ ਚੀਜ਼ਾਂ ਨੂੰ ਦੇਖ ਕੇ ਫਿਰ ਲਾਗੂ ਕਰਨਾ ਚਾਹੀਦਾ ਸੀ ਤਾਂ 708 ਲੋਕਾਂ ਦੀ ਜਾਨ ਨਾ ਉਹਦੇ ਵਿੱਚ ਜਾਂਦੀ ਅਤੇ 378 ਦਿਨਾਂ ਤੱਕ ਇਹ ਧਰਨਾ ਚੱਲਿਆ ਜਿਹੜਾ ਨਾ ਚੱਲਦਾ ਬਿਲਕੁਲ ਤਰ੍ਹਾਂ ਜਿਹੜੀ ਇਹ ਜੋ ਸਰਕਾਰ ਨੇ ਸੋਚਿਆ ਸੀਗਾ ਵੀ ਸ਼ਾਇਦ ਇਸ ਗੱਲ ਦੀ ਵਿੱਚ ਲੰਘ ਜਾਏਗੀ ਸਰਕਾਰ ਨੂੰ ਇਹ ਆਸ ਨਹੀਂ ਸੀ ਕਿ ਇੱਥੇ ਇੰਨਾ ਵੱਡਾ ਇਕੱਠ ਹੋ ਜਾਏਗਾ ਸਰਕਾਰ ਨੇ ਇਕੱਠ ਨੂੰ ਤੋੜਨ ਦੀ ਕੋਸ਼ਿਸ਼ ਵੀ ਕੀਤੀ ਹੈ ਹਰ ਹੀਲੇ ਤੋੜਨ ਦੀ ਕੋਸ਼ਿਸ਼ ਕੀਤੀ ਹੈ ਸਰਕਾਰ ਦੀ ਬਦਨਾਮੀ ਬਹੁਤ ਹੋਈ ਹੈ ਇਸ ਮਾਮਲੇ ਦੇ ਵਿੱਚ ਸਰਕਾਰ ਦੀ ਇੰਟਰਨੈਸ਼ਨਲ ਲੈਵਲ ਉੱਤੇ ਬਹੁਤ ਬਦਨਾਮੀ ਹੋਈ ਹੈ ਇੰਨਾ ਲੰਬਾ ਅੰਦੋਲਨ ਇਸ ਤੋਂ ਜਿਹੜਾ ਮੇਰਾ ਖਿਆਲ ਦੁਨੀਆ 'ਚ ਕਿਤੇ ਨਹੀਂ ਚੱਲਿਆ ਹੈਗਾ ਇੰਨੇ ਦਿਨ ਲਗਾਤਾਰ ਚੱਲਿਆ ਹੋਵੇ ਉੱਥੇ ਪੋਲੈਂਡ ਦੇ ਵਿੱਚ ਸ਼ਿਪਯਾਰਡ ਵਰਕਰਸ ਦੀ ਇੱਕ ਵਾਰੀ ਐਸੀ ਗੱਲ ਹੋਈ ਸੀਗੀ ਔਰ ਉਹਨੇ ਐਸੀ ਤਰਥੱਲੀ ਮਚਾ ਦਿੱਤੀ ਸੀਗੀ ਉੱਥੇ ਪਹਿਲਾਂ ਕਮਿਊਨਿਸਟ ਗਵਰਨਮੈਂਟ ਸੀਗੀ 1980 ਗੱਲ ਹੈਗੀ ਲੱਕ ਵਾਲਸਾ ਸੀਗਾ ਉਹ ਸ਼ਿਪਯਾਰਡ ਯੂਨੀਅਨ ਦਾ ਪ੍ਰੈਜ਼ੀਡੈਂਟ ਸੀਗਾ ਜੀ ਔਰ ਉਹਨੇ ਐਸੀ ਮੁਹਿੰਮ ਜੜਾਈ ਇੱਕ ਲੇਡੀ ਸੀਗੀ ਤਰਨ ਉਹ ਜਿਹੜੀ ਫੋਰਕਲਿਪ ਓਪਰੇਟਰ ਸੀਗੀ ਉਹਨੂੰ ਫਾਇਰ ਕਰਤਾ ਗਿਆ ਉਸ ਤੋਂ ਐਸੀ ਗੱਲ ਚੱਲੀ ਐਸਾ ਕੁਛ ਹੋਇਆ ਕਿ ਸਾਰੀਆਂ ਉੱਥੇ ਯੂਨੀਅਨ ਜਥੇਬੰਦੀਆਂ ਇਕੱਠੀਆਂ ਹੋ ਗਈਆਂ ਔਰ ਪੋਲਿਸ਼ ਸਰਕਾਰ ਨੂੰ ਇੱਕ ਫਿਕਰ ਹੋ ਗਿਆ ਕਿ ਸਾਡੇ ਅਗੇਂਸਟ ਬਗਾਵਤ ਨਾ ਹੋ ਜਾਏ ਔਰ ਅਖੀਰ ਉਹ ਸਰਕਾਰ ਨੇ ਇਸ ਕੰਮ ਨੂੰ ਮੰਨਿਆ ਮੰਨ ਕੇ ਸਾਰੀਆਂ ਮੰਗਾਂ ਮੰਨੀਆਂ ਗਈਆਂ ਪਰ ਉਹ ਹਾਲਾਤ ਉਸ ਵੇਲੇ ਐਸੇ ਕ੍ਰੀਏਟ ਹੋ ਗਏ ਸਨ ਕਿ ਉਸ ਤੋਂ ਮਗਰੋਂ ਉੱਥੋਂ ਦੀ ਸਰਕਾਰ ਨੂੰ ਇਲੈਕਸ਼ਨਾਂ ਕਰਾਉਣੀਆਂ ਪਈਆਂ ਅਤੇ ਉਸ ਤੋਂ ਮਗਰੋਂ ਜਿਹੜੀਆਂ ਡੈਮੋਕ੍ਰੈਟਿਕਲੀ ਇਲੈਕਟ ਕੰਟਰੀ ਬਣਿਆ ਪੋਲੈਂਡ ਔਰ ਉਹਦਾ ਪ੍ਰੈਜ਼ੀਡੈਂਟ ਲੈਕ ਵਾਲਸਾ ਬਣਿਆ ਜਿਹੜਾ ਕਿ ਉਸ ਮੁਹਿੰਮ ਨੂੰ ਸ਼ੁਰੂ ਕੀਤਾ ਸੀਗਾ ਸੋ ਮੁਹਿੰਮਾਂ ਉੱਠਦੀਆਂ ਨੇ ਚੱਲਦੀਆਂ ਵੀ ਰਹਿਣਗੀਆਂ ਕਦੇ ਖਤਮ ਨਹੀਂ ਹੁੰਦੀਆਂ ਹੈ ਇਸ ਮਾਮਲੇ ਦੇ ਵਿੱਚ ਸ਼ਾਬਾਸ਼ ਸਾਰਿਆਂ ਦੇ ਬਟ ਇੱਕ ਇਹ ਗੱਲ ਜ਼ਰੂਰ ਸੋਚਣੀ ਪਵੇ ਕਿ ਅਗਲਾ ਜੋ ਕੁਛ ਵੀ ਕਰਨਾ ਹੈ ਉਹ ਕੀ ਹੋਏਗਾ ਪੰਜਾਬ ਦੀ ਇਲੈਕਸ਼ਨ ਆ ਰਹੀ ਹੈ ਇਹਦੇ ਵਿੱਚ ਕੀ ਇਹਨਾਂ ਦਾ ਯੋਗਦਾਨ ਹੋਏਗਾ ਕੀ ਕੀਤਾ ਜਾਵੇਗਾ ਕਿ ਕਿਸਾਨੀ ਅੰਦੋਲਨ ਜਿਹੜਾ ਆ ਪੰਜਾਬ ਹੀ ਨਹੀਂ ਪੂਰੇ ਭਾਰਤ ਦੀ ਸਿਆਸਤ ਵਿੱਚ ਕੀ ਚੇਂਜ ਲੈ ਕੇ ਆਊਗਾ ਸੋ ਬਹੁਤ ਸਾਰੇ ਵੱਖ ਵੱਖ ਸੂਬਿਆਂ ਤੋਂ ਲੋਕ ਇਕੱਠੇ ਹੋਏ ਆ ਉੱਥੇ ਆ ਕੇ ਬਹੁਤ ਸਾਰੇ ਸੂਬੇ ਸੀ ਜਿੱਥੋਂ ਲੋਕ ਨਹੀਂ ਆ ਸਕੇ ਪਰ ਡਾਇਰੈਕਟਲੀ ਇਨਡਾਇਰੈਕਟਲੀ ਸਪੋਰਟ ਸਭ ਨੇ ਕੀਤੀ ਆ ਉੱਥੇ ਸੋ ਹੁਣ ਜਦੋਂ ਇਲੈਕਸ਼ਨਸ ਨੇੜੇ ਆ ਰਹੀਆਂ ਨੇ ਤਾਂ ਇਲੈਕਸ਼ਨਸ ਦੇ ਵਿੱਚ ਕੀ ਆਊਗਾ ਅੰਨਾ ਹਜ਼ਾਰੇ ਦੇ ਅੰਦੋਲਨ ਨੇ ਆਮ ਆਦਮੀ ਪਾਰਟੀ ਦਿੱਤੀ ਸੀ ਸੋ ਜਿਹੜਾ ਇਹ ਇਸ ਵਕਤ ਪੂਰੇ ਭਾਰਤ ਵਿੱਚ ਭਾਰਤ ਪੱਧਰ ਦਾ ਇਹ ਅੰਦੋਲਨ ਰਿਹਾ ਵਾ ਇਹ ਹੁਣ ਅੱਗੇ ਰਾਜਨੀਤੀ ਵਿੱਚ ਕੀ ਨਵੀਂ ਚੇਂਜ ਲੈ ਕੇ ਆਊਗਾ ਤਰਨ ਜਿਹੜੀ ਤੁਸੀਂ ਇਹ ਗੱਲ ਕਹੀ ਹੈ ਇਹ ਬੜੀ ਵੱਡੀ ਗੱਲ ਹੈਗੀ ਹੁਣ ਤੱਕ ਜਿਹੜੀ ਕਿਸਾਨ ਜਥੇਬੰਦੀਆਂ ਬਹੁਤੀਆਂ ਨੇ ਇਹ ਗੱਲ ਕਹੀ ਹੈ ਵੀ ਅਸੀਂ ਪੋਲੀਟੀਕਲੀ ਇਨਵੋਲਵ ਨਹੀਂ ਹੋਣਾ ਕਿਉਂ ਨਹੀਂ ਹੋਣਾ ਉਹਦਾ ਕਾਰਨ ਸੀ ਕਾਰਨ ਇਹ ਸੀ ਕਿ ਹਲੇ ਤਾਂ ਅੰਦੋਲਨ ਚੱਲ ਰਿਹਾ ਜਦ ਅੰਦੋਲਨ ਨਿਬੜਿਆ ਨਹੀਂ ਹੈਗਾ ਤੇ ਇਹ ਜਾ ਕੇ ਇਲੈਕਸ਼ਨ ਲੜ ਜਾਂਦੇ ਅੰਦੋਲਨ ਫੇਰ ਹੋਣਾ ਸੀਗਾ ਬਟ ਹੁਣ ਅੰਦੋਲਨ ਖਤਮ ਹੋ ਗਿਆ ਇੱਕ ਪੁਆਇੰਟ 'ਤੇ ਆ ਗਏ ਹੁਣ ਜਿਹੜੀਆਂ ਜਥੇਬੰਦੀਆਂ ਨੇ ਉਹ ਜ਼ਰੂਰ ਸੋਚਣਗੀਆਂ ਜ਼ਰੂਰ ਕਿਉਂਕਿ ਉਹਨਾਂ 'ਤੇ ਲੋਕਾਂ ਨੇ ਵੀ ਪ੍ਰੈਸ਼ਰ ਪਾਉਣਾ ਵੀ ਤੁਸੀਂ ਬਾਕੀ ਦੇ ਤਾਂ ਅਸੀਂ ਅਜਮਾਏ ਹੋਏ ਨੇ ਤੁਸੀਂ ਕਿਉਂ ਨਹੀਂ ਆਉਂਦੇ ਇਸ ਮਾਮਲੇ ਦੇ ਵਿੱਚ ਆ ਕੇ ਜੇ ਇਲੈਕਸ਼ਨਾਂ ਲੜਦੀਆਂ ਨੇ ਕਿਸਾਨ ਬੰਦੀਆਂ
ਰਲ ਕੇ ਲੜਦੀਆਂ ਨੇ, ਇਕੱਠੀਆਂ ਰਹਿੰਦੀਆਂ ਨੇ ਸਾਰੇ, ਹਾਲਾਂਕਿ ਸਾਰੀਆਂ ਜਥੇਬੰਦੀਆਂ ਦਾ ਕਿਸੇ ਨਾ ਕਿਸੇ ਨਾਲ ਜ਼ਰੂਰ ਸੁਰਾਂ ਰਲਦੀਆਂ ਨੇ, ਪਰ ਜੇ ਮੁੜ ਕੇ ਇਕੱਠੀਆਂ ਹੋ ਕੇ ਰਲਦੀਆਂ ਨੇ ਤਾਂ ਸ਼ਾਇਦ ਜਿਹੜੇ ਇਨਕਲਾਬ ਆਈ ਇਨਕਲਾਬ ਆਉਂਦੇ ਹੁੰਦੇ ਨੇ, ਤੁਸੀਂ ਉਹਦੇ ਹਿਸਾਬ ਦੇ ਵਿੱਚ ਸਾਰੀ ਸਰਕਾਰ ਬਦਲ ਜਾਂਦੀ ਹੈ। ਨਾਓ ਦਿਸ ਇਜ਼ ਪੋਸੀਬਲ, ਜੇ ਇਹ ਅੰਦੋਲਨ ਨਾ ਮੁੱਕਦਾ ਤਾਂ ਫਿਰ ਇਹ ਪੋਸੀਬਲ ਨਹੀਂ ਸੀਗਾ। ਬਿਲਕੁਲ ਜੀ, ਇਸ ਅੰਦੋਲਨ ਵਿੱਚ ਬਹੁਤ ਸਾਰੇ ਲੋਕਾਂ ਨੇ ਡਾਇਰੈਕਟਲੀ ਇਨਡਾਇਰੈਕਟਲੀ ਆਪਣਾ ਸਭ ਕੁਝ ਗਵਾ ਦਿੱਤਾ ਸੀਗਾ, ਅਤੇ ਜਿਹਦੇ ਵਿੱਚੋਂ ਇੱਕ ਗੋਲਡਨ ਹੱਟ ਵਾਲਿਆਂ ਦਾ ਨਾਮ ਜ਼ਰੂਰ ਲਵਾਂਗੇ। ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਬੋਲ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ? ਲੀਗਲ ਡਾਕੂਮੈਂਟ ਮੰਗਣ ਹੁਣ ਜਥੇਬੰਦੀਆਂ ਇਸ ਕੰਮ ਤੇ ਹੋ ਜਾਣ ਵੀ ਸਾਨੂੰ ਤੁਸੀਂ ਜੋ ਇਲੈਕਸ਼ਨ ਦੇ ਵਿੱਚ ਮੈਨੀਫੈਸਟੋ ਬਣਾਉਣਾ ਸਾਨੂੰ ਇਹ ਲੀਗਲ ਲਿਖ ਕੇ ਦਿਓ ਜਿਹੜੇ ਵਾਅਦੇ ਕਰਦੇ ਆ। ਸਾਨੂੰ ਹੁਣ ਚੌਕੇ ਛਿੱਕੇ ਨੀ ਚਾਹੀਦੇ ਬਾਅਦ ਚ ਵੀ ਚੌਕਾ ਮਾਰਤਾ ਜੀ, ਦੰਦ ਕੱਢ ਲਓ, ਸੀਟਾ ਮਾਰਤਾ ਜੀ, ਏਦਾਂ ਨੀ। ਹੁਣ ਇਹ ਜਥੇਬੰਦੀਆਂ ਇੰਨੀਆਂ ਮਜ਼ਬੂਤ ਹੋ ਗਈਆਂ, ਇਹ ਕਹਿਣ ਸਾਨੂੰ ਚੋਣ ਮੈਨੀਫੈਸਟੋ ਦੇ ਵਿੱਚ ਲਿਖ ਕੇ ਦਿਓ ਐਫੀਡੈਵਿਟ ਜਿਹੜੇ ਸਾਡੇ ਨਾਲ ਵਾਅਦੇ ਕਰਦੇ ਆ, ਬਿਲਕੁਲ, ਤੇ ਨਹੀਂ ਸਾਡੇ ਨਾਲ ਵਾਅਦੇ ਕਰੋ ਨਾ। ਬਿਲਕੁਲ ਸਹੀ, ਆਈ ਐਗਰੀ ਵਿਚ ਜੀ, ਹੋਣੀ ਚਾਹੀਦੀ ਹੈ ਇਹ ਗੱਲ, ਇਹ ਗੱਲ ਹੈ। ਥੈਂਕ ਯੂ, ਥੈਂਕ ਯੂ ਸੋ ਮਚ ਜੀ, ਬਹੁਤ ਵਧੀਆ ਗੱਲ ਹੈ ਜੀ ਇਹ। ਗੋਲਡਨ ਹੱਟ ਵਾਲਿਆਂ ਦੀ ਮੈਂ ਗੱਲ ਕਰ ਰਹੀ ਸੀ, ਕਹਿੰਦੇ ਕਿ ਸਭ ਜਾਣਦੇ ਨੇ ਕਿ ਕਿੰਨਾ ਉਹਨਾਂ ਨੇ ਆਪਣੀ ਜਾਇਦਾਦ ਤੱਕ ਵੇਚ ਕੇ ਕਾਫੀ ਕੋਸ਼ਿਸ਼ਾਂ ਕੀਤੀਆਂ ਨੇ ਅੰਦੋਲਨ ਚੱਲਦਾ ਰਹੇ, ਤੇ ਉਹਨਾਂ ਨੂੰ ਵੀ ਕਾਫੀ ਰਾਸਤੇ ਬੰਦ ਕੀਤੇ ਗਏ ਨੇ। ਹੁਣ ਜਾਣ ਲੱਗਿਆ ਕਿਸਾਨ ਅੰਦੋਲਨ, ਉਦੋਂ ਵੀ ਇੱਕ ਉਹਨਾਂ ਨੇ ਗੱਲ ਕੀਤੀ ਹੈ ਕਿ ਕਿਸੇ ਨੂੰ ਵੀ ਕੁਛ ਬਣਾਉਣ ਦੀ ਲੋੜ ਨਹੀਂ ਹੈ, ਕੁਛ ਪਕਾਉਣ ਦੀ ਲੋੜ ਨਹੀਂ ਹੈ, ਜਦੋਂ ਵੀ ਤੁਸੀਂ ਇੱਥੋਂ ਦੀ ਰਵਾਨਗੀ ਕਰੋਗੇ ਸਿੰਘੂ ਬਾਰਡਰ ਤੇ ਜਿੰਨੇ ਵੀ ਲੋਕ ਬੈਠੇ ਨੇ, ਸੋ ਬ੍ਰੇਕਫਾਸਟ ਮੇਰੇ ਬੰਦੀਆਂ। ਬਿਲਕੁਲ ਜੀ, ਕਮਾਲ ਦੀ ਗੱਲ ਹੈ ਜੀ, ਦੇਖੋ ਲੋਕ ਕਿੱਥੇ ਤੱਕ ਜਾਂਦੇ ਨੇ, ਬੜੀ ਵੱਡੀ ਗੱਲ ਹੈ। ਤਰ੍ਹਾਂ ਨੇ ਮੌਕਾ ਦੇਣਾ ਉਹਨਾਂ ਨੂੰ, ਤੰਗ ਵੀ ਕੀਤਾ, ਅੱਗੇ ਇਹ ਆਫਰ ਕੀਤੀ ਹੈ, ਬੜੀ ਵੱਡੀ ਗੱਲ ਹੈ। ਸਵਾਈ ਮਾਨ ਸਿੰਘ ਦਾ ਕੱਲ ਮੈਂ ਜੀ, ਮੈਂ ਉਹਦੀ ਇੰਟਰਵਿਊ ਸੁਣੀ ਹੈ, ਸਵਾਈ ਮਾਨ ਸਿੰਘ ਦੀ CBC ਦੇ ਉੱਤੇ ਸੁਣੀ ਹੈ ਜੀ। ਹੀ ਇਜ਼ ਅਮੈਰੀਕਨ ਡਾਕਟਰ, ਕੈਨੇਡੀਅਨ ਬ੍ਰੋਡਕਾਸਟਿੰਗ ਕੰਪਨੀ ਦਾ ਸਭ ਤੋਂ ਵੱਡਾ ਚੈਨਲ ਹੈ ਜੀ, ਉਹਦੀ ਇੰਟਰਵਿਊ ਕਰ ਰਿਹਾ ਉਹਦੇ ਉੱਤੇ ਉਹਨੇ ਕੱਲ੍ਹ ਲਈ ਪਹਿਲਾਂ। ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਬੋਲ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ? ਬੀਬਾ ਘੁੰਮਣ ਜੀ ਅਤੇ ਨਾਥ ਸਾਹਿਬ ਸੁੱਖਿਆ। ਹਾਂਜੀ ਸਰ, ਨਾਥ ਸਾਹਿਬ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਲੱਗਦੀ ਹੈ, ਜਿੰਨੇ ਲੀਡਰ ਖੜੇ ਹੋਣੇ ਆ ਨਾ, ਇਹ ਸਾਰੇ ਉਧਾਰ ਹੀ ਕਰੀ ਜਾਂਦੇ, ਤੇ ਅੱਗੇ ਜਿਹੜੇ ਬੰਦੇ ਖੜੇ ਹੁੰਦੇ ਆ ਨਾ, ਕੋਈ ਇਹ ਨੀ ਕਹਿੰਦੇ ਕਿ ਭਾਈ ਲੱਗਦੇ, ਤੇ ਹੁਣ ਦੇਖੋ ਪ੍ਰਿੰਕਾ ਗਾਂਧੀ, ਉਹ ਕਹਿੰਦੀ ਮੈਂ ਸਾਰਿਆਂ ਨੂੰ ਸਕੂਟਰ ਹੀ ਦੇਊਂਗੀ, ਮੈਂ ਹੁਣ ਇੰਤਜ਼ਾਰ ਕਰਦਾ ਵੀ ਹੈਲੀਕਾਪਟਰ ਦਿੱਤੇ ਕੌਣ ਦਿੰਦਾ ਹੈਗਾ। ਅੱਛਾ, ਉਹ ਪ੍ਰਿੰਕਾ ਗਾਂਧੀ ਨੂੰ ਚਾਹੀਦਾ ਵੀ 170 ਕਿੱਲੇ ਤੇਰੇ ਹਰਿਆਣੇ ਦੇ ਵਿੱਚ ਹੈਗਾ, ਕੇਸ ਚੱਲਦਾ ਉਹ ਦੇ ਦੇ, ਮਨੀ ਹੋਲਡਿੰਗ ਦਾ ਇੰਗਲੈਂਡ ਚੱਲਦਾ ਉਹ ਵੀ ਦੇ, ਸਾਰਿਆਂ ਨੂੰ ਸਕੂਟਰ ਹੀ ਹੁਣੇ ਦੇ ਦੇ, ਤੇ ਤੂੰ ਜਿੱਤ ਜਾਏਗੀ ਤੇ ਪੈਸੇ ਤਾਂ ਮੁੜ ਕੇ ਵੀ ਬਣ ਜਾਣਗੇ। ਕੇਜਰੀਵਾਲ ਕਹਿੰਦਾ ਮੈਂ ਹਜ਼ਾਰ ਰੁਪਇਆ ਸਾਰੀਆਂ ਬੀਬੀਆਂ ਦੇ, ਉਹਨੇ ਤਾਂ ਫਸਟਾ ਨਿਬੇੜਤਾ। ਕਿਸੇ ਨੇ ਪੁੱਛਿਆ ਕਹਿੰਦਾ ਭਾਈ ਆਹ ਜਿਹੜਾ ਰੇਤਾ ਵੇਚੇ ਦੇ ਆ, ਇਹਦੇ ਤੇ ਮੈਂ ਕੰਟਰੋਲ ਕਰ ਲੈਣਾ ਤੇ ਬੀਬੀਆਂ ਨੂੰ। ਬਾਕੀ ਹੈ ਸੁਖਬੀਰ ਸਿੰਘ ਹੋਣੀ, ਉਹਨਾਂ ਦੇ ਤਾਂ ਮਹਾਰਾਜ ਦੀ ਬਹੁਤ ਕਿਰਪਾ ਹੈ, ਜਿਵੇਂ ਮੈਂ ਕਿਉਂਕਿ ਉਹਨਾਂ ਕੋਲੇ ਹੈਗੀ ਆ ਸਿੰਗਲ ਵਿੰਡੋ, ਉਹ ਤਾਂ ਜੋ ਕੁਛ ਕਹੂਗਾ ਉਹਨਾਂ ਨੇ ਦਿੱਲੀ ਦੇ। ਹੁਣ ਬੀਬੀ ਬਾਦਲ ਜਦੋਂ ਖੜੀ ਹੋਊਗੀ ਤਾਂ ਯਾਦ ਰੱਖਿਓ ਉਹਨਾਂ ਵੀ ਕਿੰਨਾ ਸੋਹਣਾ ਸ਼ੋਅ ਕੀਤਾ, ਉਹਨੇ ਕਹਿਣਾ ਬੀਬੀ ਉਹ ਮੈਂ ਤੁਹਾਨੂੰ ਸਾਰਿਆਂ ਨੂੰ ਵਾਲੀਆਂ ਦੇਊਂਗੀ। ਅੱਗੋਂ ਬੀਬੀਆਂ ਨੇ ਕਹਿੰਦਾ ਜੇ ਤੁਹਾਡਾ ਵੇਲਾ ਸੀ ਅਸੀਂ ਤਾਂ ਪਿੱਤਲ ਦੀਆਂ ਨੀ ਪਾਈਆਂ, ਡਰਦੀਆਂ ਹੋਈਆਂ ਨੇ, ਸੋਨੇ ਦੀ ਕਿਉਂ ਪਾਵਾਂਗੇ। ਬਾਕੀ ਇਹਦੇ ਬਾਰੇ ਤੁਸੀਂ ਦੱਸ ਦਿਓ, ਸਾਰੇ ਉਧਾਰ ਗੱਡੀਆਂ ਦੇ ਨਗਦ ਕੋਈ ਨੀ ਦੇ ਰਿਹਾ। ਥੈਂਕ ਯੂ, ਥੈਂਕ ਯੂ ਸੋ ਮਚ ਜੀ ਕਾਲ ਕਰਨ ਲਈ ਜੀ। ਸਵਾਈ ਮਾਨ ਸਿੰਘ ਦੀ ਜਿਹੜੀ ਇੰਟਰਵਿਊ ਹੈ, ਸਵਾਈ ਮਾਨ ਸਿੰਘ ਨੂੰ ਬੜੇ ਸਵਾਲ, ਸ਼ੀ ਗੇਵ ਹਿਮ ਅਬਾਊਟ 10 ਮਿੰਟਸ, ਬੜਾ ਵੱਡਾ ਸਮਾਂ ਆ ਜਾਂਦਾ ਇਸ ਮਾਮਲੇ ਦੇ ਵਿੱਚ। ਉਹਨੇ ਉਹ ਕਹਿੰਦਾ ਵੀ ਮੈਂ ਇੱਥੇ ਇੰਨੀ ਦੇਰ ਰਹਾ ਹਾਂ, ਕਹਿੰਦਾ ਮੇਰੇ ਮਨ 'ਚ ਸੀਗਾ ਵੀ ਲੋਕ ਦੁਖੀ ਨੇ। ਫਿਰ ਉਹਨੂੰ ਅਖੀਰਲਾ ਸਵਾਲ ਇਹ ਪੁੱਛਿਆ, ਤੂੰ ਵਾਪਸ ਕਦੋਂ ਆਉਣਾ? ਉਹ ਕਹਿੰਦਾ ਮੈਨੂੰ ਸਮਝ ਨਹੀਂ ਆਉਂਦੀ ਮੈਂ ਵਾਪਸ ਆਵਾਂ ਕਿਵੇਂ, ਕਹਿੰਦਾ ਇੰਨੇ ਲੋਕ ਮੇਰੇ 'ਤੇ ਡਿਪੈਂਡੈਂਟ ਹੋਏ ਹੋਏ ਨੇ, ਕਹਿੰਦਾ ਮੇਰੇ ਪੇਰੈਂਟਸ ਕਹਿ ਰਹੇ ਵੀ ਦੇਸ਼ ਵਾਪਸ ਆ, ਹੁਣ ਜੋ ਦੇਸ਼ ਵਾਪਸ ਕਰਕੇ ਹੀ ਇਜ਼ ਅਮੈਰੀਕਨ। ਬੜੀ ਵੱਡੀ ਗੱਲ ਕਹੀ, ਮੇਰੇ ਪੇਰੈਂਟਸ ਵੀ ਕਹਿੰਦੇ ਵਾਪਸ ਆ ਜਾ, ਆਪਦੇ ਦੇਸ਼ ਵਾਪਸ ਆ ਜਾ, ਪਰ ਉਹ ਕਹਿੰਦਾ ਮੈਂ ਹਾਲੇ ਆ ਨਹੀਂ ਸਕਦਾ ਕਿ ਜਦ ਤੱਕ, ਕਹਿੰਦਾ ਇਹ ਗੱਲ ਹੋ ਨਹੀਂ ਸਕਦੀ, ਔਰ ਮੇਰਾ ਖਿਆਲ ਆ ਗੱਲ ਨਿਬੜ ਗਈ ਹੈ, ਸ਼ਾਇਦ ਹੀ ਵੀ ਏਬਲ ਟੂ ਗੋ ਬੈਕ ਟੂ ਤੇ ਉਹਨਾਂ ਦੀ ਬੇਟੀ ਉਹ ਨਾਲ ਵਾਪਸ ਗਏ। ਹਾਂਜੀ ਬਿਲਕੁਲ, ਉੱਥੇ ਪਹੁੰਚੇ ਹੋਏ ਨੇ ਉਹਨਾਂ ਨੂੰ ਲੈ ਕੇ ਆਉਣ ਲਈ, ਸੋ ਦੇਖਦੇ ਹਾਂ ਜੀ। ਕਾਫੀ ਲੋਕਾਂ ਨੇ ਕਾਫੀ ਕੁਝ ਆਪਣਾ ਉਹਦੇ ਵਿੱਚ ਦਿੱਤਾ, ਕਾਫੀ ਕੁਝ ਚੌਂਕਿਆ ਵਾ, ਸੋ ਫਾਈਨਲੀ ਸਭ ਦੀ ਮਿਹਨਤ ਰੰਗ ਲਿਆਈ। ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਬੋਲ ਰਹੇ ਹੋ, ਕੀ ਕਹਿਣਾ ਚਾਹੁੰਦੇ? ਸਤਿ ਸ਼੍ਰੀ ਅਕਾਲ ਜੀ। ਹਾਂਜੀ, ਤੁਸੀਂ ਗੋਲਡਨ ਹੱਟ ਬਾਰੇ ਗੱਲ ਕਰ ਰਹੇ ਸੀਗੇ ਜੀ, ਤੇ ਦੇਖੋ ਇਹ ਇਨਸਾਨ ਦਾ ਦੇਖੋ ਰੱਬ ਦਾ ਰੂਪ ਹੈ, 5-6 ਲੱਖ ਰੁਪਇਆ ਰੋਜ਼ ਦਾ ਖਰਚਾ ਸੀਗਾ ਜੀ ਇਹਦਾ ਫਾਰਮਰ ਦਾ। ਬਿਲਕੁਲ ਜੀ, ਹਾਂਜੀ, ਤੇ ਟੀਵੀ ਨਾ ਸੁਣੋ ਜੀ, ਟੀਵੀ ਨਾ ਸੁਣੋ ਪਲੀਜ਼, ਹਾਂਜੀ ਟੀਵੀ ਨਾ ਸੁਣੋ,
ਥੈਂਕ ਯੂ ਜੀ ਅਗਲੀ ਕਾਲ ਥੈਂਕ ਯੂ ਸੋ ਮਚ ਜੀ ਤੁਸੀਂ ਦੁਬਾਰਾ ਕਾਲ ਕਰ ਸਕਦੇ ਹੋ ਟੀਵੀ ਦੀ ਆਵਾਜ਼ ਪਲੀਜ਼ ਬੰਦ ਕਰ ਦਿਆ ਕਰੋ ਜਿਸ ਵੇਲੇ ਕਾਲ ਕਰ ਟੀਵੀ ਡਿਲੇ ਹੈ ਜੀ ਥੋੜੀ ਜੀ ਤੁਸੀਂ ਸਾਡੇ ਨਾਲ ਫੋਨ ਤੇ ਗੱਲ ਕਰਾਇਆ ਥੋੜੀ ਜੀ ਸਰ ਇੱਕ ਬੜੀ ਥੋੜੀ ਜੀ ਹੈਰਾਨ ਕਰਨ ਵਾਲੀ ਇੱਥੇ ਦਲ ਬਦਲੀ ਹੋਈ ਹੈ ਸੋ ਗੱਲ ਕਰ ਲਈਏ ਇੱਥੇ ਜੀ ਪਾਰਟੀ ਚੇਂਜ ਹੋਈ ਹੈ ਬਿਲਕੁਲ ਪਾਰਟੀ ਚੇਂਜ ਹੋਈ ਹੈ ਜਾਂ ਪਾਰਟੀ ਲਈ ਗਈ ਹੈ ਸੁੱਚਾ ਸਿੰਘ ਛੋਟੇਪੁਰ ਦੀ ਗੱਲ ਕਰ ਰਹੇ ਹਾਂ ਜੀ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਜੁਆਇਨ ਕਰ ਲਈ ਹੈ ਉਹਨਾਂ ਨੇ ਜੀ ਆਪਦੀ ਪਾਰਟੀ ਨਾਲ ਜੁਆਇਨ ਕਰਾ ਲਈ ਹੈ ਉਹਨਾਂ ਨੇ ਇੱਕ ਨਵੀਂ ਪਾਰਟੀ ਬਣਾਈ ਸੀ ਜਦੋਂ ਉਹ ਆਪ ਦੇ ਵਿੱਚੋਂ ਗਏ ਨੇਗੇ ਉਹਦਾ ਵੀ ਕੋਈ ਨਾਂ ਸੀਗਾ ਮੇਰੇ ਖਿਆਲ ਸ਼ਾਇਦ ਇੱਥੇ ਮੈਨੂੰ ਕਦੇ ਲੱਭ ਗਿਆ ਤਾਂ ਮੈਂ ਤੁਹਾਨੂੰ ਦੱਸ ਦਿੰਦਾ ਕੀ ਨਾਂ ਸੀਗਾ ਜੀ ਸੋ ਜੀ ਉਹਨਾਂ ਨੇ ਅਨਾਊਂਸ ਕਰ ਦਿੱਤਾ ਬਟਾਲੇ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਹ ਬਾਦਲ ਦਲ ਦੇ ਉਹ ਉਮੀਦਵਾਰ ਹੋਣਗੇ ਜੀ ਅਤੇ ਪਿਛਲੀ ਵਾਰੀ ਉਹਨਾਂ ਨੇ ਸੁੱਚਾ ਸਿੰਘ ਲਗਾ ਜਿਹਨੂੰ ਤੁਸੀਂ ਜਾਣਦੇ ਹੋ ਉਹਦੀਆਂ ਕੁਛ ਉਹ ਕੰਟਰੋਵਰਸੀ ਵੀ ਆਈ ਸੀਗੀ ਉਹਨੂੰ ਹਰਾਇਆ ਸੀਗਾ ਪਿਛਲੀ ਵਾਰੀ ਐਜ਼ ਏ ਇੰਡੀਪੈਂਡੈਂਟ ਬਟ ਉਹਨੂੰ ਨਾਲੇ ਉਹਦਾ ਸੈਕਟਰੀ ਬਣਾਇਆ ਗਿਆ ਜੀ ਉਹਦਾ ਅਕਾਲੀ ਦਲ ਦਾ ਜੀ ਅਤੇ ਉਹ ਉਹਨੂੰ ਸ਼ਾਮਿਲ ਕਰ ਲਿਆ ਗਿਆ ਜੀ ਸੁੱਚਾ ਸਿੰਘ ਨੇ ਕਿਹਾ ਨੈਚੁਰਲੀ ਆ ਬਿਆਨ ਤਾਂ ਦੇਣੇ ਹੁੰਦੇ ਵੀ ਆਪਨੇ ਮੇਰੇ 'ਤੇ ਜੋ ਕੁਛ ਦੋਸ਼ ਲਾਏ ਸੀਗੇ ਆਪਨੇ ਦੋਸ਼ ਲਾਏ ਸੀਗੇ ਉਹਨੇ ਹੇਰਾ ਫੇਰੀ ਕੀਤੀ ਹੈਗੀ ਹੈ ਆਪ ਨੂੰ ਚੰਗਾ ਮੰਦਾ ਤਾਂ ਕਹਿਣਾ ਜ਼ਰੂਰੀ ਹੋਈ ਹੈ ਕਿਉਂਕਿ ਹੁਣ ਆਪ 'ਤੇ ਅਟੈਕ ਹੈਗਾ ਪਰ ਹੁਣ ਬਾਦਲ ਦਲ ਆਪਦੇ ਆਪ ਨੂੰ ਹੋਰ ਕਿੰਨਾ ਮਜ਼ਬੂਤ ਕਰਦੇ ਆ ਇਸ ਤਰ੍ਹਾਂ ਕਰਕੇ ਆਈ ਡੋਂਟ ਨੋ ਸੁੱਚਾ ਸਿੰਘ ਛੋਟੇਪੁਰ ਕਿੰਨਾ ਅਸਰ ਪਾਏਗਾ ਜੀ ਬਿਲਕੁਲ ਜੀ ਸਤਿ ਸ਼੍ਰੀ ਅਕਾਲ ਜੀ ਕਿੱਥੋਂ ਬੋਲ ਰਹੇ ਹੋ ਕੀ ਕਹਿਣਾ ਚਾਹੁੰਦੇ ਹੋ ਸਤਿ ਸ਼੍ਰੀ ਅਕਾਲ ਜੀ ਮੈਂ ਬੋਲਣਾ ਹਟ ਬਾਰੇ ਗੱਲ ਕਰਨੀ ਸੀ ਜੀ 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 ਦੇਖੋ ਇਹ ਕਿੱਦਾਂ ਰੱਬ ਦਾ ਪਿਆਰਾ ਬੰਦਾ ਇਹ 5-6 ਲੱਖ ਰੁਪਏ ਰੋਜ਼ ਇੱਕ ਫਾਰਮਰ 'ਤੇ ਖਰਚਾ ਹੋ ਜਾਂਦਾ ਸੀਗਾ ਜੀ ਜੀ ਹਾਂਜੀ ਤੇ ਇੱਦਾਂ ਇੱਕ ਹੋਰ ਸੀ ਜਿਹਨਾਂ ਨੂੰ ਇਹਨਾਂ ਨੇ ਏਅਰਪੋਰਟ ਤੋਂ ਮੋੜਿਆ ਸੀ ਇੰਡੀਆ ਵਾਲਿਆਂ ਨੇ ਉਹਨਾਂ ਦਾ 10 ਕਰੋੜ ਰੁਪਇਆ ਹੁਣ ਤੱਕ ਖਰਚਾ ਆ ਗਿਆ ਜੀ ਬਿਲਕੁਲ ਜੀ ਸਹੀ ਗੱਲ ਤੇ ਰੱਬ ਦੇ ਮੂੰਹ ਇੱਦਾਂ ਦੇ ਬੰਦੇ ਹੈਗੇ ਜਿਹਨਾਂ ਨੂੰ ਨਮਸਕਾਰ ਕਰਨ ਨੂੰ ਦਿਲ ਕਰਦਾ ਜੀ ਸਹੀ ਗੱਲ ਹੈ ਜੀ ਤੇ ਬਾਕੀ ਜੇ ਅਸੀਂ ਗੱਲ ਕਰ ਲਈਏ ਸਿਆਸਤ ਦੀ ਤੇ ਉਹ ਦੇਖ ਲਓ ਸਾਰੀਆਂ ਚਿਹਰੀਆਂ ਪਾਰਟੀਆਂ ਆਪਣੇ ਚਿਹਰੇ ਨੰਗੇ ਕਰਤੇ ਹੈਗੇ ਆ ਹੁਣ ਬੰਦਾ ਯਕੀਨ ਕਰੇ ਤੇ ਕਿਤੇ ਨਾ ਕਰੇ ਬਿਲਕੁਲ ਸਹੀ ਗੱਲ ਹੈ ਜੀ ਬਸ ਮੈਂ ਅੱਗੇ ਆਉਂ ਕਹਿਣਾ ਵੀ ਜੋ ਅਸੀਂ ਜੇ ਸਾਰੇ ਹੀ ਮਾੜੇ ਆ ਜਿਹੜਾ ਘੱਟ ਮਾੜਾ ਉਹਨੂੰ ਵੋਟ ਪਾ ਲਓ ਹੋਰ ਕੀ ਕਰ ਸਕਦੇ ਫਾਰਮਰ ਜੇ ਫਸਲੀ ਚੱਕਰ ਤੋਂ ਨਿਕਲਦਾ ਆ ਤੇ ਉਹਦੇ ਵਾਸਤੇ ਮਾਰਕੀਟਿੰਗ ਦੀ ਪ੍ਰੋਬਲਮ ਆ ਜਾਂਦੀ ਹੈ ਸਰਕਾਰ ਸਾਥ ਨਹੀਂ ਦੇ ਰਹੀ ਤੇ ਬੰਦਾ ਜਾਵੇ ਤੇ ਕਿੱਥੇ ਜਾਵੇ ਬਿਲਕੁਲ ਸਹੀ ਗੱਲ ਹੈ ਜੀ ਪਰ ਇੱਕ ਗੱਲ ਦੀ ਮੈਂ ਮਾਰਕੀਟ ਬਾਰੇ ਇੱਕ ਗੱਲ ਜ਼ਰੂਰ ਕਰਾਂਗਾ ਉਹੀ ਕਣਕ ਉਹੀ ਝੋਨਾ ਜਿਹੜਾ ਜਦੋਂ ਫਸਲ ਆਉਂਦੀ ਹੈ ਉਦੋਂ 6 ਮਹੀਨੇ ਬਾਅਦ ਉਹਦਾ ਰੇਟ ਕੋਈ ਹੋਰ ਹੁੰਦਾ ਜਿਹੜਾ ਕਿ ਦੁਕਾਨਦਾਰ ਵੇਚ ਰਿਹਾ ਹੈਗਾ ਕਿਸਾਨ ਕਿਉਂ ਨਹੀਂ ਆਪ ਇਹ ਗੱਲ ਕਰ ਸਕਦਾ ਮੇਰੀ ਮੈਂ ਇਹ ਮੇਰੇ ਕੁਐਸਚਨ ਹੈ ਜੀ ਮੇਰਾ ਸਬਜ਼ੀਆਂ ਦੀ ਆਪਾਂ ਸਬਜ਼ੀਆਂ ਮੰਨ ਲਈਆਂ ਵੀ ਪੈਰਿਸ਼ਬਲ ਫੂਡ ਹੈਗਾ ਜਿਹੜੀ ਕਣਕ ਹੈ ਝੋਨਾ ਉਹ ਖਰਾਬ ਨਹੀਂ ਹੁੰਦਾ ਹੈ ਔਰ 6 ਮਹੀਨੇ ਬਾਅਦ ਉਹਦਾ ਰੇਟ ਵੱਧ ਹੁੰਦਾ ਹੈਗਾ ਉਹ ਕਿਸਾਨ 70 ਸਾਲ ਦਾ ਖੇਤੀ ਕਰ ਰਿਹਾ ਪੁਸ਼ਦਰ ਪੁਸ਼ਤ ਖੇਤੀ ਕਰ ਰਿਹਾ ਉਹਨੇ ਹੁਣ ਤੱਕ ਇਹ ਗੱਲ ਕਿਉਂ ਨਹੀਂ ਕੀਤੀ ਕਿ ਮੈਂ ਕੁਛ ਸਟੋਰੇਜ ਹੀ ਕਰ ਲਾਂ ਆਲੂਆਂ ਦੀ ਨਿਕਦਰੀ ਹੁੰਦੀ ਅਸੀਂ ਆਲੂ ਪਿੰਡ 'ਚ ਰਲ ਕੇ ਅਸੀਂ ਇੱਕ ਹੁਣ ਤੱਕ ਕੋਲਡ ਸਟੋਰ ਨਹੀਂ ਬਣਾ ਸਕੇ ਹਰ 2-4 ਸਾਲ ਆਲੂਆਂ ਦੀ ਨਿਕਦਰੀ ਹੁੰਦੀ ਹੈ ਇਹ ਹਮੇਸ਼ਾ ਹੀ ਹੁੰਦੀ ਹੈਗੀ ਹੈ ਜੇ ਸਾਡੇ ਕੋਲਡ ਸਟੋਰ ਹੋਵੇ ਸਾਡੀ ਇਹ ਜੀ ਨਿਕਦਰੀ ਨਾ ਹੋਵੇ ਬਹੁਤ ਕੁਛ ਕੀਤਾ ਜਾ ਸਕਦਾ ਪਰ ਕਰਨ ਨੂੰ ਕੋਈ ਤਿਆਰ ਨਹੀਂ ਹੈ ਬਾਕੀ ਦਾ 6 ਮਹੀਨੇ ਬਾਕੀ ਫਸਲ ਕੱਢਣੀ ਆ ਸੋ ਜੇ ਸਟੋਰ ਕਰਨ ਲਈ ਕਰਨਗੇ ਤਾਂ ਉਹਨਾਂ ਲਈ ਮੁਸ਼ਕਿਲ ਹੋਏਗਾ ਕੋਆਪਰੇਟਿਵ ਸੁਸਾਇਟੀਆਂ ਬਣੀਆਂ ਸੀ ਉਹ ਸੁਸਾਇਟੀਆਂ ਜੋ ਜਿੱਥੇ ਚੱਲੀਆਂ ਨੇ ਬੜੀਆਂ ਕਾਮਯਾਬੀ ਨਾਲ ਚੱਲੀਆਂ ਨੇ ਉੱਥੇ ਉਹ ਇਕੱਠੀਆਂ ਖਾਦ ਆਉਂਦੀ ਸੀਗੀ ਡਿਸਟ੍ਰੀਬਿਊਟ ਕੀਤੀ ਜਾਂਦੀ ਸੀ ਈਵਨ ਖੰਡ ਇਹੋ ਜਿਹਾ ਕੁਛ ਲੱਲਾ ਭਾਬਾ ਵੀ ਆਉਂਦਾ ਹੁੰਦਾ ਸੀ ਜਿਨ੍ਹਾਂ ਨੇ ਇਹੋ ਜਿਹਾ ਕੁਛ ਕੀਤਾ ਹੈਗਾ ਮਗਰ ਉਹ ਫੇਲ ਹੋ ਗਈਆਂ ਫੇਲ ਸਾਡੇ ਕਰਕੇ ਹੋਈਆਂ ਨੇ ਬਟ ਤੁਸੀਂ ਠੀਕ ਕਹਿੰਦੇ ਹੋ ਵੀ ਪੈਸੇ ਓਨੇ ਹੀ ਆ 70 ਸਾਲਾਂ ਤੋਂ ਓਨੇ ਹੀ ਕਿਉਂ ਹੈ ਜਾਂ ਘੱਟ ਕਿਉਂ ਰਹੇ ਹੈਗੇ ਆ ਜੇ ਅਸੀਂ ਇੰਪਰੂਵ ਨਹੀਂ ਕਰ ਸਕੇ ਜਿਹੜਾ ਕੰਮ ਅਸੀਂ ਕਰ ਰਹੇ ਹਾਂ ਜੇ ਮੈਂ ਉਹ 'ਚ ਮੈਂ ਵਾਧਾ ਨਹੀਂ ਕਰ ਸਕਦਾ ਕੁਛ ਹੋਰ ਨਹੀਂ ਕਰ ਸਕਦਾ ਮੇਰਾ ਖਿਆਲ ਮੈਂ ਸੋਚਣਾ ਚਾਹੀਦਾ ਮੈਂ ਕੁਛ ਹੋਰ ਕਰ ਲਾਂ ਅੱਜ ਦੇ ਸਮੇਂ 'ਚ ਕੋਈ ਸਮਾਂ ਸੀ ਕਿ ਪੰਜਾਬ ਤੋਂ ਜਿਹੜੀ ਫਸਲ ਹੁੰਦੀ ਸੀ ਕੁਆਲਿਟੀ ਵੀ ਉਹਦੀ ਬਹੁਤ ਵਧੀਆ ਹੁੰਦੀ ਸੀ ਅੱਜ ਦੇ ਸਮੇਂ ਜੇ ਕਣਕ ਦੀ ਉਹ ਅਸੀਂ ਲੈ ਕੇ ਚੱਲੀਏ ਐਗਜ਼ਾਮਪਲ ਤਾਂ ਪੰਜਾਬ ਨਾਲੋਂ ਜ਼ਿਆਦਾ MP ਦੀ ਕਣਕ ਦੀ ਕੁਆਲਿਟੀ ਬੈਟਰ ਹੋ ਰਹੀ ਆ ਜਿੰਨੇ ਕੁ ਸਾਡਾ ਇਸ ਵਕਤ ਕੈਮੀਕਲਸ ਅਸੀਂ ਯੂਜ਼ ਕਰ ਰਹੇ ਹਾਂ ਸੋ ਉਹ ਵੀ ਕਾਫੀ ਮਾੜਾ ਹੋ ਰਿਹਾ ਵਾ ਧਰਤੀ ਦੀ ਉਪਜਾਊ ਸ਼ਕਤੀ ਨੂੰ ਵੀ ਘਟਾ ਰਹੇ ਹਾਂ ਜਿਹੜਾ ਤਰਨ ਹਰਾ ਇਨਕਲਾਬ ਆਇਆ ਸੀਗਾ ਉਸ ਵੇਲੇ ਹਰਾ ਇਨਕਲਾਬ ਨੇ ਬਹੁਤ ਕੁਝ ਕੀਤਾ ਪਰ ਉਹ ਹਰੇ ਇਨਕਲਾਬ ਦੀ ਕੀਮਤ ਹੁਣ ਅਸੀਂ ਭੁਗਤ ਰਹੇ ਹਾਂ ਕਿ ਜਿਹੜੇ ਅਸੀਂ ਕੈਮੀਕਲਸ ਪਾ ਪਾ ਕੇ ਅਸੀਂ ਇੰਨਾ ਕੁਛ ਕੀਤਾ ਹੁਣ ਸਾਡੀ ਧਰਤੀ ਓਨੀ ਜ਼ਰਖੇਜ਼ ਨਹੀਂ ਰਹੀ ਹੈ ਕੈਮੀਕਲ ਦੀ ਵਿਚੜ ਨੇ ਜਿਹੜੀਆਂ ਚੀਜ਼ਾਂ ਕੁਦਰਤੀ ਸੀਗੀਆਂ ਉਹ ਮਰ ਗਈਆਂ ਨੇ ਚੂਹਾ ਮਰ ਗਿਆ ਸੱਪ ਮਰ ਗਿਆ ਜਿਹੜੀ ਉਹਨੂੰ ਖਾਣ ਵਾਲੀ ਗਿਲ 'ਚ ਇੱਲ ਹੈਗੀ ਆ ਉਹ ਮਰ ਗਈ ਆ ਚਿੜੀਆਂ ਮਰ ਗਈਆਂ ਨੇ ਕਿਉਂ ਮਰ ਗਈ ਇਹ 'ਚ ਇਹ ਐਸੇ ਜਿਹੜੇ ਜਾਨਵਰ ਨੇ ਇੱਕ ਦੂਜੇ ਦੇ ਉੱਤੇ ਡਿਪੈਂਡੈਂਟ ਸੀ ਔਰ ਇਹ ਜ਼ਰੂਰਤ ਸੀ ਇਹਨਾਂ ਦੀ ਅਤੇ ਸ਼ਹਿਦ ਮੱਖੀ ਦੀ ਗੱਲ ਕਰ ਦਿੱਤਾ ਸ਼ਹਿਦ ਦੀ ਮੱਖੀ ਜੇ ਮਰ ਜਾਵੇ ਤਾਂ ਦੁਨੀਆਂ ਦੇ ਵਿੱਚ ਫੂਡ ਬਣਨਾ ਬਹੁਤ ਘੱਟ ਜਾਏਗਾ ਕਿਉਂਕਿ ਉਹ ਇੱਕ ਐਸਾ ਜਾਨਵਰ ਹੈ ਜਿਹੜਾ ਪਰਾਗ ਨੂੰ ਇੱਕ ਥਾਂ ਤੋਂ ਦੂਜੇ ਥਾਂ ਜਾ ਕੇ ਡਿਸਟ੍ਰੀਬਿਊਟ ਕਰਦਾ ਹੈਗਾ ਅਸੀਂ ਜਿਹੜੀ ਕੁਦਰਤੀ ਜਿਹੜੀਆਂ ਚੀਜ਼ਾਂ ਸੀਗੀਆਂ ਅਸੀਂ ਉਹਨਾਂ ਨੂੰ ਉਹ ਕਿਉਂਕਿ
जट कहता मैं गोडी नहीं करनी, स्प्रे कर दो जी, आप करते रहे स्प्रे करो जी, कुछ नहीं होंगे, मौजा ही मौजा, झोना ला लो पानी खड़ा छे चार महीने मौजा ही मौजा, पानी अच्छा पानी पंप कर करके असी सारा पानी खत्म कर लिया। एक होर गल की गई है, असी सफेदे लाए हैं, जो सफेदे लगे थे बड़े लोगों ने खेती की हैगी है, जो सफेदे लगे थे उदो बारह साल तैयार है, मेरे ख्याल बारह साल मैंने करैक्ट कर सकते हो, जो सत्त साल बारह साल करा इन्ना होना, इन्हें इन्नी खेती देनी है, इन्ना लोगों ने खेती वागू लाए थे, वो सारा पानी पी गए। सफेदे को पानी की बहुत ज़्यादा जरूरत है, असी पंप कर कर, वो तो किसी ने सोचा नहीं भी असी सारे पंजाब सफेदे लाई जाने, यह पानी कितों होगा, असी वो पानी खत्म करता रहा खुद झोना आ गया, सानू वी गट टू चेंज भी सानू, चलो असी पानी वेस्ट करते हैं, किसी ने यह खूह सारे बंद करते हैं, किसी ने कोई ऐसी कोशिश की असं ऐसे खूह बनाइए कि जो वाधू पानी हैगा वो बच्चे जा जाए बच जाए, ऐसी कोई की नहीं है। सो असी आप भी जिम्मेवार, सरकार भी है, असी आप भी जिम्मेवार हैं। बिल्कुल जी, ते नाल दी नाल पंजाब पुलिस की गल कर लिए, जी पंजाब पुलिस के ऑर्डर भी पंजाब पुलिस वांगू काफी यूनिक होंगे ने। बिल्कुल जी, कहते सीएम चन्नी की जो रैली निकलती है कई बार कई पास नारेबाजी हो रही होंगी, कई बार कई पास जी उन्होंने अगेंस्ट रोस प्रदर्शन हो रहा होंगे, सो इन्नी आवाज़ा मिक्स हो जाएं ने कि इस आवाज़ को मिक्स करने जिड़िया थावान पर उन्होंने जाना है उत्थे डीजे का प्रबंध किया जाए, डीजे के प्रबंध तो दौरान उत्थे गाने नहीं, उत्थे शब्द कीर्तन चलना चाहिए, उत्थे शब्द चलने चाहिए, पाठ चलना चाहिए आ। सो कहते हुए ये ऑर्डर वापस लैन की भी गल हो गई है। इंस्पैक्टर जनरल जी ए के पांडे साहब ने यह दिता जी हुक्म बई उत्थे गुरबाणी या धार्मिक जो भी है अजय चीज़ा कर पुलिस वाले तो की एक्सपैक्ट करते हैं, पार्डन मेरे भी रिश्तेदार है नहीं जी पुलिस, डोंट वरी अबाउट दैट, पुलिस तो धार्मिक काम थोड़े होणगे हैगे ने, ऐसी कोई गल है नहीं गी, थोड़े होणगे इन्हां तों तां गाला कढाउणे तां कढा लो, लोकां नूं वो बराबर नाले कुटदे नाले गाला कढदे यही करदे आ, जदों डंडा वरसदा जो लाठीचार्ज किया जाता है, जदों पाणी स्प्रे किया जाता है तां तुहाडा कीमां दा जिहड़ा डंडा मारदा वो कुछ बोल नहीं रहा, वो बहुत कुछ बोल रहा, जो कुछ वो वातावरण आ रहा वो बोल रहा, पुलिस भी सुधरन वाली हैगी है। तो उन्होंने कहा भी चलो पाठ ला दिया करो जरा रौला पाँदे रौले डिफ्यूज करने वास्ते भी रौला ना सुने यह जहाँ कुछ किया जाए, पर जो उन्होंने लगे भी यह गल गलत हैगी है और यह आपके ऑर्डर वापस ले लेने। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ। ਹਾਂਜੀ ਹਾਂਜੀ, ਫਾਰਮਰਸ ਨੂੰ ਨਾ ਜੀ ਡਾਈਵਰਸੀਫਿਕੇਸ਼ਨ ਵੱਲ ਜਾਣਾ ਚਾਹੀਦਾ ਜੀ, ਇਹਨਾਂ ਨੂੰ ਆਪਣਾ ਰਕਬਾ ਘਟਾ ਦੇਣਾ ਆਪਣਾ ਕਣਕ ਦਾ ਤੇ ਆਪਣਾ ਝੋਨੇ ਦਾ, ਤਾਂ ਇਹ ਕੋਈ ਹੋਰ ਆਪਣੇ ਲਗਾ ਰੱਖੇ ਆਪਣੇ ਜਿਵੇਂ ਸਬਜ਼ੀਆਂ ਵਗੈਰਾ ਜਾਂ ਕੋਈ ਹੋਰ ਚੀਜ਼ਾਂ, ਤਾਂ ਇਹ ਠੀਕ ਪ੍ਰਫੁੱਲਿਤ ਹੋ ਸਕਦੇ। ਥੈਂਕ ਯੂ ਜੀ, ਸੋ ਨਾਈਸ ਆਫ ਯੂ। ਤੁਹਾਨੂੰ ਮਾੜਾ ਜਿਹਾ ਹੋਰ ਨਾਲ ਐਡ ਕਰ ਦਿੰਦਾ, ਜਿਹੜੀ ਸਾਡੇ ਕੈਨੇਡਾ ਦੇ ਵਿੱਚ ਦਾਲਾਂ ਪੈਦਾ ਹੁੰਦੀਆਂ ਨੇ ਜੀ ਉੱਥੇ ਜਾਂਦੀਆਂ ਨੇ, ਜਸਟ ਇਮੇਜਿਨ, ਅਸੀਂ ਉੱਥੇ ਨਹੀਂ ਪਤਾ ਕਰ ਰਹੇ, ਇੰਪੋਰਟ ਕਰ ਰਹੇ ਅਸੀਂ, ਸਾਡੀਆਂ ਦਾਲਾਂ ਇੱਥੋਂ ਜਾ ਰਹੀਆਂ ਉੱਥੇ, ਉੱਥੇ ਅਸੀਂ ਦਾਲਾਂ ਲਾਉਂਦੇ ਨਹੀਂ ਹਾਂ, ਅਸੀਂ ਮੱਕੀ ਅਸੀਂ ਛੱਡਤੀ ਆ, ਮੱਕੀ ਨੂੰ ਕਹਿੰਦੇ ਕਾਂ ਖਾ ਜਾਂਦੇ ਆ, ਉਹ ਜੇ ਸਾਰਾ ਪਿੰਡ ਹੀ ਮੱਕੀ ਬੀਜੂਗਾ ਸਾਰਿਆਂ ਦੇ ਕਾਂ ਥੋੜ੍ਹੀ ਖਾ ਜਾਣਗੇ, ਉਹ ਕਿਉਂਕਿ ਥੋੜ੍ਹੇ ਥੋੜ੍ਹੇ ਬੀਜਣ ਲੱਗ ਗਏ ਉਹ ਕਾਂ ਤਬਾਹ ਕਰ ਦਿੰਦੇ ਉਹਨੂੰ, ਔਰ ਸਾਨੂੰ ਵੀ ਹੈਵ ਟੂ ਚੇਂਜ, ਸਾਨੂੰ ਸੋਚਣਾ ਪਵੇਗਾ ਸੀਰੀਅਸਲੀ ਵੀ ਕੀ ਅਸੀਂ ਜਿਹੜਾ ਅੱਗੇ ਨੂੰ ਆਉਣ ਵਾਲੇ 10 ਸਾਲਾਂ 'ਚ ਅਸੀਂ ਕੀ ਕਰਨਾ, ਸਾਡੀ ਪਲਾਨ ਹੋਣੀ ਚਾਹੀਦੀ ਹੈ। ਸਾਡੀ ਪਲਾਨ ਸਿਰਫ ਇਹ ਆ ਕਿ ਮੈਂ ਇੱਕ ਮੋਟਰਸਾਈਕਲ ਲਾ ਲਾਂ, ਮੋਟਰਸਾਈਕਲ ਮੈਂ ਤਾਂ ਲਿਆ ਕਿਉਂਕਿ ਮੇਰੇ ਕਾਰ ਦੇ ਵਿੱਚ ਗੈਸ ਪਾਉਣੀ ਹੁਣ ਮੇਰੇ ਅਫੋਰਡ ਨਹੀਂ ਕਰਦਾ, ਨੇੜੇ ਤੇੜੇ ਜਾਣਾ ਮੋਟਰਸਾਈਕਲ ਤਾਂ ਕਿਤੇ ਦਿਖਾਉਣ ਨੂੰ ਜਾਣਾ ਮੈਂ ਕਾਰ ਲੈ ਕੇ ਆਉਣੀ, ਕੋਠੀਆਂ ਅਸੀਂ ਵੱਡੀਆਂ ਵੱਡੀਆਂ ਪਾ ਲਈਆਂ ਨੇ, ਜ਼ਮੀਨਾਂ ਸਾਡੀਆਂ ਮੁਕਾ ਲਈਆਂ ਨੇ, ਅਸੀਂ ਹੋਰ ਕਰਾਂਗੇ ਕੀ? ਬਿਲਕੁਲ ਸਰ, ਇਹਦੇ ਬਾਰੇ ਥੋੜ੍ਹਾ ਜਿਹਾ ਇਹ ਜ਼ਰੂਰ ਪੁੱਛਣਾ ਚਾਹੁੰਦੀ ਹਾਂ ਕਿ ਉੱਥੇ ਫਸਲਾਂ ਦੀ ਇੰਸ਼ੋਰੈਂਸ ਦਾ ਨਹੀਂ ਹੋ ਸਕਦਾ ਜਿਵੇਂ ਇੱਥੇ ਇੱਥੋਂ ਦੇ ਮੁਲਕਾਂ ਦੇ ਵਿੱਚ ਹੈ ਕਿ ਜੇ ਤੁਹਾਡੀ ਫਸਲ ਖਰਾਬ ਹੁੰਦੀ ਹੈ ਤਾਂ ਇੰਸ਼ੋਰੈਂਸ ਤੁਹਾਨੂੰ ਮਿਲਦੀ ਆ, ਸੋ ਉੱਥੇ ਕੀ ਇਹ ਚੀਜ਼ ਨਹੀਂ ਹੋ ਸਕਦੀ? ਹੋ ਸਕਦੀ ਹੈ, ਡੈਫੀਨਿਟਲੀ ਹੋ ਸਕਦੀ ਹੈ, ਕੋਈ ਕਿਉਂ ਨਹੀਂ ਹੋ ਸਕਦੀ ਗੱਲ, ਹੁਣ ਉੱਥੇ ਪ੍ਰੋਬਲਮ ਇਹ ਹੈ ਜਦੋਂ ਇੰਸ਼ੋਰੈਂਸ ਦਾ ਸਿਸਟਮ ਹੈ ਨਹੀਂਗਾ, ਫਿਰ ਕੋਈ ਹਰ ਕੁਛ ਸਾਲਾਂ ਬਾਅਦ ਨੈਚੁਰਲੀ ਹੈ ਕਿ ਜਦੋਂ ਕਣਕ ਵੱਢਣ 'ਤੇ ਆਈ ਆ ਗੜੇਮਾਰ ਹੋਣੀ ਆ, ਗੜੇਮਾਰ ਹੋਣੀ ਆ ਜਾਂ ਕਦੇ ਅੱਗ ਲੱਗ ਗਈ ਖੇਤਾਂ ਦੇ ਵਿੱਚ ਜਾਂ ਕੁਛ ਹੋ ਗਿਆ, ਸੋ ਐਵੇਂ ਦੀਆਂ ਚੀਜ਼ਾਂ ਬਹੁਤ ਵਾਰ ਹੁੰਦੀਆਂ, ਫਿਰ ਅਸੀਂ ਸਰਕਾਰ ਤੋਂ ਮੁਆਵਜ਼ਾ ਮੰਗਦੇ ਹਾਂ, ਸਰਕਾਰ ਮੁਆਵਜ਼ਾ ਕਿੱਥੋਂ ਦੇਵੇਗੀ? ਸੋਚਣ ਵਾਲੀ ਗੱਲ ਹੈ, ਉਹ ਪੈਸਾ ਕਿਹਦਾ? ਤੁਹਾਡਾ ਹੀ ਪੈਸਾ, ਉਹੀ ਤੁਹਾਨੂੰ ਦੇ ਤਾ ਅਤੇ ਤੁਹਾਡੇ ਤੋਂ ਕਿਤੋਂ ਕੋਈ ਹੋਰ ਕਰਜ਼ਾ ਚੱਕਦਾ, ਤੁਸੀਂ ਫਿਰ ਉਹ ਕਰਜ਼ੇ ਦੇ ਕਿਸ਼ਤਾਂ ਦੇ ਤੁਰ ਜਾਣਾ, ਅਸੀਂ ਮੁਆਵਜ਼ਾ ਮੰਗਦੇ ਹਾਂ। ਸਰ ਸਾਨੂੰ ਕਿਸਾਨ ਨੂੰ ਸੈਲਫ ਸਫੀਸ਼ੀਐਂਟ ਹੋਣਾ ਪਏਗਾ। ਇੱਕ ਪਿੰਡ ਦੇ ਵਿੱਚ ਅਸੀਂ ਇੰਨੇ ਇੰਨੇ ਟਰੈਕਟਰ ਖੜ੍ਹੇ ਕੀਤੇ ਆ, ਦੋ ਦੋ ਚਾਰ ਚਾਰ ਕਿੱਲੇ ਜ਼ਮੀਨ ਹੈਗੀ, ਹਰੇਕ ਨੇ ਟਰੈਕਟਰ ਲਿਆ, ਟਰੈਕਟਰ ਮੈਂ ਤਾਂ ਲਿਆ ਵੀ ਤਰਨੇ ਵੀ ਟਰੈਕਟਰ ਲਿਆ ਤਾਂ ਮੇਰੇ ਕੋਲ ਵੀ ਟਰੈਕਟਰ ਹੋਣਾ ਚਾਹੀਦਾ, ਹਾਲਾਂਕਿ ਸਰ ਸਕਦਾ, ਕੋਈ ਐਸੀ ਗੱਲ ਨਹੀਂ ਕਿ ਜਿਹੜੇ ਪਿੰਡਾਂ ਨੇ, ਕੁਛ ਪਿੰਡ ਹੈਗੇ ਨੇ ਜਿਹਨਾਂ ਨੇ ਹੁਣ ਇਹ ਕੰਮ ਕੀਤਾ ਹੋਇਆ, ਸਾਂਝੇ ਸੰਦ ਆ, ਸਾਂਝੇ ਟਰੈਕਟਰ ਰੱਖੇ ਹੋਏ ਨੇ,
थोड़े ट्रैक्टर उन्हें सारे पिंड की खेती होंगी और पिंड बचत होंगी है। ये सानू सोचना पवेगा भी असी आपकी चादर देख के पैर पसारने चाहिए है, क्योंकि मैं है मुंडा भी आना तो मेरे घर तो जब तक फोड़ खड़ा नहीं है अगले मैं साख नहीं करके जाना, मैं चाहे मैं कुछ किमें लिया जाए नहीं, असं यह गल्ला सोच के सू जरूर वी गट टू इंप्रूव आर सैल्फ। सानू इस मामले तो बड़ी लंबी बहस की जा सकती है, पर सानू ये ना सोच के जाया जाए भी असी हुण जित गए हैं तो सानू हुण कोई लोड़ नहीं है, असी जित गए हैं सानू अगे हुण हर बहुत जरूर लोड़ हैगी है कि अगे नू सरकार जे इन केस इहो जिहे कानून लैके आउंदी है तो असी उन्होंने मुजाहरे की थान पर किसी होर ढंग के नाल असी उसका जवाब दे सके कि सरकार मजबूर हो जाए इस मामले दे विच। बिल्कुल सर, थोड़ा जिहा आपां सरकार दी ओह गल जरूर कर लीए, कहिंदे लोक सभा दे विच इस वक्त जिहड़ा ओपोजिशन भी काफ़ी ज़्यादा रौला पा रहा वा, क्योंकि कहिंदे रूलिंग पार्टी के जिहड़े एम पी ने किन्ने सालों तो उन्होंने जो भी सवाल पूछे जा रहे हैं लोक सभा दे विच कोई भी सवाल का कोई वाजिब जवाब अज तक नहीं मिल पाया। तरन इस मामले विच जदों तुसी अनक्वालीफाइड लोगों को चुन चुन के भेजते हो तो उन्हां तो तुसी की जवाब की आस रखते हो? क्वेश्चन सिर्फ हज के मामले किया गया भी हज एक क्वेश्चन की गल कर लें, हज के मामले किया गया भी इस बारी हज वास्ते तुसी कमेटी वगैरह बनाती है कि नहीं बनाती, वो जवाब नहीं दिता गया। पिछले बार हज तो किन्ने जाते थे, किन्ने कि गिनती जाती रही है, की कुछ होंदा रहा है, वह तो कहता वह तो जो सवाल पूछेगा तो जवाब नहीं है। और इस सरकार ने खास करके बिल्कुल भी जो जवाब पूछा तो घट्टो घट्टो जवाब तो दो, सही जवाब तो दो, या कहते मैं पता नहीं मैं कलू दे दूँ, यह किया जा सकता? मैं आज असिस्टेंट को पूछता तुम्हें यह जवाब कल दे देंगे, कुछ ना कुछ किया जा सकता। पर जो मेजोरिटी इन ज्यादा हैगी है और इस जी सरकार हैगी एटीट्यूड ऐसा है वो भी ये फर्क हैगा, तो कोई पूछी चलो आप देखिए राज्यसभा दे विच जिहड़ा कानून पास किए गए खेती बिल बोल के किए गए रौला पा के किए गए कि यह डेमोक्रेसी है, वो डेमोक्रेसी का टैंपल है, तुम उत्थे रौला पाने चित्र प्रधान होंगे हो उसकी कोई कदर नहीं करते। सो सरकार इस जी बीजेपी गवर्नमेंट है इन्हें यदा म्यार जरूर थले लिया है, अगली बारी होपफुली जे चंगे सियाणियां नूं आपदे मिनिस्टर बनाउणगे जरूर अगला हैंडल कर सकते, क्योंकि गल ये कि लोगों तक भी पहुँच होनी चाहिए है कि सरकार ने की नहीं किया। जे सरकार उत्थे एम पी लोग चुन के भेजते हैं तो वह आंसरेबल भी ने, जे ओपोजिशन उन्होंने तो कोई क्वेश्चन पुट करता है तो उन्होंने वाजिब जवाब देना बनता है, क्योंकि पहला भी यह होंगे कि जो किसी क्वेश्चन किया जाता सारी लिस्ट वंटी जाती है कि आह आह सवाल पूछे जाएंगे, तुम तैयारी नहीं करके आए तो तुम कह सकते हो कि अगले सैशन या अगली बार मैं इसका जवाब दे के विद आंसर मैं रेडी होवगा। बट गल यह कि उत्थे तक किन्ने सालों तो कोई आंसर ही नहीं मिल रहा, कहते 2015 च क्वेश्चन पुट किया गया सी विमन दी रिजर्वेशन नूं लैके, औरतां दी रिजर्वेशन नूं लैके, जिहड़ी कि अजे तक कोई जवाब नहीं मिलिया। जे जवाब आउंदा होगा तां ही देणगे, सिर्फ ये हैगा भी वोटां पाउणियां जाणदे ने, किसी दी बांह मरोड़ना जाणदे ने, कल्ली एक पार्टी नहीं सारियां दा इही हाल हैगा। जदों तक असी मिनीमम क्वालिफिकेशन नहीं रखांगे चाहे कुछ भी है, इस वेले इंडिया दे विच बहुत स्कूल ने बड़े लोग पढ़े हुए हैं, जे असी मिनीमम क्वालिफिकेशन नहीं रख सकते भी 10 पढ़िया हुई MLA बन सकता या MP बन सकता या कोई ऐसे उदों तक अजिहा कुछ ही रहेगा। अनपढ़ लोग जोड़े है और क्रिमिनल लोग ने 1/3 ऑफ द मैंबर पार्लीमेंट्स मे बी मोर दैन दैट जिन्हों के केस चल रहे हैं, जिन्हें कानून बनाना है वह कानून के अड़क च आया है तो की कानून बनाएगा, तुम की आस रख सकते? कानून की गल की तो किसी समय उत्थे अदालत में यही गल पास हुई सी कि जिन्हों के उत्ते कोई क्रिमिनल केस जरा प्रूफ हो चुका वो वोट च नहीं खड़ सकता है, सो इसलिए हजे सारे चलते ही पे हजे प्रूफ किसी का नहीं होया है। परमात्मा मेहर करे उस देश दे बड़ा वधिया देश है, तुसीं देखो इन हेरा फेरियां इन्ना कुछ पैसा बाहर जाण दे बावजूद हले वह देश चल रहा, अजे भी वह देश सैल्फ सफिशेंट हैगा, इन्ना कुछ कर सकता हैगा, जे सारा कुछ वो बंद हो जाए तो उस देश पर कोई देश है नहीं गा। पर रूलिंग पार्टी ने एक गल जरूर कह दी है कि बगावती सुर पार्टी बर्दाश्त नहीं किए जाएंगे, अमित शाह ने गल खास खास तौर पर आखी है तो इशारा किया गया वसुंधरा राजे वाल राजस्थान के जी जरूर अमित शाह स्पैशली जाके आया जी उत्थे और वसुंधरा जी हैगी है जी इस वे जो CM है वो अगेंस्ट चल रही है जी, वो कहती अगली बारी मैनू अनाउंस किया जाए जे अगली बारी जी इलैक्शन होनी उस CM का चेहरा मैं होना चाहिए है, पर उसकी गल अमित शाह ने सुनी नहीं है जी, टाल दिती है और उत्थे सबनों घूर के आया जी भी सारे पार्टी की लाइन के उत्ते लग जाओ, असी सोचांगे किने बनना जां किने नहीं बनना, पार्टी वास्ते एज अ टीम काम करो, जे एज अ टीम काम कर दिया तो शायद अगली बारी हो सकता है कामयाब हो, कोई ऐसी गल है नहीं गी। बट इकला सुर इकली राजस्थान वास्ते नहीं है,
अमित शाह ने बाकियों भी यह जरूर सुनेहा दिता कि सारे एज ए टीम ही वर्क करना पड़ेगा, अदरवाइज़ यूपी के इलेक्शन के बहुत तंगी हो जाएगी जी। बिल्कुल जी, तो समा अपना ऑलमोस्ट समाप्त हो गया, फिर खबर बिल्कुल जी ले इजाजत। हाँ जी बिल्कुल जी, फिलहाल सू इजाजत दौ, कॉल्स कराने बहुत बहुत धन्यवाद, तो कल फिर होवे नवी खबर लगे हाजिर, दौ इजाजत, सत श्री अकाल।